ਤਕਦੀਰ ਮੜੀ ਐ ਤੇਰੀ ਗੈਰਤ ਟੋਡੀ ਬੱਚਿਆਂ ਵੀਰਾ ਲੀਰੋ ਲੀਰ ਕਰੀ ਐ ਜੋ ਤੇਰੀ ਦਸਤਾਰ ਨੂੰ ਪੈਂਦੇ ਤੋੜ ਦੇਵੀਂ ਓ ਗੋਟੀ ਵੇ ਜੜ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ ਜੜ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ ਸੁੱਤਿਆ ਵੇ ਇਹ ਧਰਤ ਹੈ ਕਹੀ ਜਿੱਥੇ ਮਾਂ ਤੇ ਪੁੱਤ ਦਾ ਰਿਸ਼ਤਾ ਕੁਝ ਟੁਕੜੇ ਕੁਝ ਟਕਿਆਂ ਬਦਲੇ ਮਾਸ ਦੇ ਵਾਂਗੂ ਹੱਟੀਏ ਵਿਕਦਾ ਲੂਸ ਗਿਆ ਮਜ਼ਦੂਰ ਦਾ ਪਿੰਡਾ ਜੇਠ ਹਾੜ ਦੀ ਹੁੱਟ ਵੇ ਉੱਠਣ ਦਾ ਵੇਲਾ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ ਪਿੰਡਾਂ ਦੀ ਸਭ ਰੌਣਕ ਢੋਈ ਢੱਗਿਆਂ ਦੇ ਕੰਧਿਆਂ ਤੇ ਸ਼ਹਿਰਾਂ ਤੇਰਿਆਂ ਚਾਵਾਂ ਦੇ ਨਿਤ ਮੁਰਦੇ ਸਿਰ ਤੇ ਢੋਵਣ ਤੇਰੀਆਂ ਨਹਿਰਾਂ ਤੂੰ ਖੰਡੇ ਦੀ ਧਾਰ ਦੇ ਵਿੱਚੋਂ ਲਿਸ਼ਕ ਵਾਂਗਰਾਂ ਫੁੱਟ ਵੇ ਫੁੱਟਣ ਦਾ ਵੇਲਾ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ ਜੜ ਵੈਰੀ ਦੀ ਪੁੱਟ ਵੇ ਪੁੱਟਣ ਦੇ ਵਿੱਚੋਂ ਲਿਸ਼ਕ ਵਾਂਗਰਾਂ ਫੁੱਟ ਵੇ ਫੁੱਟਣ ਦਾ ਵੇਲਾ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ ਜੜ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ Kia ora, welcome friends. This is Anu Koloti and Parthi Koloti from Migrant Workers Association, and today we'll be talking about exploitation of our migrant workers, especially on the new visa that came in July 2022. But before we embark on that topic, we would just like to acknowledge and show support and solidarity for the peoples, the fellow workers of Turkey and Syria who have been affected with the earthquakes in those countries. I believe it's around 6,000, the death toll now. So it's very, very sad and very concerning. So we stand in support and solidarity. And I know there have been calls from the government of Aotearoa to provide support and help. And I know a lot of other countries around the globe are doing the same. And also closer to home here in Aotearoa, especially in Tamaki Makaurau in Auckland, and the floods have impacted so many families and so many people. So I hope everyone is being careful and safe out there. So we will mostly speak in Punjabi, and at the end we will translate our conversation in English to English. So dosto, ਮੇਰਾ ਨਾਮ ਅਨੂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ। ਮੇਰੇ ਨਾਲ ਭਾਰਤੀ ਕਲੋਟੀ ਜੀ ਨੇ, ਅਸੀਂ ਦੋਵੇਂ ਮਾਈਗਰੈਂਟ ਵਰਕਰਸ ਐਸੋਸੀਏਸ਼ਨ ਤੋਂ ਹਾਂ। ਅਤੇ ਅੱਜ ਦਾ ਪ੍ਰੋਗਰਾਮ ਜਿਹੜਾ ਸਾਡਾ ਇਹ ਸ਼ੋਸ਼ਣ, ਜਿਹੜਾ ਸਾਡਾ ਵੀਜ਼ਾ ਵਰਕਰਸ ਦਾ ਕਾਮਿਆਂ ਦਾ ਸ਼ੋਸ਼ਣ ਹੁੰਦਾ, ਉਹ ਸਾਡਾ ਟੋਪਿਕ ਹੈ। ਪਰ ਉਸ ਤੋਂ ਪਹਿਲਾਂ ਅਸੀਂ ਆਈ ਸਪੋਜ਼ ਇੱਕ ਸਹਾਨੂਭੂਤੀ ਜਾਂ ਸੋਗ ਹੀ ਜ਼ਾਹਿਰ ਕਰ ਸਕਦੇ ਹਾਂ ਜਿਹੜੇ ਤੁਰਕੀ ਅਤੇ ਸੀਰੀਆ 'ਚ ਜਿਹੜੇ ਇੰਨਾ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਇਆ ਆ ਭੂਚਾਲਾਂ ਕਰਕੇ। ਔਰ ਇੱਥੇ ਸਾਡੇ ਆਪਣੇ ਦੇਸ਼, ਆਪਣੇ ਸ਼ਹਿਰ ਆਕਲੈਂਡ 'ਚ ਵੀ ਜ਼ਿਆਦਾ ਬਾਰਿਸ਼ ਔਰ ਉਹਦੇ ਨਾਲ ਹੜ੍ਹ ਆਏ ਨੇ। 4 ਲੋਕਾਂ ਦੀ ਮੌਤ ਹੋ ਗਈ ਹੈ ਔਰ ਕਾਫੀ ਲੋਕਾਂ ਦਾ ਜਿਹੜੇ ਪ੍ਰੋਪਰਟੀ ਘਰ ਰੁੜ ਗਏ ਨੇ। ਸੋ ਉਹ ਵੀ ਕੋਸ਼ਿਸ਼ ਸਾਰੇ ਕਰੋ ਕਿ ਤੁਸੀਂ ਵੱਧ ਤੋਂ ਵੱਧ ਸੇਫ ਰਹਿ ਸਕੋ, ਕਿਉਂਕਿ ਇਹ ਜਿਹੜਾ ਗਲੋਬਲ ਵਾਰਮਿੰਗ ਕਰਕੇ ਸਾਡਾ ਜਿਹੜਾ ਕਲਾਈਮੇਟ ਵਾਤਾਵਰਣ ਜਿਹੜਾ ਬਦਲਿਆ ਆ ਉਹ ਸਾਡੇ ਵੱਸੋਂ, ਕੁਦਰਤ ਵੈਸੇ ਵੀ ਆਪਣੀ ਚਾਲ ਨਾਲ ਚੱਲਦੀ ਹੈ, ਸਾਡੇ ਵੱਸ ਤੋਂ ਤੇ ਬਾਹਰ ਹੀ ਹੈ। ਪਰ ਇਹ ਜਿਹੜਾ ਮਨੁੱਖ ਨੇ ਪ੍ਰਦੂਸ਼ਣ ਕਰਕੇ ਕੀਤਾ ਸਾਰਾ ਕੁਛ, ਉਹਦਾ ਨਤੀਜਾ ਅਸੀਂ ਹੁਣ ਭੁਗਤ ਰਹੇ ਹਾਂ। ਸੋ ਸਾਡੇ ਨਾਲ ਜਲਦ ਹੀ ਸਾਡੇ ਮੈਂਬਰ ਨੇ ਮਾਈਗਰੈਂਟ ਵਰਕਰ ਐਸੋਸੀਏਸ਼ਨ ਦੇ ਜਗਦੀਪ ਸਿੰਘ ਢਿੱਲੋਂ, ਉਹ ਵੀ ਇਸ ਵਕਤ ਸਾਡੇ ਨਾਲ ਨੇ। ਉਸ ਤੋਂ ਬਾਅਦ ਜਲਦੀ ਸ਼ੇਰ ਸਿੰਘ ਮਣਕ ਢੇਰੀ, ਜਿਹੜੇ ਕਿ ਮਾਈਗਰੈਂਟ ਰਾਈਟਸ ਨੈਟਵਰਕ ਨਿਊਜ਼ੀਲੈਂਡ ਤੋਂ ਨੇ, ਉਹ ਵੀ ਸਾਡੇ ਨਾਲ ਜੁੜ ਜਾਣਗੇ। ਤੋ ਅੱਜ ਦਾ ਜਿਹੜਾ ਟੋਪਿਕ ਹੈ ਇਹ ਅੱਜ ਦਾ ਨਵੀਂ ਗੱਲ ਨਹੀਂ ਹੈ। ਅਸੀਂ ਵੈਸੇ ਇਹ ਸਾਡੀ ਜਿਹੜੀ ਸੰਸਥਾ ਅੱਜ ਤੋਂ 10-12 ਸਾਲ ਪਹਿਲੇ ਜਿਹੜੀ ਫਾਰਮ ਕੀਤੀ ਗਈ ਮਾਈਗਰੈਂਟ ਵਰਕਰਸ ਐਸੋਸੀਏਸ਼ਨ,
ਇਹਦਾ ਮੇਨ ਮਕਸਦ ਹੀ ਇਹ ਸੀਗਾ ਕਿ ਉਸ ਵਕਤ ਜਿਹੜਾ ਅਸੀਂ ਸ਼ੁਰੂਆਤ ਦੇਖੀ ਪ੍ਰਵਾਸੀ ਕਾਮਿਆਂ ਦੇ ਸ਼ੋਸ਼ਣ ਦੀ, ਉਹਨੂੰ ਹਟਾਉਣ ਵਾਸਤੇ, ਉਹਨੂੰ ਜੜ੍ਹੋਂ ਪੁੱਟ ਕੇ ਉਖਾੜਨ ਲਈ। ਅਤੇ ਬਹੁਤ ਸਾਰੀਆਂ ਕੋਸ਼ਿਸ਼ਾਂ ਹੋਈਆਂ ਨੇ ਪਿਛਲੇ ਇੱਕ ਦਹਾਕੇ ਵਿੱਚ, ਔਰ ਪਹਿਲੇ ਸਮੇਂ ਤੋਂ ਹੀ ਇਹ ਜਿਹੜਾ ਵੀਜ਼ਿਆਂ ਨੂੰ ਇੰਪਲੋਇਰਸ ਨਾਲ ਅਟੈਚ ਕਰਨ ਦੀ ਜਿਹੜੀ ਇੱਕ ਕੁਰੀਤ ਹੈ, ਇਹ ਸਾਡੀ ਇਮੀਗ੍ਰੇਸ਼ਨ ਪੋਲਿਸੀ 'ਚ ਬੈਠੀ ਹੋਈ ਸੀਗੀ। ਜੇ ਮੈਂ ਗਲਤ ਨਾ ਹੋਵਾਂ, ਮੇਰੇ ਖਿਆਲ ਨੈਸ਼ਨਲ ਪਾਰਟੀ ਦੀ ਸਰਕਾਰ ਦੇ ਸਮੇਂ ਇਹ ਸ਼ੁਰੂਆਤ ਹੋਈ ਇਸ ਕਿਸਮ ਦੇ ਵੀਜ਼ੇ ਦੀ। ਜਿਹੜੇ ਲੋਕਾਂ ਨੂੰ ਇਸ ਵਕਤ ਲੱਗਦਾ ਆ ਕਿ ਲੇਬਰ ਹਟਾ ਕੇ ਨੈਸ਼ਨਲ ਦੀ ਸਰਕਾਰ ਲਿਆਵਾਂਗੇ ਅਤੇ ਬਹੁਤ ਜ਼ਿਆਦਾ ਫਾਇਦਾ ਹੋ ਜਾਏਗਾ, ਉਹਨਾਂ ਨੂੰ ਯਾਦ ਦਿਵਾ ਦਈਏ ਕਿ ਇਹ ਚੀਜ਼ਾਂ ਦੀ ਸ਼ੁਰੂਆਤ ਉਹਨਾਂ ਪਾਰਟੀਆਂ ਦੀ ਕੀਤੀ ਹੋਈ ਹੈ। ਤੋ ਟਾਈਮ ਟੂ ਟਾਈਮ ਥੋੜ੍ਹਾ ਰਿਲੀਫ ਪ੍ਰੋਵਾਈਡ ਕੀਤਾ ਗਿਆ ਆ। ਮੋਸਟਲੀ ਮੈਂ ਲੇਬਰ ਵੋਟਰ ਨਹੀਂ ਹੈਗੀ, ਮੈਂ ਕਲੀਅਰਲੀ ਕਹਿੰਦੀ ਹਾਂ, ਮੈਂ ਗ੍ਰੀਨ ਪਾਰਟੀ ਵੋਟਰ ਹਾਂ। ਸੋ ਪਰ ਲੇਬਰ ਸਰਕਾਰ ਨੇ ਥੋੜ੍ਹੇ ਛੋਟੇ ਮੋਟੇ ਰਿਫੋਰਮ ਕੀਤੇ ਆ, ਜਿਹਨੂੰ ਅੰਗਰੇਜ਼ੀ 'ਚ ਅਸੀਂ ਕਹਿੰਦੇ ਹਾਂ ਟਿੰਕਰਿੰਗ ਅਰਾਊਂਡ ਦੀ ਐਜਿਸ। ਸੋ ਉਹਦੇ ਤਹਿਤ ਵਿੱਚ ਰਿਲੀਫ ਵੀ ਪ੍ਰੋਵਾਈਡ ਕੀਤਾ ਗਿਆ। ਤੋ ਜਿਹੜਾ ਪਿਛਲੇ ਸਾਲ ਜੁਲਾਈ 'ਚ accredited employer ਵਰਕ ਵੀਜ਼ਾ ਜਿਹੜਾ ਲੈ ਕੇ ਆਏ ਨੇ, ਅਸੈਂਸ਼ੀਅਲ ਸਕਿੱਲ ਵਰਕ ਵੀਜ਼ੇ ਨੂੰ ਰਿਪਲੇਸ ਕੀਤਾ ਆ। ਉਹਦੇ ਵਿੱਚ ਲੇਬਰ ਸਰਕਾਰ ਦਾ ਮੰਨਣਾ ਇਹ ਸੀ ਕਿ ਕਿਉਂਕਿ ਹੁਣ ਜਿਹੜੇ ਇੰਪਲੋਇਰ ਨੇ ਉਹਨਾਂ ਨੂੰ ਪਹਿਲੇ accreditation ਮਤਲਬ ਕਿ ਰਜਿਸਟਰ ਹੋਣਾ ਪੈਂਦਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਨਾਲ, ਫਿਰ ਜਿਹੜੀ ਜੋਬ ਆ ਉਹਨੂੰ ਵੀ ਅਪਰੂਵ ਕਰਾਉਣਾ ਪੈਂਦਾ। ਉਸ ਤੋਂ ਬਾਅਦ ਜਾ ਕੇ ਤੁਸੀਂ ਆਪਣੇ ਪ੍ਰਵਾਸੀ ਕਾਮੇ ਨੂੰ ਉਹ ਜੋਬ ਆਫਰ ਕਰਦੇ ਹੋ ਅਤੇ ਉਹ ਵਰਕ ਵੀਜ਼ੇ ਵਾਸਤੇ ਅਪਲਾਈ ਕਰਦੇ ਨੇ। ਤੋ ਇਹ ਸਰਕਾਰ ਦਾ ਮੰਨਣਾ ਸੀ, ਜਦੋਂ ਉਹਨਾਂ ਨੇ ਪ੍ਰਪੋਜ਼ਲ ਰੱਖਿਆ ਸੀਗਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, ਉਸ ਤੋਂ ਵੀ ਸ਼ਾਇਦ ਜ਼ਿਆਦਾ ਹੀ, ਮੇਰੇ ਖਿਆਲ 2 ਹੀ ਸਾਲ ਹੋ ਚੱਲੇ ਨੇ, ਪ੍ਰਪੋਜ਼ਲ ਰੱਖਿਆ ਸੀਗਾ, ਪਬਲਿਕ ਕੰਸਲਟੇਸ਼ਨ ਹੋ ਰਹੀ ਸੀ, ਸਾਰਿਆਂ ਦੀ ਰਾਏ ਲੈ ਰਹੇ ਸੀ। ਇਹਨਾਂ ਦਾ ਮੰਨਣਾ ਇਹ ਸੀਗਾ ਕਿ ਅਸੀਂ ਇੰਨੇ ਵਿੱਚ ਚੈੱਕਸ ਐਂਡ ਬੈਲੈਂਸਿਸ ਰੱਖ ਲਏ ਨੇ ਕਿ ਜਿਹੜੇ ਇੰਪਲੋਇਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਹੇਰ-ਫੇਰ ਕਰਨ ਦਾ ਮੌਕਾ ਨਹੀਂ ਮਿਲੇਗਾ। ਪਰ ਅਸੀਂ ਉਹ ਪਹਿਲੇ ਦਿਨ ਤੋਂ ਹੀ ਅਸੀਂ ਜਿਹੜੀ ਇਹਨਾਂ ਨੂੰ ਆਪਣੀ ਓਪੀਨੀਅਨ ਦੇ ਰਹੇ ਹਾਂ, ਆਪਣੀਆਂ ਸਬਮਿਸ਼ਨਸ ਕਰ ਰਹੇ ਹਾਂ, ਸਾਨੂੰ ਕਿਤੋਂ ਕੋਈ ਉਹ ਕਿਸੇ ਪਾਸਿਓਂ ਨਹੀਂ ਸੀ ਉਦੋਂ ਵੀ ਲੱਗ ਰਿਹਾ ਕਿ ਜਿਹੜਾ ਆ ਸ਼ੋਸ਼ਣ ਘਟੇਗਾ ਜਾਂ ਖਤਮ ਹੋਏਗਾ। ਤੋ ਹੁਣ ਪਿਛਲੇ 5-6 ਮਹੀਨਿਆਂ 'ਚ ਜੋ ਅਸੀਂ ਦੇਖਿਆ ਹੈ, ਉਹ ਐਕਸਪਲੋਇਟੇਸ਼ਨ ਦੇ ਜਿਹੜੇ ਕੇਸਿਸ ਨੇ ਉੱਥੇ ਦੇ ਉੱਥੇ ਨੇ, ਬਲਕਿ ਮੈਂ ਕਹਾਂਗੀ ਕਾਫੀ ਰਿਸਪੈਕਟਸ 'ਚ ਉਹ ਜ਼ਿਆਦਾ ਨੇ ਪਹਿਲੇ ਨਾਲੋਂ, ਇੱਕ ਨਵਾਂ ਰੂਪ ਧਾਰ ਚੁੱਕੇ ਨੇ। ਕਿਉਂਕਿ ਜਿਹੜੇ ਇੰਪਲੋਇਰ ਨੇ ਉਹਨਾਂ ਨੂੰ ਹੁਣ ਇੱਕ ਉਹ ਸਰਕਾਰੀ ਅਪਰੂਵਲ ਮਿਲ ਗਿਆ, ਐਕ੍ਰੈਡੀਟੇਸ਼ਨ ਜਦੋਂ ਮਿਲ ਜਾਂਦੀ ਹੈ ਕਿ ਇਹ ਇੰਪਲੋਇਰ ਠੀਕ ਹੈ, ਸਰਕਾਰ ਵੱਲੋਂ ਇਜਾਜ਼ਤ ਮਿਲ ਗਈ ਵੀ ਲੁੱਟ ਖਸੁੱਟ ਦੀ। ਸੋ ਹੁਣ ਸੋ ਉਹਦੇ ਤਹਿਤ ਅਸੀਂ ਦੇਖ ਰਹੇ ਹਾਂ ਕਿ ਜ਼ਿਆਦਾ ਕੇਸਿਸ ਆ ਰਹੇ ਨੇ, ਘਟਣੇ ਤੇ ਕੀ ਸੀ, ਬੰਦ ਕੀ ਹੋਣਾ ਸੀਗਾ, ਜ਼ਿਆਦਾ ਆ ਰਹੇ ਨੇ, ਔਰ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਤਿੱਖਾ ਹੋਏਗਾ ਇਹ ਸ਼ੋਸ਼ਣ ਜਿਹੜਾ ਹੋ ਰਿਹਾ ਹੈ। ਹਾਂਜੀ ਹਾਂਜੀ, ਜਗਦੀਪ ਸਿੰਘ ਜੀ, ਤੁਸੀਂ ਵੀ ਸਰੋਤਿਆਂ ਨੂੰ ਆਪਣੇ ਵੱਲੋਂ ਫਤਿਹ ਬੁਲਾ ਦਿਓ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਤੇ ਆਪਾਂ ਅੱਜ ਟੌਪਿਕ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਜੀ। ਸ਼ੋਸ਼ਣ ਜਿਹੜਾ ਐਕ੍ਰੈਡੀਟੇਸ਼ਨ ਕਰਾ ਲਿਆ ਉਹਨੂੰ ਸਰਕਾਰ ਵੱਲੋਂ ਅਪਰੂਵਲ ਮਿਲ ਹੀ ਗਈ ਆ। ਤੇ ਇਹ ਭਾਜੀ ਆਪਾਂ 1-2 ਕੇਸ ਵੀ ਦੇਖੇ ਨੇ ਜਿਹੜੇ ਰੀਸੈਂਟਲੀ ਆਪਾਂ ਦੇਖੇ ਨੇ। ਚਲੋ ਨਾਮ ਨਹੀਂ ਲੈਣਾ ਆਪਾਂ ਕਿਸੇ ਦਾ, ਜ਼ਰੂਰ ਆਈਡੈਂਟਿਟੀ ਸ਼ੇਅਰ ਨਹੀਂ ਕਰਨੀ। 2 ਕੇਸ ਤਾਂ ਹੋਰ ਵੀ ਬਹੁਤ ਜ਼ਿਆਦਾ ਨੇ। ਆਪਾਂ ਜਗਦੀਪ ਸਿੰਘ, ਆਪਾਂ ਕਿਉਂਕਿ ਅਸੀਂ ਸਾਰੇ ਉਸ ਕੇਸ ਦੇ ਵਿੱਚ ਇਨਵੋਲਵ ਰਹੇ ਹਾਂ, ਕਿਸ ਤਰੀਕੇ ਨਾਲ ਆਪਾਂ ਜ਼ਰੂਰ ਉਸ ਕੇਸ ਨੂੰ ਡਿਸਕਸ ਕਰਾਂਗੇ ਕਿ ਕਿਸ ਤਰੀਕੇ ਨਾਲ ਉਹ ਬੱਚੇ ਨੂੰ ਉੱਥੋਂ, ਬੱਚੇ ਨੂੰ ਨਹੀਂ, ਇੱਕ ਬਹੁਤ ਟ੍ਰੇਨਡ ਆਪਣੀ ਜੋਬ ਦੇ ਵਿੱਚ ਮਹਾਰਤ ਰੱਖਣ ਵਾਲਾ, ਬਹੁਤ ਪੜ੍ਹਿਆ ਲਿਖਿਆ ਬੰਦਾ, ਉਹਨੂੰ ਇੱਥੇ ਮੰਗਾਇਆ ਗਿਆ ਔਰ ਕਿਹਨਾਂ ਹਾਲਤਾਂ ਦੇ ਵਿੱਚ ਉਹ ਰਹਿੰਦਾ ਸੀਗਾ। ਮੇਰੇ ਖਿਆਲ ਤੁਸੀਂ ਉਹ ਚਾਨਣਾ ਪਾਓ, ਕਿਸ ਤਰ੍ਹਾਂ ਅਸੀਂ ਉਹਦੀ ਮਦਦ ਕਰਕੇ ਉਹਨੂੰ ਅਸੀਂ ਉਹਦੀ ਮਦਦ ਕਰਕੇ ਉਹਨੂੰ ਆਪਣੇ ਪੈਰਾਂ 'ਤੇ ਖੜਾ ਵੀ ਕੀਤਾ। ਤੁਸੀਂ ਉਸ ਕੇਸ ਬਾਰੇ ਦੱਸੋ ਜਰਾ। ਹਾਂਜੀ, ਉਹ ਅਸੀਂ ਇੱਕ ਲੜਕਾ ਇੰਡੀਆ ਤੋਂ, ਇੱਕ ਵਧੀਆ ਸ਼ੈਫ ਸੀ, ਸਟੱਡੀ ਕੀਤੀ ਹੋਈ ਸੀ, ਐਕਸਪੀਰੀਅੰਸ ਸਾਰਾ ਕੁਝ। ਇੱਥੇ ਵੈਲਿੰਗਟਨ ਦੇ ਵਿੱਚ ਕੋਈ ਇੱਕ ਛੋਟਾ ਜਿਹਾ ਟੇਕਵੇ ਆ, ਉਹਨਾਂ ਦਾ ਵਿੱਚ ਹੀ ਗਰੋਸਰੀ ਸਟੋਰ ਆ, ਸਾਰਾ ਕੁਝ ਵਿੱਚ ਹੀ ਆ। ਉਹਨਾਂ ਨੇ ਪਹਿਲਾਂ ਤਾਂ ਪੈਸੇ ਲੈ ਕੇ ਉਸਦਾ ਵੀਜ਼ਾ ਪਵਾਇਆ ਤੇ ਕੰਟਰੈਕਟ ਤੇ ਕੁਝ ਹੋਰ ਸੀ। ਉਸ ਤੋਂ ਬਾਅਦ ਇੱਥੇ ਬੁਲਾ ਲਿਆ ਜਦੋਂ, ਤੇ ਉਸਨੂੰ ਪੂਰਾ ਹਫ਼ਤਾ 7 ਦਿਨ ਤੇ 14 ਘੰਟੇ ਦੀ ਸ਼ਿਫਟ, ਈਵਨ ਕਿ ਉਹਨਾਂ ਦੀ ਆਪ ਦਾ ਕੋਈ ਇੱਕ ਘਰ ਦੇ ਵਿੱਚ ਕਮਰਾ ਦਿੱਤਾ ਹੋਇਆ ਸੀ, ਸ਼ਾਇਦ ਉਹਦੇ 'ਚ 1-2 ਜਾਣੇ ਹੋਰ ਵੀ ਉਹਦੇ ਨਾਲ ਇਹਨਾਂ ਦੇ ਸਟਾਫ ਹੀ ਰਹਿ ਰਹੇ ਸੀ। ਤੇ ਉਹਨੂੰ ਨਾ ਕਿਤੇ ਵਿਚਾਰੇ ਨੂੰ ਬਾਹਰ ਜਾਣ ਲਈ ਪਰਮਿਸ਼ਨ ਸੀ, ਕੁਛ ਨਹੀਂ ਸੀ। 7 ਦਿਨ ਦਾ 7 ਦਿਨ ਉਹਨਾਂ ਦੇ ਅੰਦਰ ਹੀ ਰਹਿਣਾ, ਕੰਮ ਕਰਨਾ, ਉੱਥੇ ਹੀ ਬਸ ਸੌਂ ਜਾਣਾ। ਈਵਨ ਕਿ ਪ੍ਰੋਪਰ ਪੇ ਵੀ ਨਹੀਂ ਸੀ ਦੇ ਰਹੇ। ਤਾਂ ਚਲੋ ਉਹਨੇ ਆਪਣੇ ਨਾਲ
ਕੰਟੈਕਟ ਕੀਤਾ ਕਿਸੇ ਤਰੀਕੇ ਨਾਲ, ਫੇਸਬੁੱਕ ਦੇ ਥਰੂ ਪੋਸਟਾਂ ਪਾਉਣੇ ਆਪਾਂ, ਜੀ। ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੰਟੈਕਟ ਕਰਵਾਇਆ ਜੀ। ਤਾਂ ਤੁਸੀਂ ਵਲਿੰਗਟਨ ਤੋਂ ਕਿਸੇ ਨੂੰ ਭੇਜ ਕੇ ਉਹਨੂੰ ਉੱਥੋਂ ਕਢਵਾਇਆ। ਫਿਰ ਐਕਸਪਲੋਇਟੇਸ਼ਨ ਵੀਜ਼ਾ ਹੁੰਦਾ ਜਿਹੜਾ 6 month ਦਾ ਓਪਨ ਵੀਜ਼ਾ ਹੁੰਦਾ ਜੀ, ਉਹ ਉਹਨੂੰ ਪ੍ਰੋਵਾਈਡ ਕਰਵਾਇਆ। ਤਾਂ ਹੁਣ ਉਹ ਨਵਾਂ ਇੰਪਲੋਇਰ ਲੱਭ ਕੇ ਆਪਣਾ ਦੁਬਾਰਾ ਸਟਾਰਟ ਕਰ ਸਕਦਾ। ਬਿਲਕੁਲ ਬਿਲਕੁਲ। ਤੁਸੀਂ ਇਹ ਦੇਖੋ, ਇੱਕ ਤਾਂ ਪੈਸੇ ਲੈ ਰਹੇ ਨੇ, ਉਹ ਉੱਥੇ ਹੀ ਖਤਮ ਨਹੀਂ ਹੋ ਜਾਂਦਾ। ਤੁਹਾਡੇ ਨਾਲ ਉਹ 60 ਘੰਟੇ 70 ਘੰਟੇ ਲਵਾ ਕੇ ਤੁਹਾਨੂੰ 40 ਘੰਟੇ ਦੀ ਉਹ ਪੇ ਦੇ ਰਹੇ ਨੇ, ਤੇ ਉਹ ਵੀ ਬੇਸਿਕ। ਕੰਟਰੈਕਟਰ ਤੇ ਤੁਹਾਡੇ ਨਾਲ 28 ਆ ਤੇ 60 ਘੰਟੇ ਲਵਾ ਕੇ ਵੀ ਬੇਸਿਕ ਪੇ ਦੇ ਰਹੇ ਨੇ। ਤੇ ਮੈਨੂੰ ਇੱਥੋਂ ਤੱਕ ਕਈਆਂ ਨੇ ਆਪਣੀ ਜਿਹੜੇ ਸਟੱਕ ਸੀ ਆਫਸ਼ੋਰ, ਉੱਥੋਂ ਵਾਪਸ ਆਏ ਨੇ, ਐਵੇਂ ਆਏ ਨੇ। ਤਾਂ ਕਈ ਇਹੋ ਜਿਹੇ ਨੇ ਜਿਨ੍ਹਾਂ ਦਾ 7 ਦਿਨ ਕੰਮ ਆ, ਕੋਈ ਹੋਲੀਡੇ ਪੇ ਨਹੀਂ ਉਹਨਾਂ ਨੂੰ ਕਹਿਤਾ ਉਹਨਾਂ ਨੇ ਵੀ ਕੋਈ ਹੋਲੀਡੇ ਪੇ ਨਹੀਂ, ਕੋਈ ਸਿਕ ਲੀਵ ਨਹੀਂ ਜੀ। ਤੇ ਇਹਦੇ ਨਾਲ ਸ਼ੋਸ਼ਣ ਵਧਿਆ ਹੈ, ਘਟਿਆ ਨਹੀਂਗਾ। ਇਹ ਚੀਜ਼ ਦਾ ਥੋੜਾ ਜਿਹਾ ਆਪਾਂ ਨੂੰ ਕੋਈ ਨਾ ਕੋਈ ਸਖਤ ਐਕਸ਼ਨ ਸਰਕਾਰ ਨੂੰ ਲੈਣਾ ਚਾਹੀਦਾ ਹੈ। ਹਾਂ, ਮੈਂ ਜਗਦੀਪ ਸਿੰਘ, ਮੈਂ ਜਿਹੜੀ ਤੁਸੀਂ ਇਹ ਕੇਸ ਸਟੱਡੀ, ਜਿਹੜਾ ਕੇਸ ਅਸੀਂ ਇਹਨੂੰ ਹੱਲ ਕੀਤਾ, ਇਹਦਾ ਜਿਹੜੇ ਸਾਡੇ ਸਰੋਤੇ ਜਿਹੜੇ ਪ੍ਰਵਾਸੀ ਕਾਮੇ ਇਹਨਾਂ ਤੋਂ ਪੀੜਤ ਨੇ, ਉਹਨਾਂ ਵਾਸਤੇ ਇਹ ਇੱਕ ਅਸੀਂ ਤੁਹਾਡੇ ਸਾਹਮਣੇ ਕੇਸ ਸਟੱਡੀ ਦਿੱਤੀ ਹੈ ਕਿ ਇੱਥੇ ਉਹ ਫੈਸਿਲਿਟੀ ਹੈ ਆ, ਜੇ ਤੁਹਾਡਾ ਸ਼ੋਸ਼ਣ ਹੋ ਰਿਹਾ ਆ, ਜਿਹੜਾ ਐਕਸਪਲੋਇਟੇਸ਼ਨ ਦਾ ਵੀਜ਼ਾ ਆ, ਉਹ ਲਿਆ ਜਾ ਸਕਦਾ ਤੇ ਇਹਨਾਂ ਦੇ ਚੁੰਗਲ ਦੇ ਵਿੱਚੋਂ ਤੁਸੀਂ ਬਚ ਸਕਦੇ ਹੋ। ਪਰ ਉਹਦੇ ਨਾਲ ਸੌਰੀ ਜਗਦੀਸ਼, ਤੁਸੀਂ ਗੱਲ ਕਰੋ। ਹਾਂਜੀ, ਉਹ ਭਾਜੀ ਇਹ ਗੱਲ ਇਹ ਆ ਵੀ ਆਪਾਂ ਨੂੰ ਇਹ ਚੀਜ਼ ਦਾ ਪਤਾ ਹੈ। ਹੁਣ ਆਪਣੇ ਜਿਹੜਾ ਇਹ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਹੋ ਸਕਦਾ ਇਹਦੇ ਨਾਲ ਸਾਰਿਆਂ ਨੂੰ ਪਤਾ ਲੱਗੇ। ਬਿਲਕੁਲ ਬਿਲਕੁਲ, ਇਹੀ ਪਰਪਸ ਇਹ ਚੀਜ਼ ਹੈਗੀ ਆ ਵੀ ਤੁਸੀਂ ਫਸ ਕੇ ਨਾ ਰਹੋ। ਜੇ ਤੁਸੀਂ ਇੰਪਲੋਇਰ ਦੇ ਥਰੂ ਆਏ ਹੋ ਤਾਂ ਤੁਸੀਂ ਆਜ਼ਾਦ ਹੋ, ਤੁਸੀਂ ਤੁਹਾਨੂੰ ਵੀਜ਼ਾ ਮਿਲ ਸਕਦਾ, ਸਰਕਾਰ ਤੁਹਾਨੂੰ ਪ੍ਰੋਵਾਈਡ ਕਰ ਰਹੀ ਹੈ ਇਮੀਗ੍ਰੇਸ਼ਨ ਵੀ। ਜੇ ਤੁਹਾਨੂੰ ਕੋਈ ਤੰਗ ਕਰਦਾ, ਤੁਸੀਂ ਇਹ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੋ। ਬਿਲਕੁਲ ਬਿਲਕੁਲ ਜੀ, ਬਿਲਕੁਲ। ਉਹ ਵੀ ਮੈਂ ਥੋੜੀ ਜਿਹੀ ਇਨਫੋਰਮੇਸ਼ਨ ਦੇ ਦੇਵਾਂ। ਸੋ 0800 ਨੰਬਰ ਰੱਖਿਆ ਹੋਇਆ MBIE ਦਾ ਸਰਕਾਰ ਨੇ। ਉਹ ਤੁਸੀਂ ਔਨਲਾਈਨ ਵੀ ਫਾਰਮ ਫਿਲ ਕਰਕੇ ਰਿਪੋਰਟ ਕਰ ਸਕਦੇ ਹੋ, ਜਾਂ ਤੁਸੀਂ ਫ਼ੋਨ ਕਰਕੇ ਰਿਪੋਰਟ ਕਰ ਸਕਦੇ ਹੋ। ਔਰ ਅਗਰ ਤੁਹਾਨੂੰ ਭਾਸ਼ਾ ਦੀ, ਜ਼ੁਬਾਨ ਦੀ ਪ੍ਰੋਬਲਮ ਹੈ, ਉਹ ਤੁਹਾਨੂੰ ਇੰਟਰਪ੍ਰੇਟਰ ਵੀ ਪ੍ਰੋਵਾਈਡ ਕਰਦੇ ਨੇ, ਜਿਹੜੀ ਵੀ ਤੁਹਾਡੀ ਆਪਣੀ ਭਾਸ਼ਾ ਹੈ ਉਹਦਾ। ਸੋ ਤੁਸੀਂ ਮਤਲਬ ਬਿਲਕੁਲ ਕੰਫਰਟੇਬਲੀ ਆਪਣੀ ਪਹਿਲਾਂ ਤਾਂ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਉਸ ਤੋਂ ਬਾਅਦ ਉਹ ਤੁਹਾਨੂੰ ਪੂਰੀ ਆਰਾਮ ਨਾਲ ਤੁਹਾਡੀ ਗੱਲ ਸੁਣਦੇ ਨੇ, ਫ਼ੋਨ 'ਤੇ ਤੁਹਾਡੀ ਇੰਟਰਵਿਊ ਕਰਦੇ ਨੇ। ਜਿੰਨਾ ਤੁਹਾਨੂੰ ਵਕਤ ਚਾਹੀਦਾ ਲੈ ਕੇ ਤੁਸੀਂ ਆਪਣੀ ਇੰਟਰਵਿਊ ਕਰੋ। ਨਾਲ ਹੀ ਨਾਲ ਉਹ ਤੁਹਾਡੇ ਕੋਲੋਂ ਸਬੂਤ ਵੀ ਮੰਗਦੇ ਨੇ। ਸੋ ਉਹਦੇ ਵਿੱਚ ਇਹ ਥੋੜ੍ਹਾ ਜਿਹਾ ਵੀ ਆਪਾਂ ਅਵੇਅਰ ਕਰੀਏ ਸਾਰਿਆਂ ਨੂੰ ਕਿ ਅਗਰ ਫਰਜ਼ ਕਰੋ ਤੁਹਾਡੇ ਉਹ 40 ਘੰਟੇ ਨੇ ਕੰਟਰੈਕਟ ਜਾਂ 30 ਨੇ। ਪਹਿਲਾਂ ਤਾਂ ਜੀ ਇੰਡੀਆ ਤੋਂ ਸ਼ੁਰੂ ਕਰ ਲਓ, ਜਿਹੜਾ ਉੱਥੋਂ 25-30 ਲੱਖ ਜਿਹੜਾ ਉੱਥੋਂ ਲਿਆਇਆ ਪਹਿਲਾਂ, ਉਹ ਜਿਹੜੇ ਤੁਸੀਂ ਪੈਸੇ ਦਿੱਤੇ ਉਹਦਾ ਕਿਸੇ ਨਾ ਕਿਸੇ ਤਰ੍ਹਾਂ ਦਾ ਪ੍ਰੂਫ ਰੱਖੋ। ਇਹ ਬਹੁਤ ਸ਼ਾਤਰ ਹੁਸ਼ਿਆਰ ਲੋਕ ਨੇ, ਉਹ ਅਕਾਊਂਟਸ 'ਚ ਨਹੀਂ ਪਵਾਉਂਦੇ ਪੈਸੇ, ਜਾਂ ਕਿਸੇ ਤੀਜੇ ਚੌਥੇ ਪੰਜਵੀਂ ਪਾਰਟੀ ਦੇ ਅਕਾਊਂਟ 'ਚ ਪਵਾਉਣਗੇ ਤਾਂ ਕਿ ਉਹ ਟਰੈਕ ਨਾ ਹੋ ਸਕੇ, ਟਰੇਸ ਨਾ ਹੋ ਸਕੇ, ਜਾਂ ਕੈਸ਼ ਜਨਰਲੀ ਲੈਣਗੇ। ਸੋ ਉਹ ਕਿਸੇ ਨਾ ਕਿਸੇ ਤਰੀਕੇ ਦਾ ਤੁਸੀਂ ਉਹ ਪ੍ਰੂਫ ਰੱਖੋ ਕਿ ਉਹ ਪੈਸਿਆਂ ਦਾ ਅਦਲ ਬਦਲ ਹੋਇਆ ਆ। ਉਹ ਉੱਥੋਂ ਹੀ ਸ਼ੁਰੂ ਹੋ ਜਾਂਦਾ ਸ਼ੋਸ਼ਣ। ਪਹਿਲੀ ਤਾਂ ਗੱਲ ਹੈ ਕਿ ਅਗਰ ਤੁਹਾਨੂੰ ਕੋਈ ਪੈਸੇ ਲੈ ਕੇ ਜੋਬ ਦੇ ਰਿਹਾ, ਉੱਥੇ ਹੀ ਤੁਹਾਡੇ ਉਹ ਜਿਹੜਾ ਨਾ ਸ਼ੱਕ ਦੀ ਸੂਈ ਜਿਹੜੀ ਹੈ ਉਹ ਘੁੰਮਣੀ ਚਾਹੀਦੀ ਹੈ ਕਿ ਇੱਥੇ ਕੁਛ ਗੜਬੜ ਹੈ। ਜੇ ਅਗਰ ਸ਼ੁਰੂ 'ਚ ਹੀ ਗੜਬੜ ਹੈ, ਅੱਗੇ ਜਾ ਕੇ ਇਸ ਤੋਂ ਵੱਡੀਆਂ ਗੜਬੜਾਂ ਹੋਣਗੀਆਂ ਤੁਹਾਡੇ ਨਾਲ, ਜਦੋਂ ਤੁਸੀਂ ਬਿਲਕੁਲ ਉਹਨਾਂ ਦੇ ਨਾਲ ਅਟੈਚ ਹੋ ਜਾਓਗੇ ਵੀਜ਼ੇ ਦੇ ਥਰੂ। ਔਰ ਇੱਥੇ ਆ ਕੇ ਵੀ ਆਵਰਸ, ਅਗਰ ਉਹ ਤੁਹਾਨੂੰ ਨਹੀਂ ਟਾਈਮ ਸ਼ੀਟ ਰੋਸਟਰ ਨਹੀਂ ਦਿੰਦੇ, ਤੁਸੀਂ ਆਪਣੇ ਤੌਰ 'ਤੇ ਆਪਣੀ ਡਾਇਰੀ ਲਿਖੋ ਆਪਣੇ ਆਵਰਸ ਦੀ, ਉਹ ਐਜ਼ ਪ੍ਰੂਫ ਮੰਨੀ ਜਾਏਗੀ। ਵੈਸੇ ਐਮਪਲੋਇਰ ਦੀ ਰਿਸਪੋਂਸੀਬਿਲਿਟੀ ਹੈ ਇੱਥੋਂ ਦੇ ਐਮਪਲੋਇਮੈਂਟ ਲਾਅ ਦੇ ਮੁਤਾਬਿਕ ਕਿ ਉਹ ਤੁਹਾਡੇ ਟਾਈਮ, ਆਵਰਸ, ਉਹ ਸਾਰਾ ਕੁਛ ਉਹਨਾਂ ਨੇ ਡਾਕੂਮੈਂਟ ਰੱਖਣਾ। ਅਗਰ ਉਹ ਨਹੀਂ ਪ੍ਰੋਡਿਊਸ ਕਰਦੇ ਉਹ ਡਾਕੂਮੈਂਟਸ, ਫਿਰ ਤੁਸੀਂ ਜੋ ਕੁਛ ਡਾਕੂਮੈਂਟ ਕੀਤਾ that becomes a legal piece of documentation and evidence। ਸੋ ਤੁਸੀਂ ਆਪ ਉਹ ਰੱਖੋ। ਦੂਸਰੀ ਗੱਲ, ਅੱਜ ਟੈਕਨੋਲੋਜੀ ਦਾ ਜ਼ਮਾਨਾ, ਹਰ ਇੱਕ ਦੇ ਹੱਥ 'ਚ ਇੰਟਰਨੈਟ ਹੈ। ਤੁਹਾਡੇ ਜਿਹੜੇ ਮੋਬਾਈਲ ਫੋਨ ਨੇ, ਉਹਨਾਂ ਦੇ ਜਿਹੜੇ GPS ਲੋਕੇਸ਼ਨ ਅਗਰ ਔਨ ਹੈ, ਉਹ ਪੂਰਾ ਤੁਹਾਨੂੰ ਐਵਰੀ ਸੈਕਿੰਡ ਆਫ ਦ ਡੇ ਉਹ ਤਾਂ ਦੱਸ ਦੇਗਾ। ਉਹ ਤੁਸੀਂ ਡਾਊਨਲੋਡ ਜਦੋਂ ਕਰੋਗੇ ਕਿ ਤੁਸੀਂ ਕਿਸ ਸਮੇਂ ਕਿੱਥੇ ਸੀਗੇ। ਸੋ ਉਹਦੇ ਤੋਂ ਤੁਹਾਡਾ ਉਹ ਆਵਰਸ ਦਾ ਬਣ ਜਾਂਦਾ ਕਿ ਵਰਕ ਪਲੇਸ 'ਤੇ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੀ। ਹਾਂ, ਜਿਹੜੀ ਸਥਿਤੀ ਜਿਸ ਤਰ੍ਹਾਂ ਅਸੀਂ ਜਿਹੜਾ ਕੇਸ ਡਿਸਕਸ ਕੀਤਾ, ਉਹਨਾਂ ਨੂੰ ਰੱਖਿਆ ਹੀ ਵਰਕ ਪਲੇਸ 'ਤੇ ਹੋਇਆ ਸੀਗਾ, ਉੱਥੇ ਉਹ ਵਾਲੀ ਚੀਜ਼ ਫਿਰ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਆ। ਬਟ ਸਟਿਲ ਉਹ ਇਹ ਕਹਿ ਸਕਦਾ ਕਿ ਮੈਨੂੰ 24 ਘੰਟੇ ਇੱਥੇ ਰੱਖਿਆ, ਸਟਿਲ ਉਹ ਪ੍ਰੂਫ 'ਤੇ ਉਹ ਵੀ ਬਣਦਾ। ਅਗਰ ਤੁਹਾਡੇ ਕੌਂਟਰੈਕਟ 'ਚ ਇਹ ਨਹੀਂ ਹੈ ਕਿ ਤੁਹਾਡੀ ਅਕੋਮੋਡੇਸ਼ਨ ਦਾ ਐਡਰੈਸ ਵੀ ਉਹੀ ਹੈ ਜਿਹੜਾ ਤੁਹਾਡੇ ਐਮਪਲੋਇਮੈਂਟ ਦਾ ਆ, ਉਹ ਵੀ ਪ੍ਰੂਫ ਹੀ ਬਣਦਾ। ਸੋ ਇਸ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਨੇ ਤੁਸੀਂ ਇਕੱਠਾ ਕਰਨੀਆਂ ਨੇ, ਉਹ ਤੁਹਾਡੇ, ਅਗਰ ਤੁਹਾਨੂੰ
ਕੰਪਲੇਂਟ ਦਰਜ ਕਰਵਾਉਣ ਦੀ ਜ਼ਰੂਰਤ ਪੈਂਦੀ ਹੈ, ਉਹ ਕੰਮ ਆਉਂਦੀਆਂ ਨੇ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂ। ਉਸ ਤੋਂ ਬਾਅਦ ਜਿਹੜਾ ਇੱਕ ਹੋਰ ਬਹੁਤ ਗੁੰਮਰਾਹ ਕੁੰਨ ਜਿਹੜੀਆਂ ਗੱਲਾਂ ਇੰਪਲੋਇਰ ਹੀ ਸ਼ੁਰੂ ਕਰਦੇ ਨੇ, ਬਾਕੀ ਆਸੇ ਪਾਸੇ ਵੀ ਹੋਰ ਜਿਹੜਾ ਸਰਕਲ ਉਹ ਵੀ ਕਰ ਦਿੰਦਾ ਕਿ ਜੇ ਅਗਰ ਤੁਸੀਂ ਇਹੋ ਜਿਹੀਆਂ ਸ਼ਿਕਾਇਤਾਂ ਕਰੋਗੇ ਤੁਹਾਡੇ ਨੈਕਸਟ ਵੀਜ਼ੇ 'ਚ ਤੁਹਾਨੂੰ ਪ੍ਰੋਬਲਮ ਆਏਗੀ, ਤੁਹਾਨੂੰ ਰੈਜ਼ੀਡੈਂਸ 'ਚ ਪ੍ਰੋਬਲਮ ਆਏਗੀ। ਕੋਈ ਪ੍ਰੋਬਲਮ ਨਹੀਂ ਆਉਂਦੀ, ਬਲਕਿ ਅਗਰ ਤੁਹਾਡਾ ਸ਼ੋਸ਼ਣ ਹੋਇਆ ਉਹ ਤੁਹਾਨੂੰ ਥੋੜ੍ਹਾ ਉਹ ਇੱਕ ਸਿੰਪਥੀ ਵਾਲੇ ਤਰੀਕੇ ਨਾਲ ਦੇਖਿਆ ਜਾਂਦਾ ਸਾਰਾ ਕੁਛ, ਕਿ ਇਹ ਵਿਅਕਤੀ ਨਾਲ ਪਹਿਲਾਂ ਹੀ ਧੱਕਾ ਹੋਇਆ ਆ। ਤੋ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਕਿ ਤੁਹਾਡੇ ਫਰਦਰ ਵੀਜ਼ਾਸ 'ਚ ਪ੍ਰੋਬਲਮ ਆਏਗੀ, ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ। ਬਿਲਕੁਲ ਜੀ। ਅਨੂ ਜੀ, ਮੈਂ ਆਪਣੇ ਸਰਕਲ ਦੇ ਵਿੱਚੋਂ ਹੀ ਜਗਦੀਪ ਗੱਲ ਕਰ ਰਿਹਾ ਸੀਗਾ, ਅਤੇ ਇਹੋ ਜਿਹੇ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿੱਥੇ ਇੱਕ ਬੰਦੇ ਦੀ ਲੋੜ ਆ ਉੱਥੇ 5-6 ਬੰਦੇ ਬੁਲਾਏ ਜਾ ਰਹੇ ਨੇ, ਔਰ ਉਹਨਾਂ ਦੇ ਕੋਲੋਂ ਇੱਕ ਪਰਟੀਕੂਲਰ ਕੇਸ ਦੇ ਵਿੱਚ 5 ਬੰਦਿਆਂ ਕੋਲੋਂ 25-25 ਲੱਖ ਰੁਪਈਆ ਲਿਆ ਗਿਆ ਹੈ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਤੱਕ ਤੁਸੀਂ ਪ੍ਰੋਪਰ ਜਿਹੜੀ ਡਰਾਈਵਿੰਗ ਵਗੈਰਾ ਤੁਸੀਂ ਟਰੱਕ ਦੀ ਨਹੀਂ ਸਿੱਖ ਲੈਂਦੇ ਅਤੇ ਤੁਹਾਨੂੰ ਕੋਈ ਤਨਖਾਹ ਦਿੱਤੀ ਜਾਊਗੀ ਉਹ ਟ੍ਰੇਨਿੰਗ ਦੇ ਨਾਂ ਦੇ ਉੱਪਰ, ਜਦ ਕਿ ਇਹ ਬਿਲਕੁਲ ਗਲਤ ਹੈ ਆ। ਇਸ ਮੁਲਕ ਦੇ ਵਿੱਚ ਜਿਹੜੀ ਮਿਨੀਮਮ ਜਿਹੜੀ ਵੇਜ ਵਾ, ਉਹ ਚਾਹੇ ਉਹ ਟ੍ਰੇਨਿੰਗ ਹੋਵੇ ਅਤੇ ਚਾਹੇ ਅਪ੍ਰੈਂਟਿਸਸ਼ਿਪ ਹੋਵੇ, ਉਹ ਤੁਹਾਨੂੰ ਤਨਖਾਹ ਮਿਲਣੀ ਹੀ ਮਿਲਣੀ ਆ, ਉਸ ਤੋਂ ਘੱਟ ਨਹੀਂ ਮਿਲ ਸਕਦੀ। ਇਹ ਜਿਹੜੀ ਵੀਜ਼ਾ ਵਾਲੀ ਸਿਚੁਏਸ਼ਨ ਹੈ, ਇਹ ਮਿਨੀਮਮ ਵੇਜ ਤੋਂ ਵੀ ਉਹ ਨਹੀਂ ਹੈ, ਕਿਉਂਕਿ ਜੋ ਤੁਹਾਡੇ ਕੰਟਰੈਕਟ 'ਚ ਪੇ ਰੇਟ ਲਿਖਿਆ ਉਹ ਉਹਨਾਂ ਨੂੰ ਤੁਹਾਨੂੰ ਦੇਣਾ ਹੀ ਪੈਣਾ। ਮੈਂ ਤਾਂ ਕਹਿ ਰਿਹਾ ਜੀ ਕਿ ਮਤਲਬ ਜੇ ਮਿਨੀਮਮ ਵੇਜ ਉਹ ਤਾਂ ਹੈ ਹੀ ਹੈ ਨਾ। ਹਾਂ, ਕੇਸ ਸਟੱਡੀਜ਼ ਦੀ ਗੱਲ ਕਰ ਰਹੇ ਹਾਂ। ਮੈਨੂੰ ਬੀਤੇ ਕੱਲ ਇੱਕ ਲੜਕੀ ਦਾ ਫੋਨ ਆਇਆ ਜਿਹੜੀ ਸਟਕ ਸੀ, ਜਿਸ ਤਰ੍ਹਾਂ ਜਗਦੀਪ ਆਫਸ਼ੋਰ ਅਤੇ ਉਹਨਾਂ ਦਾ ਪਰਿਵਾਰ ਫਸੇ ਹੋਏ ਸੀਗੇ, ਉਹ ਵੀ ਲੜਕੀ ਫਸੀ ਸੀ। ਉਹਨੂੰ ਇੱਥੇ ਜੋਬ ਆਫਰ ਮਿਲੀ, ਉਹ ਵੀਜ਼ਾ ਉਹਦਾ accredited employer ਵਰਕ ਵੀਜ਼ਾ ਮਿਲ ਗਿਆ। ਉਹ ਲਿਕਰ ਲਾਇਸੈਂਸ ਹੁੰਦਾ ਜਿਹੜਾ ਮੈਨੇਜਰ ਸਰਟੀਫਿਕੇਟ, ਉਹ ਇੱਕ ਬਾਰ ਦੀ ਮੈਨੇਜਰ ਹੈ, ਉਹ ਹਾਲੇ ਉਹਦਾ ਇਸ਼ੂ ਨਹੀਂ ਹੋਇਆ। ਸੋ ਇਸ ਕਰਕੇ ਉਹਨੂੰ 40 ਆਵਰਸ ਦੀ ਜਗ੍ਹਾ 'ਤੇ 20-25 ਆਵਰਸ ਦਾ ਪੇ ਕੀਤਾ ਜਾ ਰਿਹਾ। ਸੋ ਉਹ ਜਿਹੜੀ ਰਿਸਪੋਂਸੀਬਿਲਿਟੀ ਹੈ ਉਹ ਇੰਪਲੋਇਰ ਦੀ ਹੈ ਔਰ ਲੋਕਲ ਕਾਊਂਸਲ ਦੀ ਹੈ ਕਿ ਉਹਦਾ ਜਿਹੜਾ ਉਹ ਲਾਇਸੈਂਸ ਹੈ ਇਸ਼ੂ ਹੋਵੇ। ਸੋ ਉਹ ਵਰਕਰ ਦਾ ਉਹਦੇ 'ਚ ਕੁਛ ਨਹੀਂ ਹੈ, ਔਰ ਉਹਦੇ ਕੰਟਰੈਕਟ ਵਿੱਚ ਜੋ ਲਿਖਿਆ ਹੋਇਆ ਦੇ ਹੈਵ ਟੂ ਡਿਲੀਵਰ ਦੈਟ। ਉਹਦਾ ਲਾਇਸੈਂਸ ਚਾਹੇ 2 ਦਿਨਾਂ 'ਚ ਆਉਂਦਾ ਜਾਂ 2 ਮਹੀਨਿਆਂ 'ਚ ਆਉਂਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਿਲਕੁਲ ਜੀ, ਬਿਲਕੁਲ ਬਿਲਕੁਲ। ਔਰ ਇਹ ਚੀਜ਼ ਭਾਜੀ ਜ਼ਿਆਦਾਤਰ ਆਪਣੇ ਰਿਕਰੂਟਮੈਂਟ ਏਜੰਸੀਆਂ ਵੀ ਬਹੁਤ ਕਰ ਰਹੀਆਂ ਨੇ। ਉਹ 8-8 10-10 ਜੋਬ ਚੈੱਕਾਂ ਅਪਰੂਵ ਕਰ ਰਹੀਆਂ ਨੇ ਇਕੱਠੀਆਂ, ਕਿਉਂਕਿ ਵੱਡੇ ਲੈਵਲ ਦੀ ਏਜੰਸੀ ਆ, ਗੌਰਮੈਂਟ ਨੂੰ ਲੇਬਰ ਦੀ ਲੋੜ ਆ, ਅਪਰੂਵ ਕਰ ਲੇਬਰ। ਜਦੋਂ ਜੋਬ ਚੈੱਕ ਅਪਰੂਵ ਹੋ ਗਿਆ ਫਿਰ ਪੈਸੇ ਮੰਗ ਰਹੇ ਨੇ। ਇੱਕ ਐਵੇਂ ਕੇਸ ਆ, ਲੜਕੀ ਆ, ਉਹਨੇ ਕਿਸੇ ਨੂੰ ਐਡਵਾਂਸ 'ਚ ਪੈਸੇ ਦੇ ਵੀ ਦਿੱਤੇ, ਕਹਿੰਦੇ ਜੀ ਤੁਹਾਡਾ ਅਕਤੂਬਰ ਤੋਂ ਜੋਬ ਚੈੱਕ ਅਪਲਾਈ ਕੀਤਾ ਹੋਇਆ ਜੀ, ਅਪਰੂਵ ਨਹੀਂ ਹੋਇਆ ਜੀ। ਅਕਤੂਬਰ 4-5 ਮਹੀਨੇ ਹੋ ਗਏ ਨੇ, ਤੇ ਹੁਣ ਉਹ ਲੜਕੀ ਨੇ ਚਲੋ ਕਿਤੋਂ ਹੋਰ ਇੱਕ ਇੰਪਲੋਇਰ ਲੱਭਾ, ਉਹ ਫ੍ਰੀ ਆਫ ਕਾਸਟ ਚਲੋ ਉਹਨਾਂ ਨੇ ਉਹਦੀ ਹੈਲਪ ਕਰਕੇ ਵੀਜ਼ਾ ਅਪਲਾਈ ਕੀਤਾ, ਹੋਪਫੁਲੀ ਆ ਜੇ 10-15 ਦਿਨਾਂ ਤੱਕ। ਤੇ ਮੈਂ ਇਹਨੂੰ ਇਹੀ ਕਿਹਾ ਵੀ ਚਲੋ ਜੇ ਉਹਦੇ ਕੋਲ ਪ੍ਰੂਫ ਹੈਗੇ ਨੇ ਵੀ ਜੇ ਤੂੰ ਇੱਥੇ ਆ ਕੇ ਕੰਟੈਕਟ ਕਰਦੇ ਆ ਸਾਡੇ ਨਾਲ ਕਰ, ਆਪਾਂ ਇਹ ਚੀਜ਼ ਦਾ ਸੌਰਟ ਆਊਟ ਕਰੀਏ। ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ। ਨੰਬਰ 2 ਤੇ ਇੱਕ ਹੈਲਥ ਕੇਅਰ ਕੰਪਨੀ ਆ ਕ੍ਰਾਈਸਟਚਰਚ ਤੋਂ, ਉਹਨਾਂ ਨੇ ਆਪਣਾ ਚੰਡੀਗੜ੍ਹ ਦੇ ਵਿੱਚ ਆਫਿਸ ਖੋਲਿਆ। ਅੱਛਾ ਜੀ, ਪੱਕੀ ਦੁਕਾਨ। ਜੇ ਤੁਸੀਂ ਸਿੰਗਲ ਹੋ ਤਾਂ 30 ਲੱਖ, ਜੇ ਨਾਲ ਤੁਹਾਡੇ ਪਾਰਟਨਰ ਆ ਤਾਂ 35 ਲੱਖ ਪੈਕੇਜ 35 ਲੱਖ ਰੁਪਇਆ ਦੋ, ਵੀਜ਼ਾ ਲਵਾ। ਕਿਉਂਕਿ ਹੈਲਥ ਸੈਕਟਰ ਤਾਂ ਇਹੋ ਜਿਹਾ ਵੀ ਹਰੇਕ ਕੰਟਰੀ ਨੂੰ ਬਿਲਕੁਲ। ਔਰ ਤਰਾਸਦੀ 35 ਲੱਖ ਲੈ ਕੇ। ਹਾਂਜੀ। ਤਰਾਸਦੀ ਵਾਲੀ ਗੱਲ ਇਹ ਵੀ ਹੈ ਕਿ ਇਸ ਵਕਤ ਉਹ ਇੰਨੀ ਤੇਜ਼ੀ ਨਾਲ ਉਹ ਐਕ੍ਰੈਡੀਟੇਸ਼ਨ ਔਰ ਜੋਬ ਚੈੱਕਸ ਅਪਰੂਵ ਹੋ ਰਹੇ ਨੇ ਕਿ ਮੈਂ ਐਜ਼ ਅ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਵੀ ਕੰਮ ਕਰਦੀ ਹਾਂ, ਉਹ ਮੇਰਾ ਰੁਜ਼ਗਾਰ ਹੈ। ਮੈਂ ਵੈਸੇ ਇੰਪਲੋਇਰਸ ਨੂੰ ਮੈਂ ਰੈਪਰੈਜ਼ੈਂਟ ਕਰਦੀ ਨਹੀਂ, ਕਿਉਂਕਿ ਸਾਡਾ ਫੋਕਸ ਵਰਕਰਸ 'ਤੇ ਹੈ, ਪਰ ਜੇ ਕੋਈ ਚੰਗਾ ਇੰਪਲੋਇਰ ਕਦੀ ਆਉਂਦਾ ਦੇਖ ਕੇ ਸਾਰਾ ਕੁਛ, ਉਹ ਵੀ ਮੈਂ ਵਿੱਚ ਕਰਦੀ ਹਾਂ ਹੈਲਪ। ਤੋ 5 ਦਿਨਾਂ 'ਚ ਇੱਕ ਇੰਪਲੋਇਰ ਦੇ 5 ਜੋਬਸ ਦਾ ਜੋਬ ਚੈੱਕ ਅਪਰੂਵ ਹੋ ਗਿਆ। ਉਹ ਇੰਪਲੋਇਰ ਠੀਕ ਹੈ, ਉਹਨਾਂ ਦਾ ਕੁਛ ਗਲਤ ਨਹੀਂ ਹੈ, ਪਰ ਮੈਨੂੰ ਇਹ ਸੀ ਕਿ ਇੰਨੀ ਸਪੀਡ ਨਾਲ ਮਤਲਬ ਕੀ ਚੈੱਕ ਕੀਤਾ ਹੋਏਗਾ ਉਹਨਾਂ ਨੇ, ਕੋਈ ਐਡੀਸ਼ਨਲ ਡਾਕੂਮੈਂਟਸ ਨਹੀਂ ਮੰਗਦੇ, ਕੁਛ ਨਹੀਂ। ਸੋ ਇਸ ਵਕਤ ਅਗਰ ਤੁਹਾਡਾ ਪਿਛਲਾ ਰਿਕਾਰਡ ਠੀਕ ਠਾਕ ਆ, ਬਹੁਤ ਆਸਾਨ ਕੰਮ ਹੈ ਐਕ੍ਰੈਡੀਟੇਸ਼ਨ ਲੈਣਾ ਔਰ ਜੋਬ ਚੈੱਕਸ ਅਪਰੂਵ ਕਰਨਾ। ਬਹੁਤ ਇਹ ਜਦੋਂ ਸਟਾਰਟ ਹੋਇਆ ਸੀ ਐਕ੍ਰੈਡੀਟੇਸ਼ਨ ਅਪਲਾਈ ਕਰਨਾ, ਉਦੋਂ ਤਾਂ ਕਾਫੀ ਜ਼ਿਆਦਾ ਵੈਰੀਫਿਕੇਸ਼ਨ ਕਰ ਰਹੇ ਸੀ, ਬਟ ਹੁਣ ਤਾਂ ਮੈਨੂੰ ਲੱਗਦਾ ਕੁਝ ਵੀ ਨਹੀਂ ਦੇਖ ਰਹੇ। ਐਪਲੀਕੇਸ਼ਨਸ ਦੀ ਉਹ ਇੰਨੀ ਭੀੜ ਪੈ ਚੁੱਕੀ ਹੈ, ਬਾਕੀ ਵੀ ਇਹਨਾਂ ਦੀ ਐਪਲੀਕੇਸ਼ਨ ਭੀੜ ਪੈਣ ਕਰਕੇ। ਸੋ ਹਾਂਜੀ ਹਾਂ, ਫਿਰ ਉਹ ਬਿਜ਼ਨਸ ਲੌਬੀ ਇਹ ਦੇਖੋ ਵੀ
ਜੇ ਕੋਈ ਇੰਡੀਆ ਤੋਂ 25 ਜਾਂ 30 ਲੱਖ ਰੁਪਏ ਲਗਾ ਕੇ ਆ ਰਿਹਾ, 3 ਸਾਲ ਦਾ ਵੀਜ਼ਾ ਮਿਲਣਾ, ਤਾਂ ਉਹ 30 ਲੱਖ ਉਹਨੇ ਪੂਰਾ ਕਦੋਂ ਕਰਨਾ? ਬਿਲਕੁਲ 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 ਇੱਥੇ ਪਹਿਲਾਂ ਵਾਲੀਆਂ ਉਹ ਗੱਲਾਂ ਰਹੀਆਂ ਹੀ ਨਹੀਂ। ਹੁਣ ਦੇਖੋ ਜੀ, ਮਹਿੰਗਾਈ ਆ ਜਿਹੜੀ ਅਸਮਾਨੇ ਚੜੀ 2019 ਤੋਂ ਹੋਈ ਬਾਅਦ ਡਬਲ ਹੋ ਗਈ। ਬਿਲਕੁਲ ਬਿਲਕੁਲ ਜਗਦੀਪ ਡਬਲ ਹੋ ਬਿਲਕੁਲ। ਗਿਆ। ਹਾਂ ਤਾਂ 30 ਲੱਖ ਉਹਨੇ ਸੇਵਿੰਗ ਦੇ ਵਿੱਚੋਂ ਕੱਢਣਾ। ਸੇਵਿੰਗ ਕਰਕੇ 30 ਲੱਖ ਕਦੋਂ ਪੂਰਾ ਕਰੇਗਾ ਉਹ? 50 ਜਾਂ 60,000 ਡਾਲਰ ਕਿੰਨੇ ਸਾਲਾਂ 'ਚ ਪੂਰਾ ਕਰੇਗਾ? ਵੈਸੇ ਗਲਤ ਹੈ ਇੱਥੋਂ ਦੇ ਕਾਨੂੰਨ ਦੇ ਮੁਤਾਬਕ। ਕੁਛ ਆਪਣੇ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਦੇ ਨਾਮ ਵੀ ਹੈਗੇ ਨੇ, ਜਿਨ੍ਹਾਂ ਨੇ ਆਪਣੇ ਚੈਨਲ ਵੀ ਬਣਾ ਲਏ ਨੇ, ਉਹ ਵੀ ਇਹੋ ਜਿਹੇ ਕੰਮ ਕਰ ਰਹੇ ਨੇ। ਮੈਂ ਨਾਮ ਨਹੀਂ ਲੈਣਾ, ਪਰ ਤੁਸੀਂ ਸ਼ਾਇਦ ਸਮਝ ਵੀ ਗਏ ਹੋ। ਬਿਲਕੁਲ ਸਮਝ ਗਏ ਜੀ, ਬਿਲਕੁਲ ਸਮਝ ਗਏ। ਇੰਡੀਆ ਸਟੱਕ ਦੇ ਨਾਮ ਤੇ ਉਹਨਾਂ ਨੇ ਲੋਕਾਂ ਦੀ ਹੈਲਪ ਕਰਕੇ ਮੋਟਾ ਪੈਸਾ ਇਕੱਠਾ ਕਰ ਚੁੱਕੇ। ਕੀਤਾ ਜੀ, ਕੀਤਾ ਜਗਦੀਪ, ਬਿਲਕੁਲ ਕੀਤਾ। ਜਗਦੀਪ, ਮੇਰੀ ਇੱਕ ਸੱਜਣ ਦੇ ਨਾਲ ਗੱਲ ਹੋ ਰਹੀ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਦੋਸਤੋ, ਅਸੀਂ ਇਹ ਬਿਲਕੁਲ ਨਹੀਂ ਕਹਿ ਰਹੇ ਕਿ ਸਾਰੇ ਹੀ ਜਿਹੜੇ EMPLOYER ਨੇ ਉਹ ਸਾਰੇ ਹੀ ਕਰਪਟ ਨੇ ਜਾਂ ਸਾਰੇ ਹੀ ਲੋਟੂ ਨੇ। ਸਾਨੂੰ ਇਸ ਗੱਲ ਦਾ ਪੱਕਾ ਯਕੀਨ ਆ, ਸਾਡੇ ਕੋਲ ਪ੍ਰੂਫ ਨੇ ਇਸ ਗੱਲ ਦੇ ਕਿ ਬਹੁਤ ਚੰਗੇ EMPLOYER ਵੀ ਹੈਗੇ ਨੇ ਜਿਨ੍ਹਾਂ, ਕਿਉਂਕਿ ਇੱਥੇ ਜਿਹੜੀ ਲੇਬਰ ਦੀ ਬਹੁਤ ਜ਼ਿਆਦਾ ਲੋੜ ਵਾ, ਕੰਮ ਕਰਨ ਵਾਲਿਆਂ ਦੀ ਬਹੁਤ ਜ਼ਿਆਦਾ ਲੋੜ ਵਾ। ਇਸੇ ਕਰਕੇ ਜਿਹੜਾ ਨਵਾਂ ਰੂਲ ਇਹ ਬਣਾਇਆ ਗਿਆ ਆ। ਪਰ ਉਹਦੇ ਵਿੱਚ ਮੇਰੀ ਇੱਕ ਸੱਜਣ ਨਾਲ ਗੱਲ ਹੋ ਰਹੀ ਸੀਗੀ ਕਿ ਉਹ ਵੀ ਜੇ ਤੁਸੀਂ ਹਿੰਦੁਸਤਾਨ ਤੋਂ ਤੁਸੀਂ ਵਰਕਰ ਲੈ ਕੇ ਆਉਂਦੇ ਹੋ ਅਤੇ ਤੁਸੀਂ ਉਹਦੀ ਮਦਦ ਕਰ ਰਹੇ ਹੋ, ਅਤੇ ਮੈਂ ਉਹਨੂੰ ਬਹੁਤ ਸਖਤ ਤਰੀਕੇ ਨਾਲ ਉਹਨੂੰ ਮੈਂ ਟੋਕਿਆ। ਮੈਂ ਕਿਹਾ ਕਿ ਨਹੀਂ, ਇਹ ਮਦਦ ਨਾ ਉਹ ਤੁਹਾਡੀ ਕਰ ਰਿਹਾ, ਨਾ ਤੁਸੀਂ ਉਹਦੀ ਕਰ ਰਹੇ। ਤੁਹਾਨੂੰ ਉਹਦੀ ਲੋੜ ਆ ਅਤੇ ਜਿਹੜਾ ਵਰਕਰ ਆ ਉਹਨੂੰ ਤੁਹਾਡੀ ਲੋੜ ਆ ਨਾ। ਤੁਸੀਂ ਕਿਸੇ ਦੀ ਮਦਦ ਨਹੀਂ ਕਰ ਰਹੇ ਹੈਗੇ। ਇਹੋ ਜਿਹੀਆਂ ਜਦੋਂ ਭਾਸ਼ਾ ਅਸੀਂ ਵਰਤਦੇ ਹਾਂ ਵੀ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਉਹਦੇ ਕੋਲੇ ਜਿਹੜਾ ਕੰਮ ਆ ਰਿਹਾ ਹੈ, ਉਹਦੀ ਜਿਹੜੀ ਉਹਦੀ ਲੇਬਰ ਵਾ, ਜਿਹੜੀ ਉਹਦੀ ਕਿਰਤ ਆ, ਉਹਦੇ ਕੋਲ ਉਸ ਤੋਂ ਇਲਾਵਾ ਉਹਦੇ ਕੋਲ ਆਪਣੇ ਕੋਲ ਵੇਚਣ ਨੂੰ ਹੋਰ ਕੁਛ ਨਹੀਂ ਹੈਗਾ। ਅਤੇ ਉਸ ਤੋਂ ਇਲਾਵਾ ਤੁਸੀਂ ਉਹਨਾਂ ਕੋਲ 25-30 ਲੱਖ ਜਿਹੜੇ ਡਾਲਰ ਤੁਸੀਂ ਜਿਹੜੇ ਚਾਰਜ ਕਰ ਰਹੇ ਹੋ। ਔਰ ਬਿਲਕੁਲ ਤੁਹਾਡੀ ਗੱਲ ਜਗਦੀਪ ਸਿੰਘ ਬਿਲਕੁਲ ਸਹੀ ਹੈ। ਜਿਸ ਤਰੀਕੇ ਦੇ ਇਮੀਗ੍ਰੇਸ਼ਨ ਦੇ ਰੂਲ ਨੇ, ਇੱਥੇ ਤੁਸੀਂ ਆਉਂਦੇ ਹੋ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿੰਨੇ ਵੀ ਸਾਡੇ ਸੱਜਣ ਆਉਂਦੇ ਨੇ, ਵੀਰ ਭੈਣ ਆਉਂਦੇ ਹੋ, ਪੱਕੇ ਹੋਣ। ਪਰ ਜੇ ਖੁਦਾ ਨਾ ਖਾਸਤਾ ਤੁਹਾਡੀ ਨਹੀਂ ਤੁਸੀਂ ਪੱਕੇ ਹੁੰਦੇ, ਪਰ ਘੱਟੋ ਘੱਟ ਤੁਹਾਡੇ ਕੋਲ ਇੰਨਾ ਸਰਮਾਇਆ ਤਾਂ ਹੋਵੇ ਵੀ ਤੁਸੀਂ ਵਾਪਸ ਜਾ ਸਕੋ, ਤੁਸੀਂ ਜਿਹੜਾ ਉੱਥੋਂ ਐਸਟੈਬਲਿਸ਼ ਆਪਣੇ ਆਪ ਨੂੰ ਕਰ ਸਕੋ, ਉੱਥੇ ਜਾ ਕੇ ਕੋਈ ਬਿਜ਼ਨਸ ਖੋਲ੍ਹ ਸਕੋ ਜਾਂ ਜਿਹੜਾ ਮਕਸਦ ਵਾ। ਸੋ ਅਸੀਂ ਬਿਲਕੁਲ ਬਾਰ-ਬਾਰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਇਹਨਾਂ ਚੀਜ਼ਾਂ ਤੋਂ ਜਿਹੜੇ ਪੀੜਤ ਨੇ ਉਹ ਸਾਹਮਣੇ ਆਉਣ, ਸਿੱਧਾ ਜਿਵੇਂ ਅਨੂ ਜੀ ਨੇ ਦੱਸਿਆ ਆ, ਜਿਹੜਾ ਸਰਕਾਰੀ ਤੰਤਰ ਹੈ ਉਹਨੂੰ ਕੰਟੈਕਟ ਕਰਨ। ਸਾਨੂੰ ਅਸੀਂ ਗਾਈਡ ਕਰ ਸਕਦੇ ਹਾਂ। ਬਿਲਕੁਲ, ਅਗਰ ਸਾਡੇ ਕੋਲ ਨਹੀਂ ਆਉਣਾ, ਤੁਸੀਂ ਜਿਹੜੇ ਵੀ ਲਾਈਨ ਆਫ ਵਰਕ 'ਚ ਕੰਮ ਕਰਦੇ ਹੋ, ਪਹਿਲਾਂ ਤਾਂ ਉਹਦੀ ਯੂਨੀਅਨ ਨੂੰ ਜੁਆਇਨ ਕਰੋ। ਯੂਨੀਅਨਸ ਤੁਹਾਡੀ ਮਦਦ ਕਰਦੀਆਂ ਨੇ। ਅਗਰ ਤੁਸੀਂ ਉਹ ਵੀ ਨਹੀਂ ਕਰਨਾ ਚਾਹੁੰਦੇ ਫॉर ਵਾਟ ਐਵਰ ਰੀਜ਼ਨ, ਇੱਥੇ ਸਿਟੀਜ਼ਨਸ ਐਡਵਾਈਸ ਬਿਊਰੋ ਨੇ ਜਗ੍ਹਾ ਜਿਹੜੇ ਕਿ ਵੋਲੰਟਰੀ ਫ੍ਰੀ ਆਫ ਕਾਸਟ ਤੁਹਾਨੂੰ ਲੀਗਲ ਐਡਵਾਈਸ ਗਾਈਡੈਂਸ ਦਿੰਦੇ ਨੇ। ਉਸ ਤੋਂ ਇਲਾਵਾ ਹਰ ਸ਼ਹਿਰ 'ਚ ਇੱਕ ਤੋਂ ਵੱਧ ਬ੍ਰਾਂਚ ਹੁੰਦੀ ਹੈ ਕਮਿਊਨਿਟੀ ਲਾਅ ਸੈਂਟਰਸ, ਜਿਹੜੇ ਉਹ ਵੀ ਇੱਕ ਫ੍ਰੀ ਪਬਲਿਕ ਸਰਵਿਸ ਅਵੇਲੇਬਲ ਆ। ਉੱਥੇ ਬਕਾਇਦਾ ਕੁਆਲੀਫਾਈਡ ਲਾਇਰਸ ਬੈਠੇ ਨੇ ਉੱਥੇ, ਜਿਹੜੇ ਤੁਹਾਨੂੰ ਫ੍ਰੀ ਆਫ ਕਾਸਟ ਐਡਵਾਈਸ ਦਿੰਦੇ ਨੇ। ਉਹ ਰੈਪਰੈਜ਼ੈਂਟ ਨਹੀਂ ਤੁਹਾਨੂੰ ਕਰ ਸਕਦੇ ਉਹ, ਕਿਉਂਕਿ ਉਹਨਾਂ ਦੀ ਲਿਮਿਟੇਸ਼ਨ ਆ, ਪਰ ਤੁਹਾਨੂੰ ਉਹ ਗਾਈਡੈਂਸ ਪੂਰੀ ਦਿੰਦੇ ਨੇ। ਸੋ ਕਈ ਤਰੀਕੇ ਨੇ ਮਦਦ ਮੰਗਣ ਦੇ। ਜਿਹੜਾ ਮੈਂ ਪਹਿਲੇ ਦੱਸਿਆ ਡਾਇਰੈਕਟ ਤਾਂ ਸਭ ਤੋਂ ਵਧੀਆ, ਕਿ ਉਹ ਸਰਕਾਰੀ ਜਿਹੜਾ ਮਿਨਿਸਟਰੀ ਹੈ ਜਿਹੜੀ, ਉੱਥੇ ਤੁਸੀਂ ਸਿੱਧਾ ਕਾਲ ਕਰਕੇ ਬਿਲਕੁਲ ਬੇਫਿਕਰ ਹੋ ਕੇ, ਕਿਉਂਕਿ ਜੇ ਤੁਸੀਂ ਉੱਥੇ ਫੋਨ ਕਰਦੇ ਤਾਂ ਉਹ ਤੁਹਾਨੂੰ ਡਿਪੋਰਟ ਨਹੀਂ ਕਰ ਦਿੰਦੇ, ਉਹ ਤੁਹਾਡੀ ਗੱਲ ਸੁਣਦੇ ਨੇ। ਅਗਰ ਤੁਹਾਡੇ ਕੋਲ ਜੋ ਤੁਸੀਂ ਕਹਿ ਰਹੇ ਹੋ ਉਸ ਚੀਜ਼ ਦੇ ਪ੍ਰੂਫ ਨੇ ਤਾਂ ਇਸ ਲਈ ਮੇਰਾ ਖਿਆਲ ਹੈ ਸਭ ਤੋਂ ਪਹਿਲਾਂ ਸਾਰਿਆਂ ਨੂੰ ਇਹ ਵੀ ਜਾਣਨ ਦੀ ਲੋੜ ਹੈ ਕਿ ਐਕਸਪਲੋਇਟੇਸ਼ਨ ਜਾਂ ਸ਼ੋਸ਼ਣ ਹੁੰਦਾ ਕੀ ਹੈ, ਸ਼ਕਲ ਕੀ ਹੈ। ਸੋ ਉਹਦੇ ਲਈ ਵੀ ਕਿ ਅਗਰ ਤੁਹਾਨੂੰ ਘੱਟ ਪੇ ਕੀਤਾ ਜਾ ਰਿਹਾ, ਆਵਰਸ ਵੱਧ ਲੱਗ ਰਹੇ ਨੇ, ਤੁਹਾਡੇ ਕੋਲੋਂ ਪੈਸੇ ਲਏ ਗਏ ਆ ਵੀਜ਼ੇ ਵਾਸਤੇ, ਜੋਬ ਵਾਸਤੇ, ਇੱਥੇ ਆ ਕੇ ਅਗਰ ਤੁਹਾਨੂੰ ਗੈਰ ਮਨੁੱਖੀ ਕੰਡੀਸ਼ਨਸ 'ਚ ਰੱਖਿਆ ਜਾ ਰਿਹਾ, ਜਿਸ ਤਰ੍ਹਾਂ ਉਹ ਵੈਲਿੰਗਟਨ ਵਾਲਾ ਅਸੀਂ ਕੇਸ ਡਿਸਕਸ ਕੀਤਾ ਸ਼ੈਫ ਦਾ, ਕਿ ਉਹ ਰੈਸਟੋਰੈਂਟ ਦੇ ਜਾਂ ਟੇਕਵੇ ਦੇ ਪਿੱਛੇ ਨਿੱਕੇ ਜਿਹੇ ਕਮਰੇ 'ਚ ਉਹਨਾਂ ਨੂੰ ਤਾੜਿਆ ਹੋਇਆ ਆ, ਕਿਤੇ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ, ਜਾਂ ਤੁਹਾਡਾ ਪਾਸਪੋਰਟ ਲੈ ਕੇ ਕੋਲ ਰੱਖ ਲਿਆ ਗਿਆ ਆ। ਪਾਸਪੋਰਟ ਤਾਂ ਬਿਲਕੁਲ ਰੱਖਿਆ ਗਿਆ ਸੀਗਾ, ਸ਼ਾਇਦ ਉਹਨਾਂ ਦਾ ਨਹੀਂ, ਪਰ ਹੋਰ ਕੇਸਿਸ 'ਚ ਹੁੰਦਾ ਆ। ਅਗਰ ਤੁਹਾਨੂੰ ਬ੍ਰੇਕਸ ਨਹੀਂ ਪ੍ਰੋਪਰ ਦਿੱਤੀਆਂ ਜਾ ਰਹੀਆਂ, ਤੁਹਾਡੇ ਨਾਲ ਅਗਰ ਗਾਲੀ ਗਲੋਚ ਕੀਤਾ ਜਾ ਰਿਹਾ ਆ, ਤੁਹਾਨੂੰ ਵਰਬਲ ਫਿਜ਼ੀਕਲ ਕਿਸੇ ਵੀ ਤਰ੍ਹਾਂ ਦਾ ਅਬਿਊਜ਼ ਹੋ ਰਿਹਾ, ਇਹ ਸਾਰੀਆਂ ਚੀਜ਼ਾਂ ਐਕਸਪਲੋਇਟੇਸ਼ਨ ਨੇ। ਔਰ ਅਗਰ ਪਿੱਛੇ ਤੁਹਾਡੇ ਵਤਨ, ਅਗਰ ਤੁਹਾਡੇ ਘਰਦਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਉਹ ਵੀ ਸਾਰੀਆਂ ਗੱਲਾਂ ਦਰਜ ਹੁੰਦੀਆਂ ਨੇ। ਕਰਦੇ ਨੇ ਜੀ ਇਹ ਕੰਮ ਸਾਰਾ ਹੈ। ਸੋ ਦੈਟਸ ਵਾਟ ਐਕਸਪਲੋਇਟੇਸ਼ਨ ਲੁਕਸ ਲਾਈਕ। ਸੋ ਤੁਸੀਂ ਕਿਉਂਕਿ ਕਾਫੀ ਵਾਰੀ ਜਦੋਂ ਅਸੀਂ ਨਵੇਂ ਕਿਸੇ ਦੇਸ਼ ਜਾਂਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਉੱਥੋਂ ਦੇ ਤੌਰ ਤਰੀਕਿਆਂ ਦਾ, ਉੱਥੋਂ ਦੇ ਕਾਨੂੰਨ ਦਾ। ਸੋ ਇਸ ਕਰਕੇ ਵੀ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਹੋਰ ਇੰਨੀਆਂ ਵੋਲੰਟਰੀ ਆਰਗੇਨਾਈਜੇਸ਼ਨ ਬੈਠੀਆਂ ਨੇ ਜਿਨ੍ਹਾਂ ਦੇ ਥਰੂ ਤੁਸੀਂ
ਲੈ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ, ਸਲਾਹ ਲੈ ਸਕਦੇ ਹੋ, ਹੈਲਪ ਲੈ ਸਕਦੇ ਹੋ। ਸੋ ਬਹੁਤ ਤਰੀਕੇ ਨੇ। ਅਗਰ ਜਦੋਂ ਅਸੀਂ ਉਹ ਸ਼ਿਕਾਇਤ ਦਰਜ ਕਰਦੇ ਹਾਂ, ਮਾਈਗਰੈਂਟ ਐਕਸਪਲੋਇਟੇਸ਼ਨ ਵਰਕ ਵੀਜ਼ਾ ਹੈ ਜਿਹੜਾ, ਉਹ ਆਸਾਨੀ ਨਾਲ, ਮਤਲਬ ਆਸਾਨੀ ਨਾਲ ਮੈਂ ਕਹਿੰਦੀ ਹਾਂ, ਉਹਦਾ ਮਤਲਬ ਕਾਫੀ ਫਾਸਟ ਉਹਨੂੰ ਪ੍ਰੋਸੈਸ ਕਰਦੇ ਨੇ, ਨਾ ਹੀ ਉਹਦੀ ਕੋਈ ਵੀਜ਼ਾ ਐਪਲੀਕੇਸ਼ਨ ਫੀਸ ਆ। ਸੋ ਉਹ ਜਿਹੜੀ ਖਾਸ ਉੱਥੇ ਸਪੈਸ਼ਲ ਟੀਮ ਬਿਠਾਈ ਹੋਈ ਆ ਉਹਨਾਂ ਨੇ ਇਮੀਗ੍ਰੇਸ਼ਨ ਨਿਊਜ਼ੀਲੈਂਡ 'ਚ, ਜਿਹੜੀ ਸਿਰਫ ਮਾਈਗਰੈਂਟ ਐਕਸਪਲੋਇਟੇਸ਼ਨ ਨੂੰ ਡੀਲ ਕਰਦੀ ਆ। ਸੋ ਉਹ ਤੁਹਾਡਾ ਕੇਸ ਦੇਖਦੇ ਨੇ ਔਰ ਹਫ਼ਤੇ 10 ਦਿਨ ਦੇ ਵਿੱਚ ਵਿੱਚ ਹੀ ਉਹ ਤੁਹਾਨੂੰ ਆਊਟਕਮ ਦੇ ਦਿੰਦੇ ਨੇ, ਕਿ ਉਹਨਾਂ ਨੂੰ ਅਗਰ ਕਨਵਿੰਸ ਹੁੰਦੇ ਨੇ ਕਿ ਤੁਸੀਂ ਐਕਸਪਲੋਇਟ ਹੋਏ ਹੋ, ਤੁਹਾਨੂੰ ਇੱਕ ਲੈਟਰ ਇਸ਼ੂ ਕਰਦੇ ਨੇ। ਉਹ ਲੈਟਰ ਅਟੈਚ ਕਰਕੇ ਤੁਸੀਂ ਵੀਜ਼ਾ ਅਪਲਾਈ ਕਰ ਦਿਓ, ਜਿਹੜੇ ਵੀਜ਼ੇ ਦੀ ਕੋਈ ਫੀਸ ਨਹੀਂ ਆ। ਔਰ ਉਹ ਵੀਜ਼ਾ ਜਿਹੜਾ 6 ਮੰਥਸ ਦਾ ਓਪਨ ਵਰਕ ਵੀਜ਼ਾ ਹੈ, ਮਾਈਗਰੈਂਟ ਐਕਸਪਲੋਇਟੇਸ਼ਨ ਵੀਜ਼ਾ। ਉਹਦੇ ਤਹਿਤ ਤੁਸੀਂ ਨਿਊਜ਼ੀਲੈਂਡ 'ਚ ਕਿਸੇ ਵੀ ਜੋਬ 'ਚ ਕਿਤੇ ਵੀ ਜੋਬ ਕਰ ਸਕਦੇ ਹੋ। ਨਹੀਂ ਵੀ ਤੁਹਾਨੂੰ ਜੋਬ ਮਿਲਦੀ ਤਾਂ ਵੀ ਉਹ ਤੁਹਾਨੂੰ ਕੋਈ ਪਰੇਸ਼ਾਨ ਨਹੀਂ ਕਰਦੇ। ਅਗਰ ਤੁਹਾਨੂੰ ਪਾਰਟ ਟਾਈਮ ਜੋਬ ਮਿਲਦੀ ਹੈ, ਦੈਟਸ ਫਾਈਨ। ਉਹ ਬਾਕੀ ਵੀਜ਼ਿਆਂ ਵਾਂਗੂ ਨਹੀਂ ਕਿ 30 ਘੰਟੇ ਹੋਣੇ ਚਾਹੀਦੇ ਜਾਂ ਇੰਨਾ ਪੇ ਰੇਟ ਹੋਣਾ ਹੀ ਚਾਹੀਦਾ। ਮਿਨੀਮਮ ਵੇਜ 'ਤੇ ਵੀ ਹੋ ਸਕਦੀ ਹੈ ਜੋਬ। ਉਹ ਜਦੋਂ ਵੀਜ਼ਾ ਮਿਲ ਜਾਂਦਾ ਦੈਨ ਤੁਸੀਂ ਫਰਦਰ ਜੋਬ ਲੱਭ ਕੇ ਆਪਣਾ ਪ੍ਰੋਪਰ ਵੀਜ਼ਾ ਨੈਕਸਟ ਅਪਲਾਈ ਕਰ ਸਕਦੇ ਹੋ। ਜਾਂ ਇੱਕ ਹੋਰ ਜਿਹੜਾ ਤਰੀਕਾ ਅੱਜ ਕੱਲ੍ਹ, ਕਿਉਂਕਿ ਇੰਨੀ ਲੇਬਰ ਸ਼ਾਰਟੇਜ ਹੈ, ਜੋਬਸ ਮਿਲ ਵੀ ਜਾਂਦੀਆਂ ਨੇ, ਤੁਸੀਂ ਹੋਰ ਜੋਬ ਲੱਭ ਕੇ ਵੇਰੀਏਸ਼ਨ ਆਫ ਕੰਡੀਸ਼ਨ ਜਿਹੜੀ ਉਹ ਪਾ ਸਕਦੇ ਹੋ ਸੇਮ ਵੀਜ਼ੇ 'ਤੇ, ਅਗਰ ਤੁਹਾਡਾ ਵੀਜ਼ਾ 6 ਮੰਥਸ ਤੋਂ ਜ਼ਿਆਦਾ ਰਿਮੇਨਿੰਗ ਹੈ। ਉਹ ਵੀ ਇਹਨਾਂ ਨੇ ਥੋੜ੍ਹਾ ਪਹਿਲੇ ਨਾਲੋਂ ਆਸਾਨ ਕਰ ਦਿੱਤਾ, ਕਿ ਪਹਿਲੇ ਤਾਂ ਹੁੰਦਾ ਸੀਗਾ ਕਿ ਸਿਰਫ ਤੁਸੀਂ ਅਗਰ ਇੰਪਲੋਇਰ ਚੇਂਜ ਕੀਤਾ ਆ, ਰੀਜਨ ਜਾਂ ਜੋਬ ਨਹੀਂ ਚੇਂਜ ਕੀਤੀ ਤਾਂ ਵੀ ਉਹ ਸੀ, ਅਗਰ ਜ਼ਿਆਦਾ ਚੇਂਜਸ ਨੇ ਫਿਰ ਨਵਾਂ ਵੀਜ਼ਾ। ਹੁਣ ਉਹ ਵੀ ਨਹੀਂ, ਉਹਨਾਂ ਨੇ ਉਹ ਵੀ ਆਸਾਨ ਕਰ ਦਿੱਤਾ। ਆਲਮੋਸਟ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੇਂਜ ਆ ਤੁਸੀਂ VOC ਲਈ ਅਪਲਾਈ ਕਰ ਸਕਦੇ ਹੋ ਅਗਰ ਤੁਹਾਨੂੰ ਹੋਰ ਜੋਬ ਆਫਰ ਮਿਲਦੀ ਹੈ। ਸੋ ਤਰੀਕੇ ਹੈਗੇ ਨੇ, ਪਰ ਇਹ ਤਰੀਕੇ ਸਾਰੇ ਨੇ ਉਹ ਜਿਹੜੇ ਇੱਕ ਸਿੰਪਟਮ ਨੇ ਨਾ ਜਿਹੜਾ, ਉਹਦੇ ਤੋਂ ਹੀ ਥੋੜ੍ਹੀ ਜਿਹੀ ਰਾਹਤ ਪਹੁੰਚਾਉਂਦੇ ਨੇ। ਜਿਹੜੀ ਐਕਚੁਅਲ ਰੂਟ ਕਾਜ਼ ਆ ਉਹਨੂੰ ਡੀਲ ਇਹ ਨਹੀਂ ਕਰਦੇ ਫਿਰ ਵੀ। ਬਿਲਕੁਲ ਜੀ, ਬਿਲਕੁਲ। ਉਸ ਕਰਕੇ ਅਸੀਂ ਬਾਰ-ਬਾਰ ਇਹੋ ਕਹਿੰਦੇ ਹਾਂ ਕਿ ਜਿਹੜੇ ਵੀਜ਼ੇ ਨੇ ਐਮਪਲੋਇਰਸ ਨਾਲ ਨਾ ਅਟੈਚ ਕਰੋ। ਪਲੱਸ ਇੱਕ ਸੌਖੇ ਆਸਾਨ ਜਿਹੜੇ ਪਾਥਵੇਜ਼ ਟੂ ਰੈਜ਼ੀਡੈਂਸੀ ਪ੍ਰੋਵਾਈਡ ਕਰੋ ਸਾਰਿਆਂ ਨੂੰ ਨਾ। ਐਕਚੁਅਲ ਸੋਲੂਸ਼ਨ ਉਹ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅਨੂ ਜੀ ਹਾਂਜੀ ਇੱਥੇ ਚਲੋ ਮਾੜੇ ਇੰਪਲੋਇਰਾਂ ਦੇ ਨਾਲ ਕੁਝ ਚੰਗੇ ਇੰਪਲੋਇਰ ਵੀ ਹੈਗੇ ਨੇ, ਪਰ ਉਹ ਥੋੜੀ ਗਿਣਤੀ 'ਚ ਨੇ ਜਿਹੜੇ ਹੈਲਪ ਕਰਦੇ ਨੇ। ਐਵੇਂ ਕਈ ਆਪਣੇ ਆਫਸ਼ੋਰ ਸਟੱਕ ਤੋਂ ਸੀ, ਸਾਡੇ ਗਰੁੱਪਿੰਗ ਬਣੀ ਹੋਈ ਸੀ। ਮੈਂ ਇਹੀ ਸਭ ਨੂੰ ਕਹੀ ਗਿਆ, ਤੁਸੀਂ ਆਪਣੇ CV ਬਣਾਓ, ਟ੍ਰੇਡਮੀ ਤੇ ਪਾਓ, ਜੋਰਾ ਸੀਕ ਤੇ ਪਾਓ। ਕੁਛ ਕਈਆਂ ਨੇ ਪਾਏ ਨੇ ਤਾਂ ਰਿਸਪੌਂਸ ਆਇਆ, ਫ੍ਰੀ ਆਫ ਕਾਸਟ ਵੀਜ਼ਾ ਵੀ ਲਵਾਏ ਨੇ, ਇੱਥੇ ਪਹੁੰਚ ਵੀ ਚੁੱਕੇ ਨੇ। ਜੇ ਤੁਹਾਡੇ ਕੋਲ ਕੋਈ ਚੰਗੀ ਸਕਿੱਲ ਆ ਤਾਂ ਤੁਹਾਨੂੰ ਇੱਕ ਕੰਪਨੀ ਇਗਨੋਰ ਕਰ ਰਹੀ ਹੈ, 2 ਕਰ ਰਹੀਆਂ ਨੇ, ਤੁਸੀਂ ਵਿਹਲੇ ਹੀ ਹੋ ਇੰਡੀਆ ਦੇ ਵਿੱਚ, ਕੁਛ ਕਰ ਨਹੀਂ ਰਹੇ, ਤਾਂ ਆਪਣਾ CV ਅਪਲੋਡ ਕਰੀ ਜਾਓ। ਕਿਉਂਕਿ ਇੱਥੇ ਰਿਕੁਆਇਰਮੈਂਟ ਹੈਗੀਆਂ ਨੇ ਤਾਂ ਤੁਹਾਨੂੰ ਕਿਸੇ ਨਾ ਕਿਸੇ ਨੇ ਚੱਕ ਹੀ ਲੈਣਾ ਤੁਹਾਡਾ CV ਤੇ ਤੁਹਾਡੀ ਹੈਲਪ ਕਰ ਹੀ ਦੇਣੀ। ਬਿਲਕੁਲ। ਇਹ ਵੀ ਇੱਕ ਲੋਕ ਇਹ ਕਰ ਨਹੀਂ ਰਹੇ ਜਾਂ ਅਵੇਅਰ ਨਹੀਂ ਗੇ ਜੀ ਤੋਂ। ਬਿਲਕੁਲ। ਆਪਣੇ ਵੀਰ ਸ਼ੇਰ ਸਿੰਘ ਵੀ ਸ਼ਾਮਲ ਹੋ ਚੁੱਕੇ ਨੇ। ਸ਼ੇਰ ਜੀ ਸਵਾਗਤ ਹੈ ਤੁਹਾਡਾ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਫਸਟ ਆਫ ਆਲ ਅਪੋਲੋਜੀਜ਼, ਲੇਟ ਹੋ ਗਿਆ, ਟ੍ਰੈਫਿਕ ਦੇ ਵਿੱਚ ਸਟਕ ਹੋ ਗਿਆ ਸੀ, ਫਿਨਿਸ਼ ਕੀਤਾ ਕੰਮ ਹੁਣੇ। ਕੋਈ ਚੱਕਰ ਨਹੀਂ। ਸ਼ੇਰ, ਆਪਣੀ ਜਿਹੜੀ ਗੱਲਬਾਤ ਚੱਲ ਰਹੀ ਹੈ ਕਿ ਜਿਹੜਾ ਇਹ ਨਵਾਂ ਜਿਹੜੀ ਵੀਜ਼ਾ ਕੈਟੇਗਰੀ ਹੈ ਉਹਦੇ ਵਿੱਚ ਜਿਹੜਾ ਸ਼ੋਸ਼ਣ ਹੋ ਰਿਹਾ ਹੈ, ਜਿਹੜੇ ਸਾਨੂੰ ਆਲੇ ਦੁਆਲੇ ਜਿਹੜੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ, ਤੁਹਾਡੇ ਕੋਲ ਕਿਹੋ ਜਿਹਾ ਰਿਸਪੌਂਸ, ਜਿਹੜੇ ਇਹ ਵਰਕਰ ਆ ਰਹੇ ਨੇ ਉਹਨਾਂ ਦਾ ਕੀ ਰਿਸਪੌਂਸ ਤੁਹਾਡੇ ਕੋਲ ਆ ਰਿਹਾ ਹੈ? ਦੇਖੋ ਜੀ, ਤੁਹਾਨੂੰ ਯਾਦ ਹੋਣਾ, ਇਹ ਅੱਜ ਤੋਂ ਮੈਨੂੰ ਲੱਗਦਾ 4 ਸਾਲ ਪਹਿਲਾਂ ਅਸੀਂ ਇੱਕ ਪ੍ਰੋਟੈਸਟ ਕੀਤੀ ਸੀਗੀ। ਉੱਥੇ ਮਾਈਕ ਟ੍ਰੀਨ ਨੇ ਇੱਕ ਗੱਲ ਕਹੀ ਸੀਗੀ, ਰੀਸਾਈਕਲਿੰਗ ਮਾਈਗਰੈਂਟਸ, ਠੀਕ ਹੈ ਨਾ। ਔਰ ਉਹਦੇ ਉੱਤੇ ਮੈਂ ਵੀ ਥੋੜੇ ਬੋਲੇ ਸੀਗੇ ਕਿ ਵਾਕਿਆ ਇਹ ਚੀਜ਼ਾਂ ਹੋਣੀਆਂ ਆ ਔਰ ਉਹੀ ਹੋ ਰਹੀਆਂ। ਪਰ ਦੁੱਖ ਸਭ ਤੋਂ ਵੱਡਾ ਇਸ ਗੱਲ ਦਾ ਲੱਗ ਰਿਹਾ ਕਿ ਜਿਹੜੇ ਮਾਈਗਰੈਂਟਸ ਨੇ ਆਪਣਾ ਸਾਰਾ ਕੁਝ ਸਾਹਮਣੇ ਰੱਖਤਾ ਕਮਿਊਨਿਟੀ ਦੇ, A to Z, ਆਪਣੇ ਸਟਰਗਲਸ। ਜਗਦੀਪ ਭਾਈ ਵੀ ਗਵਾਹ ਆ ਕਿ ਕਿੱਦਾਂ ਰੋਂਦੇ ਸੀਗੇ, ਕਿੱਦਾਂ ਪਿੱਟ ਰਹੇ ਸੀਗੇ ਇਹ ਬੰਦੇ ਕਿ ਸਾਨੂੰ ਬਚਾ ਲਓ। ਔਰ ਸਾਰਾ ਕੁਝ ਮੋਹਰੇ ਰੱਖ ਕੇ, ਔਰ ਆਪਣੀ ਕਮਿਊਨਿਟੀ ਨੇ ਦੇਖਿਆ ਵੀ। ਹਾਂ, ਹਨਾ, ਇਹ ਸਿੰਪੈਥੀ ਵੀ ਦਿਖਾਈ। ਇੱਥੇ ਦੇ ਲੋਕ ਜਿਹੜੇ ਆ, ਅਸੀਂ ਕਾਫੀ ਸਿੰਪੈਥੈਟਿਕ ਸੀਗੇ, ਬਟ ਆਈ ਐਮ ਰੀਅਲੀ ਗਟਡ ਟੂ ਸੀ ਕਿ ਇਸ ਚੀਜ਼ ਦਾ ਨਾਜਾਇਜ਼ ਫਾਇਦਾ ਕਿੱਦਾਂ ਇਹ ਲੋਕ ਉਠਾ ਰਹੇ ਆ। ਔਰ ਮੈਨੂੰ ਵੀ ਕਿਉਂਕਿ ਮੇਰੀ ਪੋਸਟ ਸੀ, ਮੈਂ ਰਾਤੀ ਪਾਈ ਸੀਗੀ, ਮੈਨੂੰ ਐਲਿਸਟਰ ਮੈਕਲਾਈਮੌਂਟ ਦਾ ਵੀ ਆਇਆ ਮੈਸੇਜ, ਔਰ ਇੱਕ ਸਾਡੇ ਭਰਾ ਦਾ ਆਇਆ। ਉਹ ਕਹਿੰਦਾ ਮੇਰੇ ਤੋਂ, ਕਹਿੰਦਾ ਰਿਕਾਰਡਿੰਗ ਪਈ ਆ
ਕਹਿੰਦਾ ਮੇਰੇ ਤੋਂ $25,000 ਆਈ ਥਿੰਕ ਹੀ ਵਾਸ ਸੇਇੰਗ, ਇਹ ਕਹਿੰਦਾ ਮੇਰੇ ਤੋਂ ਰਿਕਾਰਡਿੰਗ ਪਈ ਆ, ਹਨਾ। ਔਰ ਗੱਲ ਉਹੀ ਕਿ ਤੁਸੀਂ ਜਿਹੜੇ ਵਿਚਾਰੇ ਪਹਿਲੇ ਹੀ ਦੁਖੀ ਆ, ਜਿਨ੍ਹਾਂ ਨੇ ਸਾਰਾ ਕੁਝ ਗਵਾਤਾ, ਇੱਥੇ ਵਿਚਾਰਿਆਂ ਦੇ ਘਰ ਜਿਹੜੇ ਵਸੇ ਸੀਗੇ ਉਹ ਉੱਜੜ ਗਏ, ਗੱਡੀਆਂ ਵਿਕ ਗਈਆਂ, ਫਾਈਨੈਂਸ਼ੀਅਲ ਸਟੇਟਸ ਉਹਨਾਂ ਦੇ ਇੰਨੇ ਰੂਨ ਹੋ ਗਏ, ਜਿੱਦਾਂ ਹੁਣ ਕਿਰਾਏ ਨਹੀਂ ਦਿੱਤੇ, ਫਿਰ ਉਹਨਾਂ ਦੇ ਬੇਕਆਪ ਦੇ ਵਿੱਚ ਵੀ ਨਾਮ ਚਲੇ ਗਏ। ਮੇਰੇ ਕੋਲ ਆਏ ਹੋਏ ਭਾਜੀ ਮਿਲਟਨ ਗ੍ਰਾਮ ਤੇ ਬੇਕਆਪ ਦੇ ਨੋਟਿਸ ਆਏ ਹੋਏ ਨੇ। ਹਾਂਜੀ, ਉਹ ਸੌਰਟ ਆਊਟ ਕਰ ਰਹੇ ਆ, ਅਸੀਂ ਟਰਾਈ ਕਰ ਰਹੇ ਆ। ਦੇਖੋ ਉਹ ਅਸੀਂ ਉਸ ਕੈਟਾਗਰੀ ਨੂੰ ਟਾਰਗੇਟ ਕਰ ਰਹੇ ਆ ਆਪਣੀਆਂ ਜੇਬਾਂ ਭਰਨ ਲਈ। ਦਿਸ ਇਜ਼ ਜਸਟ ਡਿਸਕਸਟਿੰਗ ਵੀ ਨਾ, ਜਿਹੜਾ ਲਫ਼ਜ਼ ਆ ਇਹ ਵੀ ਛੋਟਾ ਪੈ ਰਿਹਾ ਹੈ। ਬਿਲਕੁਲ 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 ਬਿਲਕੁਲ। ਔਰ ਦੁੱਖ ਭਾਈ, ਦੁੱਖ ਓਨੈਸਟਲੀ ਹੁਣ ਸਾਨੂੰ ਪਤਾ, ਮੈਂ I've been part of migrant workers association for how many years now, ਪਤਾ ਲੱਗ ਜਾਂਦਾ ਕਿ ਜਿੱਦਾਂ ਜਗਦੀਪ ਭਾਈ ਨੇ ਫੇਸਬੁੱਕ ਪੇਜਸ ਦੀ ਗੱਲ ਕੀਤੀ ਹੈ ਨਾ, ਪਤਾ ਲੱਗ ਜਾਂਦਾ ਕਿ ਜੈਨੂਇਨਲੀ ਕਿਹੜੇ ਮਦਦ ਕਰ ਰਹੇ ਆ। ਹਾਂ ਬਿਲਕੁਲ। ਔਰ ਆਪਣੇ ਫਾਇਦੇ ਲਈ ਕਿਹੜੇ ਮਦਦ ਕਰ ਰਹੇ ਆ। ਬਟ ਦੁੱਖ ਇਸ ਗੱਲ ਦਾ ਲੱਗਦਾ, ਦੂਜੀ ਗੱਲ ਕਿ ਯਾਰ ਕਿੰਨਾ ਕੁ ਅਸੀਂ ਪਛਤਾਈ ਜਾਈਏ, ਕਿੰਨਾ ਹੁਣ ਆਈ ਥਿੰਕ ਵੇਟ ਟਿਲ ਬਾਈ ਦਿਸ, ਜਦੋਂ ਹੁਣ ਇਲੈਕਸ਼ਨਸ ਤੋਂ ਬਾਅਦ ਵੀ ਦੇਖਿਓ ਇੱਥੇ ਐਕਸਪਲੋਇਟੇਸ਼ਨ ਮਾਈਗ੍ਰੈਂਟਸ ਦੀ ਇੰਨੀ ਜ਼ਿਆਦਾ ਹੋਣੀ ਆ, ਖਾਸ ਕਰਕੇ ਜੇ ਨੈਸ਼ਨਲ ਸਰਕਾਰ ਆਉਂਦੀ ਹੈ ਤੇ। ਹਾਂਜੀ, ਜੇ ਨੈਸ਼ਨਲ ਸਰਕਾਰ ਆ ਗਈ ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਹੋਣੀ ਆ, ਕਿਉਂਕਿ ਉਹਨਾਂ ਨੇ ਆਬਵੀਅਸਲੀ ਉਹਨਾਂ ਨੇ ਬਾਰਡਰ ਖੋਲ ਦੇਣੇ ਆ। ਨਹੀਂ ਸ਼ੇਰ ਸਿੰਘ, ਉਹ ਤੇ ਆਈ ਮੀਨ ਇਹ ਉਹ ਤੇ ਗਿਵਨ ਵਾ ਕਿ ਉਹ ਕਦੇ ਵੀ ਨੈਸ਼ਨਲ ਸਰਕਾਰ ਵਰਕਰ ਦੇ ਹੱਕ 'ਚ ਕਦੀ ਹੋਈ ਨਹੀਂ। ਉਹਨਾਂ ਨੇ ਸਿਰਫ ਹੋ ਸਕਦਾ ਭਾਜੀ ਉਹ ਵਿਦਆਊਟ ਆਇਲਸ ਸਟੂਡੈਂਟ ਬੁਲਾਵੇ, ਹੋ ਸਕਦਾ। ਇਕਨੋਮੀ ਅਪ ਤਾਂ ਇਹਨਾਂ ਨੇ ਕਰਨੀ ਆ। ਇਹਨਾਂ ਨੂੰ ਘਾਟੇ ਪਏ ਨੇ ਜਗਦੀਪ। ਇਹ ਸੇਮ ਉਹੀ ਰੀਸਾਈਕਲ, ਉਹ ਜਿੱਦਾਂ ਜੋ ਅੱਜ ਤੋਂ ਬਸ 10 ਸਾਲ ਪਹਿਲਾਂ ਜਾਂ ਹੋ ਚੁੱਕੀਆਂ ਨਾ ਚੀਜ਼ਾਂ, ਉਹ ਮੁੜ ਕੇ ਆ ਰਹੀਆਂ। ਬਟ ਆਈਮ ਲਾਈਕ, ਮੈਨੂੰ ਹੁਣ ਕਾਫੀ ਜਦੋਂ ਅਸੀਂ ਘੁੰਮੀ ਫੇਰੀ ਦਾ ਏਦਾਂ ਮਾਲ ਦੇ ਵਿੱਚ ਨਿਆਣੇ ਆ ਮਿਲਦੇ ਆ ਨਾ, ਔਰ ਜਿਨ੍ਹਾਂ ਨੂੰ RV21 ਵੀ ਮਿਲੀ ਆ, obviously I always try to put my focus on the bright side, ਕਿ bright side ਕੀ ਆਪਣੀ, ਠੀਕ ਹੈ। ਹੁਣ ਕਾਫੀ ਲੋਕ ਜਾਗਰੂਕਤਾ ਹੋ ਗਏ ਆ, ਮਾਈਗ੍ਰੈਂਟ ਆਪਣੀ ਕਮਿਊਨਿਟੀ ਜਾਗਰੂਕਤਾ ਹੋ ਗਈ ਆ, ਕਾਫੀ ਮਾਈਗ੍ਰੈਂਟ ਕਮਿਊਨਿਟੀ ਨੂੰ ਪਤਾ ਆ ਕਿ ਕੌਣ ਸੱਚੇ ਔਰ ਕੌਣ ਝੂਠੇ ਆ, ਠੀਕ ਹੈ। PR ਹੋ ਗਈ ਆ, ਔਰ ਉਹ ਕਾਫੀ ਨਿਆਣੇ ਮੋਹਰੇ ਆ ਰਹੇ ਆ, ਕਹਿੰਦੇ ਭਾਈ ਸਾਨੂੰ ਦੱਸੋ, ਅਸੀਂ ਮਦਦ ਕਰਨਾ ਚਾਹੁੰਦੇ ਆ। ਗੁੱਡ, ਵਧੀਆ। ਬਟ I want to seriously say that ਹੁਣ ਟਾਈਮ ਇਦਾਂ ਦਾ ਆ ਗਿਆ ਆ ਕਿ ਸਾਨੂੰ ਕੁਛ ਨਾ ਕੁਛ ਕੋਈ ਚੀਜ਼ ਇਦਾਂ ਦੀ ਲਾਂਚ ਕਰਨੀ ਚਾਹੀਦੀ ਜਿੱਥੇ ਏਕਤਾ ਹੋਵੇ ਮਾਈਗ੍ਰੈਂਟ ਕਮਿਊਨਿਟੀ ਦਾ। ਪਰ ਮੈਂ ਇਹ ਨਹੀਂ ਕਹਿੰਦਾ ਕਿ ਸਿਰਫ ਵੀਜ਼ਾ ਹੋਲਡਰਸ, ਉਹਦੇ ਵਿੱਚ ਸਿਟੀਜ਼ਨਸ ਵੀ ਆਉਣ, ਜਿਨ੍ਹਾਂ ਨੂੰ RV21 ਮਿਲੀ, ਜਿਹੜੇ ਫੇਜ਼ ਕਰ ਚੁੱਕੇ ਆ, ਉਹ ਇਸ ਚੀਜ਼ ਦਾ ਹਿੱਸਾ ਬਣਨ। ਔਰ ਜਿਹੜੇ ਇਹ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੀੜਾ ਹੈ ਨਾ ਐਕਸਪਲੋਇਟੇਸ਼ਨ ਦਾ, ਉਹ ਵੀ 10 ਵਾਰ ਪਹਿਲਾਂ ਸੋਚਣ, ਠੀਕ ਹੈ ਨਾ। ਹੁਣ ਕਾਫੀ ਜਾਣੇ ਦੇ ਸੇ the migrants have a choice, why are they paying the money? ਇਹ ਕੁਐਸਚਨ ਬਹੁਤ ਹੋ ਰਿਹਾ। employers have a choice too, ਹਨਾ। ਮੈਂ ਕਿਹਾ that person, ਕਹਿੰਦੇ ਹੁੰਦੇ ਇੱਕ ਮਰਦੇ ਨੂੰ ਨਾ ਇੱਕ ਸਾਸ ਦੀ ਕੀਮਤ ਵੀ ਲੱਖਾਂ ਅਰਬਾਂ ਕਰੋੜਾਂ ਤੱਕ ਹੁੰਦੀ ਆ। ਜੇ ਕੋਈ ਬੰਦਾ ਮਰਦਾ ਉਹਨੂੰ ਕਹਿ ਦੇਵੇ ਨਾ ਕਿ ਮੈਂ ਤੈਨੂੰ 10 ਸਾਸ ਦੇ ਦੇਵਾਂ, ਬੰਦਾ ਮਰਦੇ ਨੂੰ ਅੱਕ ਚੱਬਣਾ ਪੈਂਦਾ ਭਾਈ। ਉਹ ਬੰਦਾ ਕਹਿੰਦਾ ਕਿ ਮੇਰਾ ਸਾਰਾ ਕੁਝ ਲੈ ਲਓ, ਮੈਨੂੰ 10 ਸਵਾਸ ਦੇ ਦਿਓ ਮੈਨੂੰ ਸਿਰਫ, ਠੀਕ ਆ। ਹੁਣ ਇਹੀ ਸਿਚੁਏਸ਼ਨ ਹੈ। ਜਿਹੜੇ ਸਟਕ ਆਫਸ਼ੋਰ ਮਾਈਗ੍ਰੈਂਟ ਆ, ਉਹ ਵਿਚਾਰੇ ਇੰਨੇ ਗਿਰ ਚੁੱਕੇ ਆ ਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਹੈ ਹੀ ਨਹੀਂ, ਕਿਸੇ ਕੀਮਤ ਤੇ ਹੋਣਾ ਚਾਹੁੰਦੇ ਆ। ਔਰ ਭਾਈ ਮੈਂ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦਾ, ਦੇਖੋ ਅਸੀਂ ਹਰੇਕ EMPLOYER ਨੂੰ ਨਹੀਂ ਮਾੜਾ ਕਹਿ ਰਹੇ, ਬਟ ਜੋ ਇਹ ਕਰ ਰਹੇ ਆ ਨਾ, ਉਹਦੇ ਵਿੱਚ ਜਿਹੜੇ ਚੰਗੇ EMPLOYER ਵੀ ਹੈ ਨਾ, ਉਹ ਵੀ ਟਾਰਗੇਟ ਹੋ ਰਹੇ ਨੇ। ਬਿਲਕੁਲ। ਸੋ ਮਾਈ ਰਿਕੁਐਸਟ, ਆਈ ਐਮ ਰਿਕੁਐਸਟਿੰਗ, ਜਿਹੜੇ ਜੈਨੂਇਨਲੀ ਜਿਹੜੇ ਆਪਣੇ ਮਾਈਗ੍ਰੈਂਟਸ ਕਮਿਊਨਿਟੀ ਨੂੰ ਸਪੋਰਟ ਕਰ ਰਹੀ ਆ ਔਰ ਸੱਦ ਰਹੀ ਆ ਜੈਨੂਇਨਲੀ, ਉਹ ਵੀ ਸਾਡਾ ਸਾਥ ਦੇ। ਬਿਲਕੁਲ, ਠੀਕ ਹੈ ਨਾ। ਮੈਂ ਇੱਕ ਐਗਜ਼ਾਮਪਲ ਇੱਥੇ ਦੇਣਾ ਚਾਹੁੰਦੀ ਹਾਂ ਕਿ ਉਹ ਜਿਹੜੀਆਂ ਸਰਕਾਰ ਦੀਆਂ ਇਮੀਗ੍ਰੇਸ਼ਨ ਪਾਲਿਸੀਜ਼ ਕਰਕੇ ਨੁਕਸਾਨ,
ਮਾਈਗਰੈਂਟਸ ਦਾ ਹੁੰਦਾ ਹੀ ਹੁੰਦਾ, ਜਿਹੜੇ ਚੰਗੇ ਇੰਪਲੋਇਰਸ ਆ ਉਹਨਾਂ ਦਾ ਵੀ ਹੁੰਦਾ। ਇਹਨਾਂ ਨੇ ਹੁਣ ਜਿਹੜਾ ਸਕਿਲਡ ਮਾਈਗਰੈਂਟ ਕੈਟਾਗਰੀ ਰੈਜ਼ੀਡੈਂਸ ਰੀਓਪਨ ਕੀਤਾ ਨਾ, ਉਹਦੇ ਵਿੱਚ ਪੁਆਇੰਟਸ ਜਿਹੜੇ ਵਧਾਏ ਆ 180 ਕਰ ਦਿੱਤੇ। ਦੈਟ ਇਜ਼ ਸੋ ਡੈਟਰੀਮੈਂਟਲ ਕਿ ਉਹ ਆਕਲੈਂਡ ਤੋਂ ਬਾਹਰ ਸਾਰੇ ਭੱਜ ਰਹੇ ਕਿ 30 ਪੁਆਇੰਟਸ ਐਕਸਟਰਾ ਨਾ, ਉਹ 180 ਇੱਦਾਂ ਹੀ ਬਣਦੇ ਆ। ਇੱਕ ਕੇਸ ਜਿਹੜਾ ਕਿ I helped this person to he was my client, ਉਹਦਾ ਵਰਕ ਵੀਜ਼ਾ ਹੋ ਗਿਆ। employer is so nice, ਉਹ ਵੀ ਮੇਰੇ ਕੰਟੈਕਟ 'ਚ ਰਿਹਾ। ਉਸੇ ਇੰਪਲੋਇਰ ਤੋਂ 1-2 ਵਰਕਰ ਹੋਰ ਵੀ ਉਹਨਾਂ ਦੇ ਵੀਜ਼ਾਸ ਲੱਗੇ। ਜਿਹੜਾ ਸਭ ਤੋਂ ਪਹਿਲਾਂ ਵਰਕਰ ਸੀਗਾ ਉਹ ਇੰਪਲੋਇਰ 2-3 ਮਹੀਨੇ ਉਹ ਲੱਗਿਆ ਰਿਹਾ, ਵੀਜ਼ੇ ਨੂੰ ਟਾਈਮ ਲੱਗ ਗਿਆ। ਨਾਓ ਦੈਟ ਵਰਕਰ ਹੈਜ਼ ਰਿਜ਼ਾਈਨਡ ਕਿਉਂਕਿ ਉਹਨੂੰ ਆਕਲੈਂਡ ਤੋਂ ਬਾਹਰ ਜੋਬ ਮਿਲ ਗਈ ਐਂਡ ਦੈਟਸ ਦੀ ਓਨਲੀ ਵੇ ਹੀ ਕੈਨ ਅਪਲਾਈ ਫॉर ਸਕਿਲਡ ਮਾਈਗਰੈਂਟ ਰੈਜ਼ੀਡੈਂਸ। ਸੋ ਉਹ ਵਰਕਰ ਨੂੰ ਵੀ ਨਹੀਂ ਮੈਂ ਬਲੇਮ ਕਰਦੀ ਕਿਉਂਕਿ ਹਰ ਕੋਈ ਇੱਥੇ ਇਹੋ ਇਸੇ ਲਈ ਆਉਂਦੇ ਆ ਮੋਸਟਲੀ ਰੈਜ਼ੀਡੈਂਸ ਕਿ ਅਸੀਂ ਪਰਮਾਨੈਂਟ ਹੋਈਏ। ਪਰ ਉਹ ਇੰਪਲੋਇਰ ਕਹਿੰਦਾ ਕਿ ਉਹ ਮੈਨੂੰ ਇਹ ਪੁੱਛ ਰਿਹਾ ਸੀਗਾ, ਇਜ਼ ਦੇਅਰ ਐਨੀਥਿੰਗ ਆਈ ਕੈਨ ਡੂ ਟੂ ਸਟਾਪ ਹਿਮ ਫਰੋਮ ਲੀਵਿੰਗ, ਕੈਨ ਆਈ ਆਫਰ ਹਿਮ ਮੋਰ ਮਨੀ। ਮੈਂ ਕਿਹਾ ਤੂੰ ਜਿੰਨੇ ਮਰਜ਼ੀ ਵੱਧ ਪੈਸੇ ਦੇ ਲਾ, ਉਹਦਾ ਫੋਕਸ ਰੈਜ਼ੀਡੈਂਸ ਆ, ਉਹਦੇ 30 ਪੁਆਇੰਟ ਜਿਹੜੇ ਆ ਨਾ ਤੂੰ ਆਕਲੈਂਡ 'ਚ ਆਪਣੇ ਬਿਜ਼ਨਸ ਤੋਂ ਉਹਨੂੰ ਨਹੀਂ ਦੇ ਸਕਦਾ। ਐਂਡ ਉਹ ਇੰਪਲੋਇਰ ਵਾਜ਼ ਆਲਮੋਸਟ ਇਨ ਟੀਅਰਸ, ਕਹਿੰਦੇ ਕਿ ਵੀਵ ਡਨ ਆਲ ਦ ਹਾਰਡ ਵਰਕ, ਵੀ ਵੇਟਡ ਸੋ ਲੌਂਗ ਐਂਡ ਹੀ ਇਜ਼ ਸੱਚ ਅ ਗੁੱਡ ਸ਼ੈਫ and now we're going to lose him and we have to start all over again. So ਉਹ ਜਿਹੜੀ ਨੀਤੀ ਹੈ ਸਰਕਾਰ ਦਾ ਜੀ, ਜਿਹੜੀਆਂ ਨੀਤੀਆਂ ਨੇ ਨਾ, that's what's to blame here. ਕਿਉਂਕਿ ਜਿਹੜੇ ਗੁੱਡ ਇੰਪਲੋਇਰਸ ਨੇ, yeah we appreciate them, businesses create jobs, so ਅਸੀਂ ਇਹ ਨਹੀਂ ਕਿ ਅਸੀਂ ਐਂਟੀ ਬਿਜ਼ਨਸ ਆ। ਜਿਹੜੇ ਚੰਗੇ ਇੰਪਲੋਇਰ ਨੇ ਉਹਨਾਂ ਨੂੰ ਵੀ ਨੁਕਸਾਨ ਉਠਾਉਣਾ ਪੈ ਰਿਹਾ ਇਹ ਸਾਰੀ ਚੀਜ਼ ਕਰਕੇ। ਬਿਲਕੁਲ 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 ਬਿਲਕੁਲ। ਔਰ ਨਾਲੇ ਦੇਖੋ ਜੀ, ਅਸੀਂ ਕਾਫੀ ਹੁਣ ਇੱਥੇ ਆਪਣੀ ਜਿੱਦਾਂ ਮਾਈਗਰੈਂਟ ਕਮਿਊਨਿਟੀ ਵੀ ਕਾਫੀ ਐਜੂਕੇਟਡ ਹੋ ਗਈ ਆ, ਸਾਰਿਆਂ ਨੂੰ ਪਤਾ ਕਿ ਕਿੱਥੇ ਕੀ ਕੁਛ ਹੋ ਰਿਹਾ ਹੈ ਨਾ। ਬਟ ਲੋਕ, ਮੈਂ ਤਾਂ ਇਹੀ ਕਹਿੰਦਾ, ਬਾਰ-ਬਾਰ ਕਹਿੰਦਾ ਕਿ ਯਾਰ ਉਹ ਜੇਬਾਂ ਭਰ ਰਹੇ ਆ ਕਿਉਂਕਿ ਅਸੀਂ ਉਹਨਾਂ ਦੀਆਂ ਜੇਬਾਂ ਖੁਦ ਭਰ ਰਹੇ ਆ ਆਪ। ਹੁਣ ਤੁਸੀਂ ਹਾਂ ਹੁਣ ਦੇਖੋ, ਹੁਣ ਓਵਰਸਟੇਜ਼ ਦਾ ਮੈਂ ਤੁਹਾਨੂੰ ਦੱਸ ਦਿੰਦਾ ਹਨਾ, ਓਵਰਸਟੇਜ਼ ਦੇ ਬਾਰੇ ਅੱਜ ਤੱਕ ਕਦੀ ਵੀ ਕੋਈ ਖੁੱਲ ਕੇ ਕੋਈ ਨਹੀਂ ਬਾਹਰ ਆਇਆ, ਕਦੀ ਨਹੀਂ ਆਏ। ਠੀਕ ਹੈ, ਅਸੀਂ ਹਮੇਸ਼ਾ ਕਦੇ ਵੀ ਕੈਂਪੇਨ ਕਰੀ ਦੀ ਆ, ਅਸੀਂ ਨਾਲ ਰੱਖੀ ਦਾ ਇਹ ਮੁੱਦਾ। ਪਰ ਹੁਣ ਦੇਖੋ ਉਹ ਜਿਹੜਾ ਆਪਣਾ ਕਰੰਟ ਪ੍ਰਾਈਮ ਮਿਨਿਸਟਰ ਹੈ ਕ੍ਰਿਸ ਹਿਪਕਿੰਸ, ਉਹਨੇ ਸਟੇਟਮੈਂਟ ਕੀਤੀ ਕਿ ਹੀ ਇਜ਼ ਥਿੰਕਿੰਗ ਸਮਥਿੰਗ ਅਬਾਊਟ ਓਵਰਸਟੇਜ਼। ਹਾਂਜੀ, ਦੇਖੋ ਜੀ ਹੁਣ ਇੰਟਰਵਿਊ ਹੋਣ ਲੱਗ ਪਈਆਂ ਰਾਤੋਂ ਰਾਤ, ਪੋਸਟਾਂ ਪੈਣ ਲੱਗ ਪਈਆਂ ਰਾਤੋਂ ਰਾਤ। ਉਹ ਕਹਿੰਦੇ ਅਸੀਂ ਆਹ ਖਾਤਾ। ਯਾਰ TRP ਲਈ ਤੁਸੀਂ ਲੋਕਾਂ ਦੇ ਜ਼ਮੀਰਾਂ ਨਾਲ ਕਿਉਂ ਖੇਲ ਰਹੇ ਆ ਇੱਥੇ? ਆਈ ਐਮ ਜਸਟ ਸੱਚੀ ਬਹੁਤ ਮਾੜਾ, ਇਹ ਇਟਸ ਡਿਸਗਸਟਿੰਗ ਕਿ ਆਪਣੇ ਚੈਨਲ ਨੂੰ ਵਧਾਉਣ ਲਈ ਤੁਸੀਂ ਮਾਈਗਰੈਂਟਸ ਦੇ ਫੀਲਿੰਗਸ ਨਾਲ ਖੇਲ ਰਹੇ ਆ, ਹਨਾ। ਹੁਣ ਦੀਦੀ ਤੁਹਾਨੂੰ ਵੀ ਯਾਦ ਹੋਣਾ, ਉੱਥੇ ਇੱਕ ਵਾਰ ਜਦੋਂ ਰੀਸੈਂਟਲੀ ਜਦੋਂ ਸਿਟੀ ਦੇ ਵਿੱਚ ਅਸੀਂ ਵਿਜ਼ੂਅਲ ਕਰ ਰਹੇ ਸੀ, ਉੱਥੇ ਇੱਕ ਆਪਣਾ ਭਰਾ ਆਇਆ, ਉਹ ਕਹਿੰਦਾ ਕਿ ਮੈਂ ਜਦੋਂ ਆਫਸ਼ੋਰ ਸਟਕ ਸੀਗਾ, ਪਰ ਜਦੋਂ ਵੀ ਮੈਂ ਲੈਂਡ ਕੀਤਾ ਨਿਊਜ਼ੀਲੈਂਡ ਦੇ ਵਿੱਚ, ਮੇਰੇ ਖੁਦ ਦੇ ਦੋਸਤ ਕਹਿੰਦੇ ਤੇਰਾ ਹੁਣ ਕੀ ਬਣੂ। ਯਾਰ ਅਸੀਂ ਉਹ ਆ ਰਹੇ ਆ, ਉਹਨਾਂ ਨੂੰ ਸਪੋਰਟ ਕਰੋ, ਜਿੱਥੇ ਤੱਕ ਅਸੀਂ ਸਪੋਰਟ ਕਰ ਸਕਦੇ ਕਰਨੀ ਚਾਹੀਦੀ ਆ। ਬਟ ਆਈ ਐਮ ਜਸਟ ਟੋਟਲੀ ਅਗੇਂਸਟ this whatever is happening, but I think we need to prepare, ਜਿੱਦਾਂ ਕੁਛ ਨਾ ਕੁਛ ਸਾਨੂੰ ਕੋਈ ਅਸੀਂ ਕੋਈ ਅਫੀਸ਼ੀਅਲੀ ਕੋਈ ਲਾਂਚ ਕਰੀਏ ਮਾਈਗ੍ਰੈਂਟਸ ਲਈ, ਯੂ ਨੋ, ਕਿਉਂਕਿ ਹਰੇਕ ਪਾਸੇ ਡਿਸਕ੍ਰਿਮੀਨੇਸ਼ਨ ਹੋ ਰਹੀ ਆ। ਹਾਂਜੀ, ਇੱਕ ਓਵਰਸਟੇਆਂ ਨਾਲ ਹੀ ਮੈਂ ਦੱਸਾਂ, ਜਦੋਂ ਓਵਰਸਟੇ ਵਾਲਿਆਂ ਦਾ ਹੱਲ ਹੋ ਗਿਆ, ਉਹਨਾਂ ਨੂੰ ਵੀਜ਼ੇ ਮਿਲ ਗਏ, ਤਾਂ ਇਹ ਜਿਹੜੇ ਐਕਸਪਲੋਇਟੇਸ਼ਨ ਇਹ ਜ਼ਿਆਦਾ ਵਧਣੀ ਆ, ਕਿਉਂਕਿ ਇਹਨਾਂ ਕੋਲ ਆਪਸ਼ਨ ਹੀ ਐਕ੍ਰੈਡੀਟੇਸ਼ਨ ਵੀਜ਼ਾ ਦਾ। ਬਿਲਕੁਲ ਬਿਲਕੁਲ ਬਿਲਕੁਲ, ਇਹ ਵੀ ਇੱਕ ਇਹ ਹੈਗਾ ਪੁਆਇੰਟ ਆਪਣੇ, ਤੇ ਇਹਦੇ ਲਈ ਆਪਾਂ ਨੂੰ ਕੁਛ ਨਾ ਕੁਛ ਕਰਨਾ ਹੀ ਚਾਹੀਦਾ। ਬਿਲਕੁਲ, ਕਿਉਂਕਿ ਇਸ ਵਕਤ ਅਸੀਂ ਉਹ ਐਕ੍ਰੈਡੀਟਡ ਐਮਪਲੋਇਰ ਵਰਕ ਵੀਜ਼ੇ ਵਾਲਿਆਂ ਦੀ ਤੇ ਐਕਸਪਲੋਇਟੇਸ਼ਨ ਦੀ ਗੱਲ ਕਰਦੇ ਹਾਂ, ਪਰ ਜਿਹੜੇ ਓਵਰਸਟੇ ਆ ਉਹਨਾਂ ਦਾ ਸਭ ਤੋਂ ਜ਼ਿਆਦਾ ਸ਼ੋਸ਼ਣ ਹੁੰਦਾ ਆ, ਕਿਉਂਕਿ ਉਹ ਕੋਈ ਆਵਾਜ਼ ਨਹੀਂ ਉਠਾ ਸਕਦੇ, ਉਹ ਆਪਣੇ ਆਪ ਨੂੰ ਹਾਈਲਾਈਟ ਨਹੀਂ ਕਰਨਾ ਚਾਹੁੰਦੇ, ਨਹੀਂ ਕਰ ਸਕਦੇ ਸਿਸਟਮ 'ਚ, ਦਿਲ ਗੈਟ ਡਿਪੋਰਟਡ। ਸੋ ਉਹਨਾਂ ਦਾ ਤਾਂ ਸਭ ਤੋਂ ਜ਼ਿਆਦਾ ਸ਼ੋਸ਼ਣ ਆ ਜਿਹੜੇ ਓਵਰਸਟੇਅਰਸ ਨੇ। ਤੁਹਾਡੀ ਗੱਲ ਠੀਕ ਹੈ ਜਗਦੀਪ, ਜਦੋਂ ਉਹਨਾਂ ਦਾ ਕੰਮ ਬਣ ਗਿਆ ਫਿਰ ਇਹੋ ਇੱਕੋ ਹੀ ਗਰੁੱਪ ਰਹਿ ਜਾਣਾ ਆ, ਜਾਂ ਸਟੂਡੈਂਟਸ ਨੇ ਜਿਹੜੇ ਉਹਨਾਂ ਦਾ ਸਟੂਡੈਂਟਸ ਤਾਂ ਆ ਨਹੀਂ ਰਹੇ ਹੁਣ, ਨਿਊਜ਼ੀਲੈਂਡ ਨੂੰ ਕੋਈ ਮੂੰਹ ਨਹੀਂ ਕਰ ਰਿਹਾ, ਨਹੀਂ ਆ ਰਹੇ, ਬਿਲਕੁਲ ਬਿਲਕੁਲ, ਬਹੁਤ ਘੱਟ ਨਹੀਂ। ਵੈਸੇ ਵੀ ਅਗਲੇ ਜਿਹੜਾ ਇਹ ਸਕਿਲਡ ਮਾਈਗਰੈਂਟ ਕੈਟਾਗਰੀ ਰੈਜ਼ੀਡੈਂਸ ਨੂੰ ਚੇਂਜ ਕਰਕੇ ਉਹ ਜਿਹੜਾ 6 ਪੁਆਇੰਟਸ ਵਾਲਾ ਸਿਸਟਮ ਕਰਨਾ ਚਾਹੁੰਦੇ ਆ, ਉਹਦੇ ਵਿੱਚ ਜਿਨ੍ਹਾਂ ਦੀ ਵੀ ਉਹ ਸਟੱਡੀ ਲੈਵਲ 7 ਬੈਚਲਰ ਡਿਗਰੀ ਤੋਂ ਥੱਲੇ ਹੋਏਗੀ ਉਹਨਾਂ ਨੂੰ ਕੋਈ ਪੁਆਇੰਟ ਨਹੀਂ ਮਿਲਣਾ। ਸੋ ਇਸ ਕਰਕੇ ਉਹ ਸਟੂਡੈਂਟਸ ਜਿਹੜੇ ਆਉਣੇ ਨੇ ਉਹ ਟੂ ਲਾਰਜ ਐਕਸਟੈਂਟ ਉਹ
ਹਾਇਰ ਸਟੱਡੀਜ਼ ਵਾਲੇ ਪਹਿਲਾਂ ਹੀ ਥੋੜੇ ਜ਼ਿਆਦਾ ਅਵੇਅਰ ਹਾਇਰ ਸਟੱਡੀ ਵਾਲੇ ਆਉਣਗੇ ਜੀ, ਇਹਨਾਂ ਨੇ ਫੀਸਾਂ ਵਧਾਤੀਆਂ, FTS ਵਧਾਤਾ, ਕਿੰਨਾ ਖਰਚਾ ਪਹਿਲਾਂ ਹੀ ਵੱਧ ਚੁੱਕਾ ਤਾਂ ਹਾਂ ਉਹ ਜ਼ਿਆਦਾ ਅਵੇਅਰ ਨੇ, ਉਹਨਾਂ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਵੀ ਥੋੜੀ ਜ਼ਿਆਦਾ ਸਟਰੋਂਗ ਹੈ, ਉਹਨਾਂ ਦਾ ਸ਼ੋਸ਼ਣ ਕਰਨਾ ਇੰਨਾ ਸੌਖਾ ਕੰਮ ਨਹੀਂ ਹੈ ਉਹ ਵਾਲੇ ਸਟੂਡੈਂਟਸ ਦਾ। ਹਾਂਜੀ ਹਾਂ, ਐਕਚੁਅਲੀ ਮੈਂ ਸ਼ੇਰ ਸਿੰਘ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ, ਹਾਂਜੀ ਮੈਂ ਉਸੇ ਸਿਰਫ ਆਪਣੇ ਜਿਹੜੇ ਪ੍ਰਵਾਸੀ ਕੰਮ ਇਹਨਾਂ ਨੂੰ ਅਗਾਹ ਕਰਨ ਵਾਸਤੇ ਮੈਂ ਗੱਲ ਕਰਨੀ ਚਾਹੁੰਦਾ ਕਿ ਅੱਜ ਤੋਂ ਕੁਛ ਦਿਨ ਪਹਿਲਾਂ ਅਖਬਾਰ ਦੇ ਵਿੱਚ ਖਬਰ ਲਾਈ ਗਈ ਹੈ, ਇੱਕ ਪੰਜਾਬੀ ਅਖਬਾਰ ਦੇ ਵਿੱਚ, ਜਿਹਦੇ ਵਿੱਚ ਇਹੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜਾ ਇਹ ਐਕ੍ਰੈਡਿਟਡ ਵਰਕ ਵੀਜ਼ਾ ਦਾ ਲੋਕਾਂ ਦਾ ਕਿਵੇਂ ਸ਼ੋਸ਼ਣ ਹੋ ਰਿਹਾ, ਕਿਵੇਂ ਉਹਨਾਂ ਕੋਲੋਂ ਪੈਸੇ ਲਏ ਜਾ ਰਹੇ ਆ। ਅਸੀਂ ਸਾਥੀਓ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਗਰੁੱਪ ਆ ਜਿਹੜੀ ਇਹ ਖਬਰ ਲਾ ਰਿਹਾ ਹੈ, ਇਹ ਖੁਦ ਉਸ ਲੁੱਟ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਸ਼ਾਮਲ ਆ। ਇਸ ਗਰੁੱਪ ਦੇ ਵਿੱਚੋਂ ਕਈ ਸਾਰੇ ਲੋਕ ਨੇ ਜਿਹੜੇ ਉਹ ਬਹੁਤ ਵੱਡੇ ਵੱਡੇ ਜਿਹੜੇ ਫਾਈਨ ਭਰ ਚੁੱਕੇ ਨੇ, ਔਰ ਇਹੀ ਅਖਬਾਰ ਜਿਹੜੀ ਹੈ ਇਹ ਜਿਹੜੇ ਲੁੱਟੂ ਲਾਣੇ ਨੂੰ ਉਹ ਜਸਟੀਫਾਈ ਕਰਦੇ ਨੇ ਆਪਣੀ ਲੁੱਟ ਨੂੰ। ਬਾਅਦ ਦੇ ਵਿੱਚ ਉਹਨਾਂ ਦੀ ਇੱਕ ਸੱਜਣ ਨੇ ਵੀਡੀਓ ਵੀ ਪਾਈ ਸੀ, ਉਹ ਤੁਸੀਂ ਉਹ ਧਿਆਨ ਦੇ ਨਾਲ ਉਹਦੀ ਜੇ ਤੁਸੀਂ ਗੱਲਬਾਤ ਸੁਣੋ ਤੇ ਉਹ ਸਾਰੀ ਗੱਲਬਾਤ ਨੂੰ ਉਹ ਐਕਚੁਅਲੀ ਜਿਹੜਾ 25-30 ਲੱਖ ਤੁਸੀਂ ਦੇ ਕੇ ਉਹਨੂੰ ਜਸਟੀਫਾਈ ਕਰ ਰਿਹਾ ਆ। ਸੋ ਬੇਸਿਕਲੀ ਇਹਨਾਂ ਦਾ ਇਹ ਜਿਹੜਾ ਲਾਣਾ ਆ, ਇਹਨਾਂ ਦਾ ਇਸ ਲੁੱਟ ਨੂੰ ਲੋਕਾਂ ਦੇ ਵਿੱਚ ਇਹ ਖਬਰ ਪਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਉਹਨਾਂ ਕੋਲ ਨਾ ਜਾਓ, ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਲੁੱਟਾਂਗੇ, ਨਾਰਮਲਾਈਜ਼ ਵੀ ਕਰਦੇ ਆ ਨਾ ਚੀਜ਼। ਸੋ ਇਹ ਵੀ ਇੱਕ ਇਹਨਾਂ ਦੇ ਵਿੱਚੋਂ ਵੀ ਸਾਨੂੰ ਬਹੁਤ, ਇਹਨਾਂ ਲੋਕਾਂ ਦੇ ਵਿੱਚੋਂ ਖਬਰਦਾਰ ਸਾਨੂੰ ਰਹਿਣਾ ਪਿਆ, ਜਿਹੜੇ ਇਹ ਕਮਿਊਨਿਟੀ ਦੇ ਚੌਧਰੀ ਬਣੇ ਹੋਏ ਨੇ। ਇਹ ਇੱਕ ਤਰ੍ਹਾਂ ਦਾ ਪੂਰਾ ਇਹ ਲੁੱਟੂ ਜਿਹੜਾ ਲਾਣਾ ਗਰੁੱਪ ਆ, ਇਹ ਰੈਕਟ ਵਾ ਇਹਨਾਂ ਦਾ ਬਹੁਤ ਵੱਡਾ, ਇੱਕ ਇਕੱਠੇ ਹੋ ਕੇ ਲੋਕਾਂ ਨੂੰ ਲੁੱਟਦੇ ਨੇ। ਹਾਂਜੀ, ਮੈਂ ਭਾਈ ਮੈਂ ਲਿਖਤੀ ਰੂਪ ਚ ਦੇਣ ਨੂੰ ਤਿਆਰ ਆ ਕਿ ਇਹ ਜਿਹੜੀ ਗਰੁੱਪ ਹੈਗੀ ਆ, ਇਹਨਾਂ ਨੇ ਤਾਂ ਜਦੋਂ ਬਾਰਡਰਸ ਬੰਦ ਹੋਏ ਸੀ ਨਾ, ਇਹਨਾਂ ਨੇ ਉਦਣ ਤੋਂ ਹੀ ਪਲੈਨਿੰਗ ਸ਼ੁਰੂ ਕਰਤੀ ਆ ਕਿ ਕਿੱਦਾਂ ਨਿਆਣਿਆਂ ਨੇ ਇਹਨਾਂ ਨੇ ਸਫਰ ਹੋਣਾ ਆ। ਤਾਂ ਔਰ ਜਦੋਂ, ਕਿਉਂਕਿ ਓਬਵੀਅਸਲੀ ਹੁਣ ਬਹੁਤ ਬਿਹਾਈਂਡ ਦ ਸੀਨਸ ਬਹੁਤ ਕੁਝ ਹੋ ਰਿਹਾ, ਲੈਟਰ ਲਿਖ ਕੇ ਜਾ ਰਹੇ ਆ ਸਰਕਾਰ ਨੂੰ ਕਿ ਤੁਸੀਂ ਓਵਰਸਟੇਜ਼ ਨੂੰ ਨਾ ਪੱਕੇ ਕਰੋ। ਲੈਟਰ ਲਿਖ ਕੇ ਗਏ ਸੀਗੇ ਕਿ ਜਿਹੜੇ ਆਫਸ਼ੋਰ ਮਾਈਗ੍ਰੈਂਟ ਆ ਉਹਨਾਂ ਨੂੰ ਸਟਕ ਹੀ ਰਹਿਣ ਦਿਓ, ਉਹਨਾਂ ਨੂੰ ਇੰਨਾ ਕਿ ਉਹ ਕਹਿੰਦੇ ਹੁੰਦੇ ਨਾ, ਇੰਨਾ ਸਟਰਗਲ ਦੇ ਵਿੱਚ ਉਹਨਾਂ ਨੂੰ ਫਸਾ ਦਿਓ ਕਿ ਉਹ ਨਾ ਚਾਹ ਕਰ ਵੀ ਨਾ ਸਾਨੂੰ ਪੈਸੇ ਬਾਅਦ ਚ ਸਾਡੀਆਂ ਜੇਬਾਂ ਭਰਨ, ਕਿ ਇੱਕ ਹੀ ਆਪਸ਼ਨ ਬਚੇ ਕਿ ਸਾਨੂੰ ਪੈਸੇ ਦੇਣ ਤਾਂ ਇਹ ਆਣ, ਹੈਨਾ। ਮੈਨੂੰ ਇੱਕ ਵਾਰ ਕਿਹਾ ਗਿਆ ਸੀ, ਲੈ ਜਿੰਨੇ ਮਰਜ਼ੀ ਕਹੂੰਗਾ ਸ਼ੇਰਿਆ ਸੱਦਾਂਗੇ ਅਸੀਂ, ਨਾਲੇ ਹੈਲਪ ਕਰਾਂਗੇ। ਯਾਰ ਤੁਸੀਂ ਬੰਦਿਆਂ ਤੋਂ $50,000 $30,000 ਲੈ ਰਹੇ ਆ, ਔਰ ਤੁਸੀਂ ਇਸ ਚੀਜ਼ ਨੂੰ ਹੈਲਪ ਕਹਿ ਰਹੇ ਯਾਰ। ਹਾਂ ਬਿਲਕੁਲ ਗਲਤ। ਬਿਲਕੁਲ ਆਪਣੇ ਸ਼ੇਰ ਸਿੰਘ ਇਹਨਾਂ ਦੇ ਗਰੁੱਪ ਦਾ ਬੰਦਾ ਜਿਹੜਾ ਖਾਸ ਹੈ ਇਹਨਾਂ ਦਾ, ਉਹ TV ਸਟੇਸ਼ਨ ਦੇ ਉੱਪਰ ਕੀ ਕਹਿ ਰਿਹਾ ਸੀਗਾ ਵੀ ਬਾਉਂਡ ਇਹਨਾਂ ਨੂੰ ਕਰੋ, ਜਿਹੜੇ ਇਦਾਂ ਛੱਡ ਕੇ ਜਾਣਾ ਕੰਮ ਨੂੰ। ਇੱਕ EMPLOYE ਨੇ ਜਿਹੜੇ ਨੌਕਰੀ ਦਿੱਤੀ ਹੈ ਉਹਦੇ ਨਾਲ ਰੈਜ਼ੀਡੈਂਸ ਮਿਲਣ ਤੋਂ ਬਾਅਦ ਵੀ ਸਰਕਾਰ ਕੰਸੀਡਰ ਕਰੂਗੀ ਕਿ 2-3 ਸਾਲ ਲਈ ਉਹਨਾਂ ਨੂੰ EMPLOYER ਨਾਲ ਬੌਂਡਡ ਰੱਖਿਆ ਜਾਵੇ। ਬੌਂਡਡ ਰੱਖੋ ਕਿ 2 ਸਾਲ ਇੱਕ ਛੱਡ ਕੇ ਨਾ ਜਾਣ। ਇਹ ਯਾਰ ਮੈਨੂੰ ਤਾਂ ਇਹ ਹੈਰਾਨ, ਸਮਝ ਨਹੀਂ ਲੱਗਦੀ ਕਿ ਕਿਉਂ। ਔਰ ਤਦੇ ਹੀ ਮੈਂ ਬਾਰ-ਬਾਰ ਇਹੀ ਕਹਿ ਰਿਹਾ ਕਿ ਆਪਣੇ ਹੁਣ ਪਤਾ, ਹੁਣ ਕਿਸੇ ਨੂੰ I don't think we need to tell anyone, ਸਾਰਿਆਂ ਨੂੰ ਪਤਾ ਆ ਕਿ ਸੱਚ ਕੀ ਆ, ਸਾਰਿਆਂ ਨੂੰ ਪਤਾ ਆ ਕਿ ਇਹ ਕਰਦੇ ਕੀ ਆ। ਬਟ ਹੁਣ ਰਜਿਸਟਰ ਮੈਂ ਉਹੀ ਬਾਰ-ਬਾਰ ਰਿਪੀਟ ਕਰੀ ਜਾਂਦਾ ਕਿ ਸਾਨੂੰ ਕੁਛ ਏਦਾਂ ਦੀ ਚੀਜ਼ ਰਜਿਸਟਰ ਕਰਨੀ ਚਾਹੀਦੀ ਜਿੱਥੇ ਪਤਾ ਲੱਗੇ ਕਿ ਵਾਕਿਆ ਜਿਹੜੀ ਮਾਈਗ੍ਰੈਂਟ ਕਮਿਊਨਿਟੀ ਜਿਹੜੀ ਸਫਰ ਹੋ ਚੁੱਕੀ ਆ, ਉਹ ਇੱਕ ਹੋ ਚੁੱਕੇ ਆ। ਬੇਸ਼ੱਕ ਉਹਨਾਂ ਨੂੰ ਕੁਛ ਨਾ ਕਰਨਾ ਪਵੇ, ਸਾਡੀ ਯੂਨਿਟੀ ਇੰਨੀ ਭੱਜੀ ਹੈ ਕਿ ਨੰਬਰਸ ਨੀਡ ਟੂ ਟਾਕ ਕਿ ਹਾਂ ਵੀ ਇਸ ਸੰਸਥਾ ਕੋਲ ਇੰਨੇ ਬੰਦੇ ਹੈਗੇ ਆ। ਬਿਲਕੁਲ ਠੀਕ ਹੈ ਨਾ, 10,000 ਬੰਦਾ ਖੜਾ ਨਾਲ, ਠੀਕ ਹੈ ਨਾ, ਉਹਦੇ ਵਿੱਚ ਏਦਾਂ ਹੋਣੀ ਕਿ ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਇੱਕ ਵਧੀਆ ਮਿਲ ਜਾਣੀ ਮਾਈਗ੍ਰੈਂਟ ਕਮਿਊਨਿਟੀ ਨੂੰ, ਜੋ ਕਰੰਟ ਮਾਈਗ੍ਰੈਂਟ ਕਮਿਊਨਿਟੀ ਉਹਨੂੰ ਮਿਲ ਜਾਣੀ, ਜਿਹੜੇ ਆਉਣ ਵਾਲੇ ਆ ਉਹਨਾਂ ਨੂੰ ਮਿਲ ਜਾਣੀ ਹੈ। ਬਿਲਕੁਲ ਇਹਦੇ ਵਿੱਚ ਸ਼ੇਰ ਸਿੰਘ ਮੈਂ ਐਡ ਕਰਨੀ ਚਾਹੁੰਦਾ, ਇਹ ਸਾਨੂੰ ਬੜਾ ਮਾਣ ਆ, ਜਗਦੀਪ ਸਿੰਘ ਆ ਸਾਡੇ ਇੱਕ ਟੁਰੰਗਾ ਦੇ ਵਿੱਚ ਨੇ, ਹੋਰ ਸਾਥੀ ਨੇ ਵੈਲਿੰਗਟਨ ਦੇ ਵਿੱਚ ਨੇ। ਸੋ ਇਹ ਜਿਹੜਾ ਸਾਡੇ ਕੋਲ ਨਵਾਂ ਜਿਹੜਾ ਸਾਡਾ ਨੌਜਵਾਨਾਂ ਦਾ ਪੂਲ ਆ ਰਿਹਾ ਹੈ। ਬਿਲਕੁਲ ਸ਼ੇਰ ਸਿੰਘ ਤੁਹਾਡੀ ਗੱਲ ਸਹੀ ਹੈ ਕਿ ਜਿਸ ਚੀਜ਼ ਵੱਲ ਤੁਸੀਂ ਇਸ਼ਾਰਾ ਕਰ ਰਹੇ ਹੋ ਕਿ ਸਾਨੂੰ ਬਕਾਇਦਾ ਜਿਹੜੀ ਪ੍ਰਵਾਸੀ ਕਾਮਿਆਂ ਦੀ ਯੂਨੀਅਨ ਜਿਹੜੀ ਬਣਾਉਣ ਦੀ ਇੱਥੇ ਸਖਤ ਲੋੜ ਵਾ, ਔਰ ਬਿਲਕੁਲ ਅਸੀਂ ਉਹਦੇ ਵੱਲ ਕੰਮ ਕਰ ਰਹੇ ਹਾਂ, ਕਿਉਂਕਿ ਅਦਰਵਾਈਜ਼ ਇਹਨਾਂ ਨੇ ਇਹਨਾਂ ਚੀਜ਼ਾਂ ਤੋਂ ਨਹੀਂ ਟੰਗਣਾ। ਮੈਂ ਵੈਸੇ
ਜਿਹੜੀ ਮੈਂ ਗੱਲ ਦੋਸਤੋ ਮੈਂ ਹਮੇਸ਼ਾ ਕਰਦਾ ਹੁੰਦਾ, ਇਹ ਮੇਰੀ ਗੱਲ ਉਹਨਾਂ ਵਾਸਤੇ ਆ ਜਿਹੜੀ ਹੀ ਲੁੱਟ ਕਰ ਰਹੇ ਆ। ਇਹ ਪਤਾ ਨਹੀਂ, ਇਹ ਗੱਲ ਅਸੀਂ ਆਪਣੇ ਮਾਧਿਅਮ ਤੋਂ ਬਹੁਤ ਵਾਰੀ ਕਰ ਚੁੱਕੇ ਹਾਂ। ਮੈਂ ਇਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਭਰਾਵੋ, ਤੁਸੀਂ ਇਸ ਮੁਲਕ ਦੇ ਵਿੱਚ ਮਾਈਗਰੇਟ ਹੋਏ ਹੋ, ਜਿਹੜੇ ਤੁਸੀਂ ਲੁੱਟੂ ਲਾਣਾ ਜਿਹੜਾ ਤੁਸੀਂ ਮਾਈਗਰੇਟ ਹੋਏ ਹੋ, ਤੁਸੀਂ ਇਸ ਕਰਕੇ ਮਾਈਗਰੇਟ ਹੋਏ ਹੋ ਕਿਉਂਕਿ ਭਾਰਤ ਦਾ ਜਿਹੜਾ ਸਿਸਟਮ ਗੰਦਾ ਸਿਸਟਮ ਆ, ਉੱਥੇ ਲੁੱਟ ਖਸੁੱਟ ਦਾ ਸਿਸਟਮ ਆ, ਤੁਹਾਨੂੰ ਨੌਕਰੀਆਂ ਨਹੀਂ ਹੈ, ਤੁਹਾਨੂੰ ਜਿਹੜਾ ਤੁਸੀਂ ਕੰਮ ਕਰਦੇ ਉਹਦੇ ਵਾਜਬ ਜਿਹੜਾ ਤੁਹਾਨੂੰ ਵੇਤਨ ਨਹੀਂ ਦਿੱਤਾ ਜਾਂਦਾ, ਕੋਈ ਢੰਗ ਤਰੀਕੇ ਨਾਲ ਬਿਊਰੋਕ੍ਰੇਸੀ ਨਹੀਂ ਕੰਮ ਕਰਦੀ ਚੰਗੇ ਤਰੀਕੇ ਨਾਲ, ਤੁਸੀਂ ਉਹਨਾਂ ਹਾਲਤਾਂ ਨੂੰ ਛੱਡ ਕੇ ਤੁਸੀਂ ਇਸ ਮੁਲਕ ਦੇ ਵਿੱਚ ਚੰਗੀ ਜ਼ਿੰਦਗੀ ਜਿਹੜੀ ਤੁਸੀਂ ਬਤੀਤ ਕਰਨਾ ਚਾਹੁੰਦੇ ਹੋ, ਪਰ ਤੁਸੀਂ ਇੱਥੇ ਆ ਕੇ ਬਿਲਕੁਲ ਉਹ ਜਿਹੜੀਆਂ ਸੜੀਆਂ ਤੁਹਾਡੀਆਂ ਕਦਰਾਂ ਕੀਮਤਾਂ ਨੇ, ਉਹ ਤੁਸੀਂ ਇੱਥੇ ਆ ਕੇ ਤੁਸੀਂ ਉਹਨਾਂ ਨੂੰ ਵਰਤਦੇ ਹੋ। ਇਹ ਬਿਲਕੁਲ ਗਲਤ ਹੈ। ਔਰ ਤੁਹਾਡੀ ਤੁਹਾਡੇ ਜਿਹੜੇ ਬੱਚੇ ਨੇ ਜਿਨ੍ਹਾਂ ਨੇ ਇੱਥੇ ਪੈਦਾ ਹੋਣਾ, ਤੁਸੀਂ ਉਹਨਾਂ ਦੇ ਰਾਹ ਦੇ ਵਿੱਚ ਤੁਸੀਂ ਕੰਡੇ ਬੀਜ ਰਹੇ ਹੋ ਸਿਸਟਮ ਨੂੰ ਗੰਧਲਾ ਕਰਕੇ। ਸੋ ਬੇਨਤੀ ਆ ਕਿ ਇਹੋ ਜਿਹੀਆਂ ਹਰਕਤਾਂ ਤੁਸੀਂ ਕਰਨੋਂ ਹਟ ਜਾਓ। ਔਰ ਇਹ ਬਿਲਕੁਲ ਇਸ ਮੁਲਕ ਦੇ ਭਵਿੱਖ ਵਾਸਤੇ ਇਹ ਬਿਲਕੁਲ ਚੰਗਾ ਨਹੀਂ ਹੋਏਗਾ। ਤੁਹਾਡੇ ਹੀ ਜਿਹੜੇ ਆਉਣ ਵਾਲੇ ਬੱਚੇ ਨੇ ਉਹ ਤੁਹਾਨੂੰ ਮਾਫ਼ ਨਹੀਂ ਕਰਨਗੇ ਕਿ ਮੇਰਾ ਮਾਂ ਅਤੇ ਬਾਪ ਇਹੋ ਜਿਹਾ ਧੰਦਿਆਂ ਦੇ ਵਿੱਚ ਇਨਵੋਲਵ ਸੀਗਾ। ਸੋ ਪਲੀਜ਼ ਇਹਨਾਂ ਹਰਕਤਾਂ ਤੋਂ ਹਟ ਜਾਓ ਤੁਸੀਂ ਜੀ। ਹਾਂਜੀ ਬਿਲਕੁਲ ਜੀ। ਉਹ ਤਾਂ ਭਾਈ ਤੁਸੀਂ ਆਈ ਟੋਟਲੀ ਅਗਰੀ ਵਿਦ ਵਾਟ ਯੂ ਆਰ ਸੇਇੰਗ, ਬਿਲਕੁਲ ਸਹੀ ਕਿਹਾ ਜੋ ਵੀ ਤੁਸੀਂ ਕਿਹਾ, ਹੈ ਨਾ। ਪਰ ਮੈਂ ਉਹੀ ਬਾਰ-ਬਾਰ ਮੈਨੂੰ ਜਿੱਦਾਂ ਹੀ ਅਸੀਂ, ਕਿਉਂਕਿ ਅਸੀਂ ਕੋਈ ਉਹ ਤਾਂ ਹੈ ਨਹੀਂ, ਸਾਈਡ ਕਿਕਸ ਤਾਂ ਹੈ ਨਹੀਂ, ਠੀਕ ਹੈ ਨਾ। ਹੁਣ ਅਸੀਂ ਦੀਦੀ ਤੁਹਾਨੂੰ ਯਾਦ ਹੋਣਾ, ਤੁਸੀਂ ਇਹ ਚੀਜ਼ ਪ੍ਰੈਡਿਕਟ ਪਹਿਲਾਂ ਹੀ ਕਰ ਚੁੱਕੇ ਸੀਗੇ। ਜਦੋਂ ਇਹ ਵੀਜ਼ਾ ਨਿਕਲਿਆ ਸੀ, ਅਸੀਂ ਇਹ ਚੀਜ਼ ਪ੍ਰੈਡਿਕਟ ਕਰਤੀ ਸੀਗੀ ਕਿ ਆਹ ਕੰਮ ਹੋਣਾ ਆ, ਹੈ ਨਾ। ਔਰ on top of that, the government need to consider, government need to think ਕਿ ਜਦੋਂ ਇਹ ਸਰਕਾਰ ਆਈ ਸੀਗੀ, ਆਉਣ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਇੱਕ ਵਾਅਦਾ ਦਿੱਤਾ ਸੀਗਾ ਕਿ ਅਸੀਂ ਐਕਸਪਲੋਇਟੇਸ਼ਨ ਜੜੋਂ ਕੱਢਾਂਗੇ। ਬਿਲਕੁਲ ਠੀਕ ਹੈ। ਜੜੋਂ ਕੱਢਣ ਦਾ ਮਤਲਬ ਹੁੰਦਾ ਕਿ ਪੂਰਾ ਪੱਟ ਦੋ, ਪਰ ਇਹਨਾਂ ਨੇ ਕੀ ਕੀਤਾ, ਜੜੋਂ ਉਹ ਕੱਢਤਾ ਪਰ ਇੱਕ ਬੀਜ ਹੋਰ ਬੀਜਤਾ ਇਹਨਾਂ ਨੇ, ਠੀਕ ਹੈ ਨਾ। ਔਰ ਇਹਦੇ ਵਿੱਚ ਖਤਰਾ ਸਭ ਤੋਂ ਵੱਡਾ ਇਸ ਗੱਲ ਦਾ ਨਾ, ਜਿਹੜਾ ਸਭ ਤੋਂ ਵੱਡਾ ਖਤਰਾ ਇਸ ਚੀਜ਼ ਦਾ ਕਿ ਜਿਹੜੀ ਡਿਪਰੈਸ਼ਨ ਆ ਨਾ, ਜਿਹੜੇ ਆਪਣੇ ਬੱਚੇ ਇੰਡੀਆ ਦੇ ਵਿੱਚ ਸਟਕ ਨੇ, ਜਿਨ੍ਹਾਂ ਦਾ ਕੋਲ ਕੋਈ ਹੋਰ ਆਪਸ਼ਨ ਹੈ ਨਹੀਂ, ਜਿਹੜੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ, ਉਹਨਾਂ ਨੇ ਕੁਛ ਨਹੀਂ ਅੱਗਾ ਪਿੱਛਾ ਸੋਚਣਾ। ਉਹਨਾਂ ਨੇ ਕਹਿਣਾ ਚੱਲ ਠੀਕ ਹੈ, ਕੋਈ ਨਾ, ਅਸੀਂ ਜਾ ਕੇ 30,000 ਲਾ ਦੇਵਾਂਗੇ, ਅਸੀਂ ਬਸ ਪਹੁੰਚ ਜਾਈਏ, ਕਿਉਂਕਿ ਉਹ ਭਾਈ ਇੰਨਾ ਡੁੱਬ ਚੁੱਕੇ ਆ ਨਾ, ਉਹਨਾਂ ਕੋਲ ਕੋਈ ਹੋਰ ਆਪਸ਼ਨ ਹੈ ਨਹੀਂ। ਔਰ ਕਰੰਟ ਸਿਚੁਏਸ਼ਨ ਇਦਾਂ ਦੀ ਹੈ ਕਿ ਨਿਊਜ਼ੀਲੈਂਡ ਨੂੰ ਤੁਸੀਂ ਦੇਖ ਲਓ ਕਿ ਕਿਤੇ ਵੀ ਤੁਸੀਂ ਇੱਥੇ ਅੱਜ ਮਹਿੰਗਾਈ ਕਿੰਨੀ ਆ, ਕਦੋਂ ਨਿਆਣਾ ਉਹ ਆਊਗਾ, ਕਿੱਥੇ ਪਹਿਲਾਂ ਜੌਬ ਲੱਭੂਗਾ। ਔਰ ਆਬਵੀਅਸਲੀ ਜੌਬ ਇਦਾਂ ਦੀ ਉਹਨਾਂ ਨੂੰ ਲੱਭਣੀ ਹੈ ਜਿੱਥੇ ਜਿਨ੍ਹਾਂ ਨੇ 30,000 ਚਾਰਜ ਹੀ ਕਰ ਲਿਆ ਬੰਦੇ ਨੂੰ ਸੱਦਣ ਨੂੰ, ਉੱਥੇ ਮਿਨੀਮਮ ਵੇਜ ਤਾਂ ਮਿਲਣ ਨਹੀਂ ਲੱਗਾ, ਠੀਕ ਹੈ। ਉਹ ਜਿਹੜਾ ਵੇਜ ਆਉਣਾ, ਉਹਦੇ ਨਾਲ ਮਸਾਂ ਇਹਨਾਂ ਦੇ ਰੈਂਟ ਹੀ ਨਿਕਲਣੇ ਆ। ਬਿਲਕੁਲ, ਇਹ ਗੱਲ ਅਸੀਂ ਕਰ ਚੁੱਕੇ ਪਹਿਲਾਂ। ਹਾਂਜੀ, ਰੈਂਟ ਨਿਕਲਣੇ, ਤਾਂ ਰੈਂਟ ਨਿਕਲਣ ਤੋਂ ਬਾਅਦ ਚ ਉਹ ਜਿਹੜਾ 30,000 ਪਤਾ ਨਹੀਂ ਵਿਚਾਰੇ ਜ਼ਮੀਨਾਂ ਗਿਰਵੀ ਰੱਖ ਕੇ ਆਉਗੇ ਜਾਂ ਕਿਸੇ ਤੋਂ ਉਧਾਰ ਲੈ ਕੇ ਆਉਗੇ, ਉਹ ਕਦੋਂ ਲਾਉਗੇ? ਇਹ ਤਾਂ ਹੋਰ ਡਿਪਰੈਸ਼ਨ ਚ ਚਲ ਜਾਣਾ ਨਿਆਣਿਆਂ ਨੂੰ। ਸੋ ਮੇਰੇ ਖਿਆਲ ਆਪਣੀ ਅਨੂ ਜੀ ਲਗਭਗ ਗੱਲ ਹੋ ਚੁੱਕੀ ਹੈ। ਇੱਕ ਲਾਸਟ ਪੁਆਇੰਟ ਜੀ, ਜੇ ਖਾਸ ਕਰਕੇ ਉਹਨਾਂ ਲਈ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਜਿਹੜੀ ਲੇਬਰ ਪਾਰਟੀ ਜਾਂ ਲੇਬਰ ਸਰਕਾਰ ਹੈ, ਇਹ ਯੂਨੀਅਨਸ ਕੰਟਰੋਲ ਕਰਦੀਆਂ ਨੇ, ਉਹਨਾਂ ਲਈ ਮੈਂ ਇੱਕ ਪੁਆਇੰਟ ਰੱਖਣਾ ਚਾਹੁੰਦੀ ਹਾਂ। ਇਹ ਅਕ੍ਰੈਡਿਟਡ EMPLOYER ਵਰਕ ਵੀਜ਼ਾ ਦਾ ਜਦੋਂ ਪਹਿਲੇ ਪ੍ਰਪੋਜ਼ਲ ਜਨਤਕ ਕੀਤਾ ਗਿਆ ਸੀਗਾ 2-2.5 ਸਾਲ ਪਹਿਲਾਂ, ਉਹਦੇ ਵਿੱਚ ਇੱਕ ਕਲੌਜ਼ ਸੀ ਕਿ ਜਿਹੜਾ ਉਹ ਅਕ੍ਰੈਡਿਟੇਸ਼ਨ ਦਾ ਪ੍ਰੋਸੈਸ ਆ, ਉਹ ਇਮੀਗ੍ਰੇਸ਼ਨ ਨਿਊਜ਼ੀਲੈਂਡ ਜਿਹੜੀ ਆ ਉਹ ਯੂਨੀਅਨਸ ਨੂੰ ਕੰਸਲਟ ਕਰੂਗੀ, ਉਸ ਸੈਕਟਰ ਦੀ ਯੂਨੀਅਨ ਨੂੰ, ਉਹ ਅਕ੍ਰੈਡਿਟੇਸ਼ਨ ਅਪਰੂਵ ਕਰਨ ਤੋਂ ਪਹਿਲਾਂ। ਪਰ ਵੈਰੀ ਕੁਇਕਲੀ ਉਹ ਕਲੌਜ਼ ਵਿੱਚੋਂ ਕੱਢ ਦਿੱਤਾ ਗਿਆ, ਬਹੁਤ ਜਲਦੀ। ਉਹ ਮੈਂ ਸਭ ਤੋਂ ਪਹਿਲੇ ਪ੍ਰਪੋਜ਼ਲ 'ਚੋਂ ਪੜ੍ਹਿਆ ਅਤੇ ਸਾਨੂੰ ਸਮਵਟ ਲੱਗਿਆ ਕਿ ਸ਼ਾਇਦ ਇੱਥੇ ਕੋਈ ਆਸ ਦੀ ਕਿਰਨ ਹੈ। ਤੋ ਉਹ ਜਿੱਦਾਂ ਕੰਟੈਕਟ ਕੀਤਾ ਜਾਊਗਾ ਯੂਨੀਅਨਸ ਨੂੰ, ਸਾਡਾ ਇਹ ਸੀਗਾ ਕਿ ਵੀ ਵਿਲ ਵਰਕ ਵਿਦ ਦੈਮ, ਐਟਲੀਸਟ ਹਾਈਲਾਈਟ ਕਰਨ ਲਈ ਜਿਹੜੇ ਸਾਨੂੰ ਨੋਨ ਨੇ ਜਿਹੜੇ ਐਕਸਪਲੋਇਟਰਸ, ਔਰ ਜਿਹੜੇ ਯੂਨੀਅਨਸ ਨੂੰ ਵੈਸੇ ਵੀ ਪਤਾ ਕਿਹੜੇ ਸੈਕਟਰਸ 'ਚ ਕੀ ਚੱਲਦਾ। ਪਰ ਉਹ ਬਿਲਕੁਲ ਸਮਝੋ ਕਿ ਵਿਦਿਨ ਸੈਕਿੰਡਸ ਹੀ ਇੱਕ ਤਰ੍ਹਾਂ ਦਾ ਉਹ ਕੱਢ ਦਿੱਤੀ ਗਈ ਕਲੌਜ਼, ਇਹ ਕਹਿ ਕੇ ਕਿ ਬਿਕੋਜ਼ ਆਫ ਕੋਵਿਡ ਫਿਲਹਾਲ ਇਹ ਜਿਹੜੀ ਕਲੌਜ਼ ਹੈ ਸਸਪੈਂਡਡ ਆ। ਸੋ ਉਹ ਮਤਲਬ ਕਿ ਬੜੀ ਸ਼ੈਤਾਨੀ ਕੀਤੀ ਇਹਨਾਂ ਨੇ। ਸੋ ਮੇਰਾ ਇਹਦੇ 'ਚੋਂ ਪੁਆਇੰਟ ਇਹ ਹੈ
ਕਿ ਯੂਨੀਅਨਸ ਕੋਈ ਕਿਸੇ ਸਰਕਾਰ ਨੂੰ ਡਾਇਰੈਕਟਲੀ ਇੱਦਾਂ ਕੰਟਰੋਲ ਨਹੀਂ ਕਰਦੀਆਂ, ਸਿਰਫ ਉਹ ਜਿਹੜਾ ਵਰਕਰਸ ਦੀ ਪਾਵਰ ਆ, ਜਿਹੜੀ ਲੋਕ ਸ਼ਕਤੀ, ਜਨ ਸ਼ਕਤੀ, ਉਹਦੇ ਥਰੂ ਹੀ ਪ੍ਰੈਸ਼ਰ ਪੈਂਦਾ ਆ ਸਰਕਾਰਾਂ 'ਤੇ। ਇੱਦਾਂ ਅੰਦਰ ਖਾਤੇ ਯੂਨੀਅਨਸ ਮੈਨੂੰ ਨਹੀਂ ਲੱਗਦਾ ਕੋਈ ਕੰਟਰੋਲ ਹੈਗਾ। ਬਿਲਕੁਲ ਜੀ, ਬਿਲਕੁਲ। ਅਨੂ ਜੀ, ਇਸ ਤੋਂ ਪਹਿਲਾਂ ਤੁਸੀਂ ਇੰਗਲਿਸ਼ ਦੇ ਵਿੱਚ ਇਹਨੂੰ ਸਮਰਾਈਜ਼ ਕਰੋ। ਮੈਂ ਜਿਹੜੇ ਇਹ ਪੀੜਤ ਕਾਮੇ ਨੇ, ਮੈਂ ਉਹਨਾਂ ਨੂੰ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਹਿੰਮਤ ਕਰੋ, ਸਾਹਮਣੇ ਆਵੋ। ਤੁਹਾਡੀਆਂ ਜਿਹੜੀਆਂ ਅਸੀਂ ਯੂਨੀਅਨ ਵਾਲੇ ਤੁਹਾਡੇ ਨਾਲ ਖੜ੍ਹੇ ਹਾਂ, ਸਰਕਾਰੀ ਤੰਤਰ ਹੈ ਉਹਨੂੰ ਤੁਸੀਂ ਅਪਰੋਚ ਕਰ ਸਕਦੇ ਹੋ। ਬਿਲਕੁਲ ਤੁਹਾਡੀ ਅਨੂ ਜੀ ਨੇ ਜਿਵੇਂ ਦੱਸਿਆ, ਉਹ ਹਰ ਇੱਕ ਤਰੀਕੇ ਨਾਲ ਤੁਹਾਡੀ, ਸਾਡੇ ਕੋਲ ਕਿੰਨੇ ਸਾਰੇ ਇਹੋ ਜਿਹੇ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਜਿਹੜਾ ਐਕਸਪਲੋਇਟੇਸ਼ਨ ਦਾ ਜਿਹੜਾ ਵੀਜ਼ਾ ਉਹਨਾਂ ਦਾ ਲੱਗਿਆ। ਇਹਨਾਂ ਨੂੰ ਨੰਗੇ ਕਰੀਏ, ਇਹ ਜਿਹੜਾ ਲੁੱਟੂ ਲਾਣਾ ਹੈ ਇਹਨਾਂ ਨੂੰ ਨੰਗੇ ਕੀਤਾ ਜਾਵੇ। ਸੋ ਕਿਸੇ ਤੋਂ ਡਰਨ ਦੀ ਲੋੜ ਨਹੀਂ ਗੀ, ਸਾਹਮਣੇ ਆ ਕੇ ਇਹਨਾਂ ਦੇ ਨਾਲ ਇਹਨਾਂ ਨੂੰ ਲੜਨ ਦੀ ਲੋੜ ਵਾ। ਔਰ ਮੈਂ ਚਾਹੁੰਦਾ ਕਿ ਇਹੀ ਗੱਲ ਨੂੰ ਸ਼ੇਰ ਸਿੰਘ ਤੁਸੀਂ ਕੀ ਕਹਿਣਾ ਚਾਹੋਗੇ ਕਿ ਅਸੀਂ ਇਹਨਾਂ ਨੂੰ ਇੰਪਾਵਰ ਕਰਨ ਵਾਸਤੇ ਕੀ ਕਹਿਣਾ ਚਾਹੋਗੇ? ਭਾਈ ਮੈਂ ਤਾਂ ਇਹ ਕਹਿਣਾ ਚਾਹੁੰਦਾ ਫਿਰ ਪਹਿਲਾਂ ਨਾ ਕਿ ਆਪਣੇ ਜਿੰਨੇ ਵੀ ਭੈਣ ਭਰਾ ਸੁਣ ਰਹੇ ਆ, ਠੀਕ ਹੈ ਨਾ, ਇਸ ਚੀਜ਼ ਨੂੰ ਲੈਟਸ ਜਿੱਦਾਂ ਇਕੱਠੇ ਹੋਈਏ ਹਨਾ। ਜਿੰਨੇ ਵੀ ਮੇਰੇ ਕੰਟੈਕਟ ਦੇ ਵਿੱਚ ਹੈਗੇ ਆ, ਮੈਨੂੰ ਕੰਟੈਕਟ ਕਰੋ। ਅਨੂ ਭਾਰਤੀ ਭਾਈ ਦੇ ਕੰਟੈਕਟ 'ਚ ਜਿਹੜਾ ਵੀ ਕੋਈ ਆ ਕੇ ਨਾਲ ਜੁੜਨਾ ਚਾਹੁੰਦਾ ਇਸ ਮੂਵਮੈਂਟ ਨਾਲ, ਸੀਰੀਅਸਲੀ ਜੁੜਨਾ ਚਾਹੁੰਦਾ ਆ, ਆਉਣ ਜਗਦੀਪ ਭਾਈ ਨੂੰ ਕੰਟੈਕਟ ਕਰਨ। ਭਾਈ ਦੇ ਕੋਲ ਕਿੰਨੇ ਕੰਟੈਕਟਸ ਹੈਗੇ ਆ ਜਿਹੜੇ you don't have to be exploited to join. Exactly. ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਨਹੀਂ ਕਿ ਤੁਸੀਂ exploited ਹੋ ਰਹੇ ਆ ਕਿ ਅਸੀਂ ਜੁਆਇਨ ਕਰਨਾ, ਨਹੀਂ। ਜਿਹੜੇ ਪਾਸ ਦੇ ਵਿੱਚ ਜਿਨ੍ਹਾਂ ਨੇ ਹੌਰਰ ਦੇਖਿਆ ਆ, ਜਿਹੜੇ ਇਸ ਚੀਜ਼ ਚੋਂ ਲੰਘ ਚੁੱਕੇ ਆ, ਹੁਣ ਤੁਹਾਨੂੰ RV21 ਮਿਲ ਗਈ ਆ, ਤੁਸੀਂ ਰਿਲੈਕਸ ਹੋ ਗਏ, ਤੁਸੀਂ ਵੀ ਆਓ ਨਾਲ। ਬਿਲਕੁਲ, ਠੀਕ ਹੈ ਨਾ। ਆ ਕੇ ਅਸੀਂ ਕੁਝ ਸਟਾਰਟ ਕਰੀਏ ਔਰ ਇਹ ਚੀਜ਼ ਦੇ ਉੱਤੇ ਇੱਕ ਪੱਕੀ ਕਹਿੰਦੇ ਹੁੰਦੇ ਨਾ ਮੋਹਰ ਲਾਈਏ ਕਿ ਕਦੀ ਵੀ ਬੰਦਾ ਕੱਲ ਨੂੰ ਇੱਦਾਂ ਦੇ ਜੇ ਪਲੈਨਿੰਗ ਕੋਈ ਸੋਚੇ, 10 ਵਾਰ ਸੋਚੇ ਇੱਦਾਂ ਦਾ ਐਕਸਪਲੋਇਟੇਸ਼ਨ ਕਰਨ ਨੂੰ। ਔਰ ਭਾਈ ਮੈਂ ਪੂਰਾ ਸਹਿਮਤ ਆ, 1000% ਸਹਿਮਤ ਆ ਕਿ ਇਹ ਬੰਦਿਆਂ ਨੂੰ ਪੂਰਾ ਨੰਗਾ ਕੀਤਾ ਜਾਵੇ। ਬਿਲਕੁਲ, ਠੀਕ ਹੈ ਨਾ। ਉਹੀ ਸਟ੍ਰੈਟਜੀ ਭਾਈ ਜਿਹੜੇ ਕੈਨੇਡਾ ਵਾਲੇ ਸਾਡੇ ਭਰਾ ਆਪਣੇ ਨੌਜਵਾਨ, ਹਾਂਜੀ ਬਿਲਕੁਲ, ਹਾਂਜੀ, ਉਹੀ ਸਟ੍ਰੈਟਜੀ ਯੂਜ਼ ਕੀਤੀ ਜਾਵੇ। ਬਿਲਕੁਲ ਠੀਕ ਆ। ਇਹਨਾਂ ਨੂੰ ਕਮਿਊਨਿਟੀ ਦੇ ਵਿੱਚ ਨਹੀਂ, ਕਿਉਂਕਿ ਆਪਣੀ ਕਮਿਊਨਿਟੀ ਦੇ ਵਿੱਚ ਤਾਂ ਇਹ ਸਾਰਿਆਂ ਨੂੰ ਪਤਾ ਹੈ ਕੀ ਕਰ ਰਹੇ ਆ, ਪਰ ਪੂਰੇ ਨਿਊਜ਼ੀਲੈਂਡ ਦੇ ਵਿੱਚ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਹ ਲਾਣਾ ਇਹ ਏਦਾਂ ਕਰ ਰਿਹਾ ਆ, ਉਹ ਮਨੀ ਇਹ ਕਿੱਦਾਂ ਆਪਣੇ ਬੰਦਿਆਂ ਦੇ ਨਾਲ ਖੇਡ ਰਿਹਾ ਆ। ਬਿਲਕੁਲ, ਅਸੀਂ ਕਰ ਚੁੱਕੇ ਹਾਂ ਸ਼ੇਰ ਸਿੰਘ, ਆਪਣੀ ਸੈਂਕੜੇ ਦੇ ਹਿਸਾਬ ਨਾਲ ਪ੍ਰੋਟੈਸਟ ਕਰ ਚੁੱਕੇ ਹਾਂ, ਪਰ ਇੱਕ ਮੁੜ ਕੇ ਉਹਨੂੰ ਮੂਵਮੈਂਟ ਨੂੰ ਆਪਣੇ ਜਗਦੀਪ ਸਿੰਘ ਤੁਸੀਂ ਕੀ ਇਹਨਾਂ ਨੂੰ ਜਿਹੜੇ ਇਹ ਪੀੜਤ ਨੇ ਉਹਨਾਂ ਦੇ ਵਾਸਤੇ ਤੁਸੀਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਉਹ ਕਿਵੇਂ ਆਪਣੇ ਸੰਘਰਸ਼ ਲੜਨ? ਇਹੀ ਹੈ ਜੀ ਵੀ ਚਲੋ ਸਾਡੇ ਨਾਲ ਜੁੜੋ ਜਾਂ ਜੋ ਵੀ ਉਹਨਾਂ ਨੂੰ ਰਾਹ ਮਿਲਦਾ ਇਸ ਚੀਜ਼ ਤੋਂ ਬਾਹਰ ਨਿਕਲਦਾ ਉਹ ਚੀਜ਼ ਵਰਤੋ। ਜੇ ਸਾਡੇ ਨਾਲ ਨਹੀਂ ਕੰਟੈਕਟ ਕਰਨਾ, ਜੇ ਤੁਸੀਂ ਐਕਸਪਲੋਇਟ ਹੋ ਰਹੇ ਹੋ, ਤਾਂ ਅਨੂ ਦੀਦੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਕਿਸ ਤਰੀਕੇ ਨਾਲ ਤੁਸੀਂ ਇਹ ਚੀਜ਼ ਹਾਸਿਲ ਕਰ ਸਕਦੇ ਹੋ, ਇਸ ਤੋਂ ਬਾਹਰ ਨਿਕਲ ਸਕਦੇ ਹੋ। ਤੇ ਪਹਿਲੀ ਤਾਂ ਮੈਂ ਤਾਂ ਇਹ ਕਹਿਣਾ ਵੀ ਤੁਸੀਂ ਜਦੋਂ ਇੰਡੀਆ ਤੋਂ ਪੈਸੇ ਦੇ ਕੇ ਆ ਰਹੇ ਹੋ, ਇੱਕ ਜਣੇ ਨੂੰ ਦੇ ਰਹੇ ਹੋ ਤਾਂ ਤੁਸੀਂ 10 ਜਣਿਆਂ ਦਾ ਹੋਰ ਮੂੰਹ ਖੋਲ ਰਹੇ ਹੋ। ਬਿਲਕੁਲ ਬਿਲਕੁਲ ਬਿਲਕੁਲ। ਉਹਨਾਂ ਨੂੰ ਆਪਾਂ ਖੁਦ ਆਪਸ਼ਨ ਦੇ ਰਹੇ ਹਾਂ ਵੀ ਆਹ ਚੀਜ਼ ਵੀ ਹੈਗੀ ਆ। ਜਿਹਨੂੰ ਇਹ ਚੀਜ਼ ਦਾ ਪਤਾ ਨਹੀਂ, ਜਿਹੜੇ ਇੰਪਲਾਇਰਾਂ ਨੂੰ ਇਹ ਚੀਜ਼ ਨਹੀਂ ਪਤਾ ਵੀ ਪੈਸੇ ਦੇ ਕੇ ਵੀ ਇਹ ਹੋ ਜਾਏਗਾ, ਅਗਲਾ ਕਹੇਗਾ ਮੇਰਾ ਛੋਟਾ ਜਿਹਾ ਰੈਸਟੋਰੈਂਟ ਜਾਂ ਟੇਕਅਵੇ ਜਾਂ ਗਰੋਸਰੀ ਆ, $800-900 ਦੇ ਕੇ ਆਪਾਂ ਐਕ੍ਰੈਡਿਟੇਸ਼ਨ ਕਰਾਈਏ ਤੇ ਵੀਜ਼ਾ ਲਵਾਈਏ, $25,000 $40,000 ਲਈਏ। ਤਾਂ ਇਹ ਚੀਜ਼ ਸਾਰੇ ਚੋਂ ਆਪਾਂ ਨੂੰ ਬਾਹਰ ਆਉਣਾ ਪੈਣਾ। ਆਪਾਂ ਨੂੰ ਜਿਹੜੀ ਨਵੀਂ ਜਨਰੇਸ਼ਨ ਆ ਇਹ ਸਾਡਾ ਸਪੋਰਟ ਕਰੇ, ਇਹ ਬਾਹਰ ਨਿਕਲਣਾ, ਕਿਸੇ ਨਾ ਕਿਸੇ ਤਰੀਕੇ ਨਾਲ ਸਾਡਾ ਸਹਿਯੋਗ ਕਰਨ ਜਾਂ ਜਿਵੇਂ ਵੀ ਅਸੀਂ ਇਹਨਾਂ ਦਾ ਕਰੀਏ। ਤੇ ਇਹੀ ਹੈ ਕੁੱਲ ਮਿਲਾ ਕੇ ਵੀ ਆਪਾਂ ਨੂੰ ਇਹ ਚੀਜ਼ ਦਾ ਕੰਸੀਡਰ ਕਰਨਾ ਚਾਹੀਦਾ, ਸਰਕਾਰ ਨੂੰ ਵੀ ਦੇਖਣਾ ਚਾਹੀਦਾ। ਬਿਲਕੁਲ ਬਿਲਕੁਲ, ਇਹ ਵੀ ਇੱਕ ਪੱਖ ਹੈ ਕਿ ਸਰਕਾਰ ਨੂੰ ਕਿਵੇਂ ਲੌਬੀ ਕੀਤੀ ਜਾਵੇ, ਜਿਹੜੀ ਅਸੀਂ ਕਈ ਸਾਲਾਂ ਤੋਂ ਕਰ ਰਹੇ ਹਾਂ ਕਿ ਜਿਹੜਾ ਵੀਜ਼ਾ ਅਟੈਚ ਇਹਨੂੰ ਨਾ ਕਰੋ। ਮੈਂ ਇੱਕ ਜਿਹੜੇ ਭੈਣ ਭਰਾ ਇੰਡੀਆ ਸਟਕ ਆ, ਮੈਂ ਉਹਨਾਂ ਮੂਹਰੇ ਵੀ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਯੂ ਆਰ ਵੈਲ ਬੈਟਰ ਆਫ ਵੇ ਯੂ ਆ, ਕਿ ਪੈਸੇ ਨਾ ਦਿਓ। ਜੇ ਕੋਈ ਜੈਨੂਅਨ ਬੰਦਾ ਤੁਹਾਨੂੰ ਮਿਲ ਰਿਹਾ ਉਹਦੇ ਰਾਹੀਂ ਆਓ, ਪਰ ਜਿਹੜੇ ਪੈਸੇ ਦੇ ਕੇ ਆਉਣਾ ਆ ਨਾ ਉਹਦੇ ਨਾਲ ਨਾ ਹੀ ਆਉਣਾ ਵਧੀਆ ਆ। ਹੱਥ ਜੋੜ ਕੇ ਬੇਨਤੀ ਆ ਕਿ ਕੋਈ ਵੀ ਬੰਦਾ ਤੁਹਾਨੂੰ ਕਹਿ ਰਿਹਾ ਕਿ ਇੰਨੇ ਪੈਸੇ ਦੇਣੇ ਆ, ਉੱਥੇ ਉਧਰ ਨੂੰ ਮੂੰਹ ਨਾ ਕਰੋ। ਬਿਲਕੁਲ। ਔਰ ਆਉਣਾ ਆ ਜੈਨੂਅਨਲੀ, ਕਿਉਂਕਿ ਇਹ ਵੀ ਭਾਜੀ ਇੱਕ ਚਪੇੜ ਆ ਉਹਨਾਂ ਦੇ ਮੂੰਹ ਤੇ। ਬਿਲਕੁਲ, ਮਾਈਗ੍ਰੈਂਟਸ ਨੂੰ ਵੀ ਥੋੜਾ ਸਟੈਂਡ ਲੈਣਾ ਚਾਹੀਦਾ ਕਿ ਠੀਕ ਹੈ ਅਸੀਂ ਇੰਡੀਆ ਹੈਗੇ ਸਟਕ, ਇੰਨੇ ਸਾਲ ਰਹੇ ਆ, ਜੇ ਬਣਾਉਣਾ ਜਿੱਦਾਂ ਜਗਦੀਪ ਭਾਈ ਨੇ ਕਿਹਾ ਪੂਰੇ ਆਪਸ਼ਨਸ ਆਪਣੇ ਓਪਨ ਰੱਖੋ, ਜੌਬਾਂ ਅਪਲਾਈ ਕਰੀ ਜਾਓ,
ਤੁਹਾਡੇ ਕੋਲ ਕੁਆਲਿਟੀ ਹੈਗੀ ਆ ਬਟ ਇਹਨਾਂ ਦੇ ਮੂੰਹ ਨਾ ਕਰੋ, ਕਿਉਂਕਿ ਜਦੋਂ ਇੱਕ ਨੂੰ ਦਿੰਦੇ, ਜਿੱਦਾਂ ਭਾਈ ਨੇ ਕਿਹਾ 10 ਹੋਰ ਆਉਂਦੇ ਆ, ਬਿਲਕੁਲ ਇਹਨਾਂ ਦੇ ਮੂੰਹ ਤੇ ਵੀ ਬਹੁਤ ਵੱਡੀ ਚਪੇੜ ਹੋਣੀ ਆ। ਬਿਲਕੁਲ ਐਕਚੁਅਲੀ ਥੈਂਕ ਯੂ ਸ਼ੇਰ। ਇੱਕ ਇੰਪੋਰਟੈਂਟ ਟੌਪਿਕ ਹੋਰ ਵੀ ਸੀਗਾ, ਜਗਦੀਪ ਨੇ ਕੇਸ ਲੈਂਦਾ ਸੀਗਾ, ਉਹ ਜਿਹੜਾ ਨਕਲੀ ਵੀਜ਼ਿਆਂ ਵਾਲਾ ਉਹ ਵੀ ਜ਼ਰੂਰ ਡਿਸਕਸ ਕਰਨਾ ਚਾਹੀਦਾ, ਬਹੁਤ ਜ਼ਰੂਰੀ ਹੈ। ਫੇਕ ਵੀਜ਼ੇ ਵਾਲਾ ਇੱਕ ਮੈਨੂੰ ਵੀ 2-3 ਆਏ ਆ, ਉਹ ਕਾਪੀ ਭੇਜੀ ਉਹਨਾਂ ਨੇ ਵੀਜ਼ਾ ਦੀ, ਸਾਨੂੰ ਤਾਂ ਇਮੀਡੀਏਟਲੀ ਦੇਖਦੇ ਹੀ ਪਤਾ ਲੱਗ ਜਾਂਦਾ ਕਿ ਇਹ ਨਕਲੀ ਆ, ਕਿਉਂਕਿ ਉਹ ਜਿਹੜਾ ਇਮੀਗ੍ਰੇਸ਼ਨ ਨਿਊਜ਼ੀਲੈਂਡ ਦਾ ਫਾਰਮੈਟ ਆ ਵੀਜ਼ਾ ਦਾ, ਉਹ ਫਾਰਮੈਟ ਨਹੀਂ ਸੀ, ਉਹ ਡੇਟ ਦਾ ਫਾਰਮੈਟ ਗਲਤ ਸੀਗਾ। ਜਿਸ ਤਰ੍ਹਾਂ ਹੁਣ ਅਸੀਂ ਲਿਖਿਆ ਜਾਂਦਾ ਜੈਂਡਰ ਮੇਲ ਫੀਮੇਲ, ਉੱਥੇ ਲਿਖਿਆ ਹੋਇਆ ਸੈਕਸ ਮੇਲ ਫੀਮੇਲ, ਉਹ ਜੈਂਡਰ ਵਰਡ ਯੂਜ਼ ਕਰਦੇ ਆ। ਫਿਰ ਡੇਟ ਆਫ ਬਰਥ ਜਿਹੜੀ ਆ ਕਲਾਇੰਟ ਦੀ, ਉਹਦਾ ਡੇਟ ਦਾ ਫਾਰਮੈਟ ਹੋਰ, ਜਿਹੜੀ ਡੇਟ ਨੂੰ ਵੀਜ਼ਾ ਇਸ਼ੂ ਹੋਇਆ ਉਹਦਾ ਫਾਰਮੈਟ ਹੋਰ। ਹੁਣ ਇਮੀਗ੍ਰੇਸ਼ਨ ਨਿਊਜ਼ੀਲੈਂਡ ਦਾ ਲੋਗੋ ਆ ਫਰਨ ਲੀਫ, ਉਹ ਲੈਫਟ ਹੈਂਡ ਕਾਰਨਰ ਤੇ ਉੱਪਰ ਇੱਕ ਹੀ ਹੁੰਦਾ ਆ। ਇਹ ਜਿਹੜਾ ਵੀਜ਼ਾ ਸੀਗਾ ਉਹਦੇ ਤੇ 8-10 ਇੱਧਰ 8-10 ਇੱਧਰ ਚਮਕਦੇ ਇਹ ਚੀਜ਼ ਜਦੋਂ ਅਸੀਂ ਉੱਥੇ ਸਟਕ ਸੀ, ਉਦੋਂ ਵੀ ਇਹ ਚੀਜ਼ਾਂ ਸਾਨੂੰ ਮੈਨੂੰ ਖੁਦ ਨੂੰ ਮੈਸੇਂਜਰ ਤੇ ਆਈ ਨੇ, ਕਹਿੰਦੇ ਬਾਈ ਆ ਦੇਖੋ, ਇਹ ਜ਼ਿਆਦਾਤਰ ਆ ਰਹੇ ਨੇ ਜੀ ਬੰਗਲਾਦੇਸ਼ ਤੋਂ, ਨਾਈਜੀਰੀਆ ਤੋਂ, ਪਾਕਿਸਤਾਨ ਤੋਂ, ਨਾਈਜੀਰੀਅਨ। ਮੈਨੂੰ ਮੈਸੇਜ ਆਏ ਨੇ ਇਹ ਵੀ ਉਹਨਾਂ ਨੂੰ ਇੱਕ ਤਾਂ ਇੰਗਲਿਸ਼ ਦੀ ਪ੍ਰੋਬਲਮ ਆ, ਕਹਿੰਦੇ ਵੀ ਇਹ ਵੀਜ਼ਾ ਫੇਕ ਆ ਕਿ ਕਿਵੇਂ ਆ। ਮੈਂ ਇਹਨਾਂ ਨੂੰ ਦੱਸਦਾ ਸੀ ਵੀ ਇਹ ਫੇਕ ਆ, ਤੇ ਇਵਨ ਕਿ ਮੈਂ ਸਟਕ ਸੀ ਤੇ ਸਾਡੇ ਪਟਿਆਲੇ 'ਚ ਇੱਕ ਛੋਟੀ ਜਿਹੀ ਕਿਸੇ ਨੇ ਬ੍ਰਾਂਚ ਖੋਲ ਲਈ, ਉਹਨੇ ਐਡ ਦੇਤੀ ਸਾਡੇ, ਜਿਵੇਂ ਆਪਣੇ ਇੱਥੇ ਬਣੇ ਹੋਏ ਨੇ ਪੇਜ ਫੇਸਬੁੱਕ ਤੇ, ਐਵੇਂ ਸਾਡੇ ਬਣਿਆ ਪਟਿਆਲਾ ਹੈਲਪ ਪੋਸਟ, ਨਿਊਜ਼ੀਲੈਂਡ ਵੀਜ਼ਾ ਅਕੋਮੋਡੇਸ਼ਨ ਸਾਰੀ ਕੰਪਨੀ ਵੱਲੋਂ ਇੰਨੀ ਤਨਖਾਹ। ਮੈਂ ਜਾ ਕੇ ਉਹਨਾਂ ਦੇ ਚਲੇ ਗਿਆ, ਮੈਂ ਕਿਹਾ ਤੁਸੀਂ ਕਿਹੜੇ ਵੀਜ਼ੇ ਲਵਾ ਰਹੇ ਹੋ? ਮੈਂ ਕਿਹਾ ਅਸੀਂ ਇੱਥੇ ਤੱਕ ਬੈਠੇ, ਮੈਂ ਤੁਹਾਨੂੰ ਇਹ ਦੱਸੋ ਵੀ ਐਮਬੈਸੀ ਆ ਕਿੱਥੇ ਆ? ਮੈਂ ਦਿੱਲੀ ਨਿਊਜ਼ੀਲੈਂਡ ਦੀ ਐਮਬੈਸੀ ਜਾਂ ਹਾਈ ਕਮਿਸ਼ਨ ਕਿੱਥੇ ਆ? ਕੁਛ ਨਹੀਂ ਉਹਨਾਂ ਨੂੰ ਪਤਾ, ਉਹਨਾਂ ਦੀਆਂ ਐਡਾ ਉਡਾ ਮੈਂ ਡਿਲੀਟ ਕਰਵਾਈ ਆ। ਮੈਂ ਤੁਹਾਡੀ ਕੰਪਲੇਂਟ ਕਰ, ਇਹ ਚੀਜ਼ ਵੀ ਇੱਕ ਵਿਸ਼ਾ ਹੈਗਾ। ਹਾਂ ਬਿਲਕੁਲ ਫੇਕ ਵੀਜ਼ਾ, ਬਿਲਕੁਲ। ਇੱਕ ਉਸ ਤੋਂ ਬਾਅਦ ਮੈਂ ਹੋਰ ਦੇਖਿਆ ਜਿਹੜਾ ਸੀਗਾ ਵਰਕ ਵੀਜ਼ਾ, ਜਸਟ ਵਰਕ ਵੀਜ਼ਾ, ਇਹ ਨਹੀਂ ਕਿਹੜੇ ਤਰ੍ਹਾਂ ਦਾ, 63 ਮੰਥਸ ਦਾ ਵਰਕ ਵੀਜ਼ਾ, ਮਤਲਬ 5 ਸਾਲ ਤੇ 3 ਮਹੀਨੇ ਦਾ। ਇਹ ਕੈਟੇਗਰੀ ਨਹੀਂ ਕੋਈ ਹੈਗੀ, ਇੰਨਾ ਲੰਬਾ ਵੀਜ਼ਾ ਹੀ ਨਹੀਂ ਕੋਈ ਅੱਜ ਕੱਲ੍ਹ ਹੈਗਾ। ਸੋ ਉਹ ਇੱਕਦਮ ਪਤਾ ਲੱਗ ਜਾਂਦਾ। ਇਹਦੇ ਲਈ ਮੈਂ ਕਹੂੰਗੀ ਅਵੋਇਡ ਕਰੋ ਉਹ ਜਿਹੜੇ ਇੱਦਾਂ ਦੇ ਨੇ। ਤੁਸੀਂ ਜੇ ਇੰਨੇ ਪੜ੍ਹੇ ਲਿਖੇ ਹੋ, ਕੌਨਫੀਡੈਂਟ ਹੋ, ਤੁਸੀਂ ਆਪੇ ਡਾਇਰੈਕਟਲੀ ਪੜ੍ਹ ਕੇ ਸਾਰਾ ਜੇ ਤੁਹਾਨੂੰ ਉਹ ਫੋਲੋ ਕਰ ਸਕਦੇ ਹੋ, ਨੈਵੀਗੇਟ ਕਰ ਸਕਦੇ ਹੋ, ਖੁਦ ਅਪਲਾਈ ਕਰੋ। ਔਨਲਾਈਨ ਵੀਜ਼ੇ ਇੰਨੇ ਔਖੇ ਨਹੀਂ ਆ। ਜੇ ਉਹ ਨਹੀਂ ਤੁਸੀਂ ਕਰ ਸਕਦੇ, ਕਿਸੇ ਲਾਇਸੈਂਸਡ ਐਡਵਾਈਜ਼ਰ ਜਾਂ ਲਾਇਰ ਕੋਲ ਜਾਓ, ਉਹ ਫਿਰ ਵੀ ਉਹਨਾਂ ਦੀ ਅਕਾਊਂਟੇਬਿਲਿਟੀ ਆ, ਉਹ ਸਾਨੂੰ ਆਪਣੇ ਲਾਇਸੈਂਸ ਮੇਨਟੇਨ ਕਰਨ ਲਈ ਬਹੁਤ ਕੁਛ ਕੰਪਲਾਇੰਸ ਵਾਲਾ ਕੰਮ ਕਰਨਾ ਪੈਂਦਾ। ਉਹ ਬਕਾਇਦਾ ਜਿਹੜੀ MBI ਦਾ ਹੀ ਹਿੱਸਾ ਆ, ਇਮੀਗ੍ਰੇਸ਼ਨ ਐਡਵਾਈਜ਼ਰ ਅਥਾਰਟੀ, ਜਿਹੜੇ ਪੂਰਾ ਖਿੱਚ ਕੇ ਰੱਖਦੀ ਆ, ਧਿਆਨ ਰੱਖਦੀ ਆ। ਹਰ ਸਾਲ ਲਾਇਸੈਂਸ ਰਿਨਿਊ ਹੁੰਦਾ, ਉਹ ਐਗਜ਼ਾਮਪਲ ਕੇਸ ਵੀ ਮੰਗ ਲੈਂਦੇ ਨੇ ਤੁਹਾਡੇ ਕੋਲੋਂ ਕਿ ਤੁਸੀਂ ਕਿੱਦਾਂ ਕੀਤਾ। ਸੋ ਉਹ ਉਹਨਾਂ ਲੋਕਾਂ ਲਈ ਇੱਦਾਂ ਤੁਹਾਡੇ ਨਾਲ ਸਕੈਮ ਕਰਨਾ ਉਹ ਨਾਮੁਮਕਿਨ ਦੇ ਬਰਾਬਰ ਆ। ਬਿਲਕੁਲ। ਸੋ ਜਿਨ੍ਹਾਂ ਦਾ ਤੁਹਾਡਾ ਕੋਈ ਰੈਪੂਟੇਸ਼ਨ ਨਹੀਂ, ਕੋਈ ਪਤਾ ਨਹੀਂ ਕਿ ਉਹ ਕਿੱਦਾਂ ਕਨੈਕਟਡ ਨੇ ਇਮੀਗ੍ਰੇਸ਼ਨ ਨਿਊਜ਼ੀਲੈਂਡ ਨਾਲ, ਉਹਨਾਂ ਕੋਲ ਤੁਸੀਂ ਨਾ ਜਾਓ, ਅਵੋਇਡ ਕਰੋ। ਬਿਲਕੁਲ। ਸੋ ਵੀਰ ਸ਼ੇਰ ਸਿੰਘ, ਵੀਰ ਜਗਦੀਪ ਸਿੰਘ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਸ ਹੁਣ ਅਨੂ ਜੀ ਨੇ ਉਹ ਇੰਗਲਿਸ਼ ਦੇ ਵਿੱਚ ਜਿਹੜੀ ਸੰਖੇਪ ਦੇ ਵਿੱਚ ਟ੍ਰਾਂਸਲੇਸ਼ਨ ਕਰਨੀ ਆ। ਸੋ ਬਹੁਤ ਬਹੁਤ ਧੰਨਵਾਦ ਸਾਥੀਓ। ਬਿਲਕੁਲ ਮਿਲ ਕੇ ਅਸੀਂ ਸੰਘਰਸ਼ ਚੱਲਦੇ ਰਹਿਣਗੇ ਤੇ ਹੋਰ ਤਗੜੇ ਹੋਣਗੇ। ਧੰਨਵਾਦ ਸ਼ੇਰ ਸਿੰਘ। ਲੋਕਾਂ ਨੂੰ ਜਾਗਰੂਕ ਕਰਦੇ ਰਵਾਂਗੇ ਜੀ, ਜ਼ਰੂਰ ਜੀ, ਸ਼ੁਕਰੀਆ ਜੀ, ਧੰਨਵਾਦ ਸ਼ੇਰ। So friends, I'll do a quick English translation. We've been discussing the migrant exploitation, especially for the holders of accredited employer work visa. So this visa was introduced on 4th of July 2022. Leading up to that, so in democracy in New Zealand here, every time a law is changed or a new law is brought in, any policy is changed, there generally needs to be public consultation. So the government did that. They put a proposal out for the accredited employer work visa, and as always we made a submission, written, oral, and in many other forms. We made a submission that we were absolutely convinced that this visa category will not stop exploitation of migrant workers, because this visa continues to attach and tie migrant workers to the employer. And government's own research, the research that was started and funded by the government, also points to the fact that the most exploitation of migrants happens when their visas are tied to the employers.
So, I mean, this government continues to ignore findings of research from last 5 or so years. So, lo and behold, when the visa category came in, even before the visa category started on the 4th of July, we started hearing stories from migrants offshore and here who were telling us that the employers are asking for $20,000, $30,000, $40,000 to support the visas. And now, fast forward 6-7 months, we've actually been representing workers who have been exploited on this visa category. We discussed a case of a chef for a takeaway in Wellington region where he worked there. He actually paid, I think, around 40,000 New Zealand dollars or something like that in his home country, even before he arrived here. And then he had not been paid for the few weeks that he worked here. He was forced to live in the back of the takeaway along with other workers. So we were able to get a migrant exploitation protection work visa for him, and there have been several other cases that team members discussed. So we talked about how the workers can reach out for help. They can contact MBIE online or on the 0800 number that is specifically provided for exploited migrant workers, and with evidence. You don't have to have huge amounts of evidence, but you do need some evidence of your claim that you've been exploited. You can then make a formal complaint, and MBIE will investigate. Obviously, they take quite a long time, months, years, to investigate the employer, but what they do immediately within days is that they will provide you a letter of support if they are convinced that you've been exploited, and based on that letter you can apply for the migrant exploitation visa, and there is no application fee for this visa. It's all free, and you'll be then issued a 6-month open work visa. You can work anywhere in New Zealand. You don't have to have the median pay rate as long as you paid at least the minimum wage, the legal minimum wage. If you can't find work, that's fine too. You don't have to work. You can work 2 hours or 20 hours. It really does not matter. It's an open work visa. So that's the immediate relief that is available. But to actually prevent this from happening in the first place, what needs to happen is that the government needs to stop tying visas to employers, and we'll keep lobbying for that. We'll keep making our submissions, and also the government needs to provide simple, easy, meaningful pathways to residence, because that is why most of our migrant workers are coming here, because they come here for better opportunities. They want to have a life here. So we talked about the current skilled migrant residence category that's been reopened, and the points have been increased to 180, and that is driving a lot of migrant workers out of Auckland to other regions, and in the process a lot of the good employers are losing workers that they had supported. So not only does exploitation of migrant workers hurt the migrants themselves, it also has an adverse effect on the good employers. So it's not good for anyone. And we also spoke about how the migrant workers themselves need to be aware, even before they leave their home countries. They need to be aware of the pitfalls. If an employer is asking you for money even before you arrive in New Zealand, yeah, that should be a red flag for you. Sorry, I shouldn't use the red flag. That should be a warning for you that something is not right here. Red flag has a special significance in our movement, and it's a phrase that's been coined by people who don't stand for workers, so I should stop using it. So yeah, the warning signs should be there for you that something is not right, and you should not pursue that pathway further. If anyone asks you to pay money for a visa or for a job, don't go there. Just stop right there. Like Sher Singh said, it's better for people not to leave their home countries if that's what's happening. And also, if it's agents, people who are asking you for this, you should report them to authorities. If you don't know how to do that, you can seek help. You can come to the Migrant Workers Association. There's Migrant Rights Network New Zealand that Cher runs. There's Citizens Advice Bureaus who are a volunteer service. They provide help and guidance free of cost. There's Auckland community law centres in every city and every suburb. You can go to them. They have qualified, skilled lawyers there who provide you guidance and help. They don't represent you as in like you have a lawyer for your case. They don't have the capacity to do that, but they
provide you guidance according to New Zealand law. So you've got so many channels that you can take. And also asking for help from authorities and government agencies does not mean that you'll get deported, because that's what the exploiting employers use as a threat, and that's how they put fear up people. It does not mean that you will be disadvantaged. If anything, the authorities now are more sympathetic towards people who are exploiting employers. So you'll get help and you'll get support. What else did we discuss? Unions. If there is a union that represents your sector where you work, you should join that union. So when you are first offered a job, if there is a collective agreement in that sector, meaning if there's a union already there helping workers, your employer is supposed to offer you either an individual employment agreement or a collective employment agreement. So if a union is there, you should opt for the collective agreement. By signing that employment agreement, you will then be joining your union. Yes, you'll have to pay a union membership fee, which is, I don't know, around $10 a week or something, which is, I don't know, a couple of cups of coffee these days, or a burger, if you want to put things in context. So by joining a union, you will be helping other workers too. So it's a different mindset, rather than thinking just about, what about my pay? What about my visa? What about my work rights? It will be about, what about all the workers' rights who work in this sector? So if you think of it, it's like a family. If I've got 3 brothers and 2 sisters, and we all eat in the same family, I don't just cook for myself. I cook for all of us, and we all eat the same meal, and we share whatever we have. So you got to have that mindset rather than just about yourself. Me. Yeah, me. And most of migrants come from cultures where it's not about just the individual; it's about the bigger whānau. So join your union if there is one available. If there isn't one, you've got organization like ourselves, Migrant Workers Association. At the moment, we are not a union, but we're thinking that that's the way we need to go. Have a union dedicated for migrant workers. So I don't know what we'll call it, maybe the Migrant Workers Union, so that people who do not have a union covering their sector, or they don't have representation from anywhere, they can come and join our union, and then we can protect them even more than we do now. So that was mostly our discussion. And also migrants who are already settled. We know in the last year or so, tens of thousands of migrants have become residents through the one-off resident visa. So those people, now that they're more settled and they're in a more comfortable position, they need to keep supporting others who are in a less fortunate position than themselves. If anything, that they are now in a position to be able to help those. So basically, they've walked in the same footsteps. They've done that journey. So they should actually be more empathetic and sympathetic towards the migrants who are now arriving in the last few months. So that was pretty much what we discussed, I think. If I've missed anything. No, that's pretty much done. Yeah. All right, so we'll leave you with a song. ਤੁਹਾਡੇ ਵਾਸਤੇ ਜਿਹੜਾ ਗੀਤ ਸ਼ੁਰੂ ਦੇ ਵਿੱਚ ਲਾਇਆ ਸੀ ਸੰਤ ਰਾਮ ਉਦਾਸੀ ਜੀ ਦਾ, ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਗਾਇਕ ਦਾ ਨਾਮ ਵੀ ਦੱਸ ਦਿਓ ਭਾਰਤੀ ਜੀ। ਇਹ ਗੁਰਸ਼ਬਦ ਹੈ ਜੀ ਇਹਨਾਂ ਦਾ ਨਾਂ, ਗਾਉਣੇ ਵਾਲੇ ਨੇ ਜਿਹੜੇ ਸੰਤ ਰਾਮ ਉਦਾਸੀ ਜੀ ਦੀ ਰਚਨਾ ਇਹ। ਸੋ ਦੋਸਤੋ, ਬਿਲਕੁਲ ਇਨਕਲਾਬ ਜ਼ਿੰਦਾਬਾਦ ਅਤੇ ਜਿੱਤ ਹਮੇਸ਼ਾ ਲੜਦੇ ਲੋਕਾਂ ਦੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਫਿਰ ਅਸੀਂ ਜ਼ਰੂਰ ਮਿਲਾਂਗੇ, ਔਰ ਬਿਲਕੁਲ ਆਪਣੀ ਜਿਹੜੀ ਹੱਕਾਂ ਦੀ ਜਿਹੜੀ ਲੜਾਈ ਆ ਉਹ ਜਾਰੀ ਰੱਖੋ। ਕਿਸੇ ਕੋਲੋਂ ਤੁਹਾਨੂੰ ਡਰਨ ਦੀ ਲੋੜ ਨਹੀਂ। ਸਾਡੇ ਵਰਗੀਆਂ ਜੁਝਾਰੂ ਜਥੇਬੰਦੀਆਂ ਤੁਹਾਡੇ ਹਮੇਸ਼ਾ ਨਾਲ ਖੜਨਗੀਆਂ, ਜੋ ਵੀ ਤੁਸੀਂ ਜਿਹੋ ਜਿਹਾ ਵੀ ਐਕਸ਼ਨ ਲੈਣਾ ਚਾਹੁੰਦੇ ਹੋ। ਬਿਲਕੁਲ ਜੀ। ਇੱਕ ਮੈਂ ਜਾਂਦੇ ਆਲਮੋਸਟ ਭੁੱਲ ਗਈ ਹੋਈ ਸੀ ਕਿ ਅੱਜ 8 ਮਾਰਚ ਆ, ਇੰਟਰਨੈਸ਼ਨਲ ਵੂਮਨਸ ਡੇ, ਔਰਤ ਦਿਵਸ। ਸੋ ਇਹਦੇ 'ਚ ਮੈਂ ਇਹ ਵੀ ਕਹਾਂਗੀ ਕਿ ਸਾਡੇ ਕੋਲ ਜ਼ਿਆਦਾ ਕੇਸ ਜਿਹੜੇ ਨੇ ਤਕਰੀਬਨ ਮੇਲਸ ਦੇ ਆਉਂਦੇ ਨੇ। ਔਰਤਾਂ ਮੈਨੂੰ ਲੱਗਦਾ ਜ਼ਿਆਦਾ ਚੁੱਪ ਕਰਕੇ ਉਹ ਸ਼ੋਸ਼ਣ ਨੂੰ ਨਾ ਸਹਿ ਰਹੀਆਂ ਨੇ, ਕਿਉਂਕਿ ਸਾਨੂੰ ਇਹ ਵੀ ਪਤਾ ਆ ਕਿ ਔਰਤਾਂ ਦਾ ਜਿਨਸੀ ਸ਼ੋਸ਼ਣ ਵੀ ਹੁੰਦਾ ਆ ਐਮਪਲੋਇਰਸ ਦੇ ਦੁਆਰਾ। ਸੋ ਤੁਸੀਂ ਬਿਲਕੁਲ ਕੰਪਲੀਟ ਕੌਨਫੀਡੈਂਸ 'ਚ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ, ਜਾਂ ਅਥੋਰਿਟੀਜ਼ ਨਾਲ ਵੀ ਕਰ ਸਕਦੇ ਹੋ, ਕਿਉਂਕਿ ਇਹ ਇੱਕ ਬਹੁਤ ਜ਼ਿਆਦਾ
ਗੰਭੀਰ ਮਸਲਾ ਆ ਕਿ ਲੁੱਟ ਕਈ ਤਰੀਕਿਆਂ ਦੀ ਆ। ਲੁੱਟ ਸਿਰਫ ਇਹ ਨਹੀਂ ਕਿ ਤੁਹਾਨੂੰ ਪੂਰੀ ਤਰ੍ਹਾਂ ਪੇ ਨਹੀਂ ਕੀਤਾ ਜਾ ਰਿਹਾ, ਅਗਰ ਤੁਹਾਨੂੰ ਉਹ ਸਾਰਾ ਪੂਰਾ ਪੇ ਕਰਦੇ ਆ ਸਭ ਕੁਛ ਠੀਕ ਆ, ਬਟ ਇਫ ਯੂ ਆਰ ਬੀਇੰਗ ਅਬਿਊਜ਼ਡ ਫਿਜ਼ੀਕਲੀ ਸੈਕਸ਼ੁਅਲੀ then that is also exploitation. So ਤੁਹਾਨੂੰ ਆਵਾਜ਼ ਉਠਾਉਣ ਦੀ ਲੋੜ ਆ, ਔਰ ਉਹਦੇ 'ਚ ਜਿਹੜੇ ਉਸ ਤਰ੍ਹਾਂ ਦੇ ਕੇਸ ਹੁੰਦੇ ਆ ਅਸੀਂ ਉਹਨਾਂ ਨੂੰ ਵੈਸੇ ਵੀ ਅਸੀਂ ਕੇਸ ਜਿਹੜਾ ਜਨਤਕ ਜਦੋਂ ਕਰਦੇ ਹਾਂ ਵਰਕਰ ਦੀ ਪੂਰੀ ਪਰਮਿਸ਼ਨ ਦੇ ਨਾਲ ਕਰਦੇ ਹਾਂ। ਸੋ ਇੱਦਾਂ ਦੇ ਜਿਹੜੇ ਕੇਸ ਸਾਡੇ ਕੋਲ ਆਉਂਦੇ ਆ ਅਸੀਂ ਉਹਨਾਂ ਨੂੰ ਜਨਤਕ ਨਹੀਂ ਕਰਦੇ, ਕਰ ਵੀ ਨਹੀਂ ਸਕਦੇ, ਕਿਉਂਕਿ ਅਸੀਂ ਉਹ ਚਾਹੁੰਦੇ ਹਾਂ ਕਿ ਹੋਰ ਜਿਹੜੇ ਉਸ ਤਰ੍ਹਾਂ ਪੀੜਤ ਨੇ ਉਹ ਵੀ ਆ ਕੇ ਮਦਦ ਮੰਗਣ। ਸੋ International Women's Day today. So what I would say to women workers is ਕਿ maybe you ladies need to take the lead here. ਬਿਲਕੁਲ ਜੀ, ਬਿਲਕੁਲ। ਅਨੂ ਜੀ ਬਸ ਮੈਂ 1-2 ਸੈਕਿੰਡ 'ਚ ਗੱਲ ਖਤਮ ਕਰਨੀ ਆ। ਜਿਹੜਾ ਕੇਸ ਆਪਣੇ ਕੋਲ ਆਇਆ ਸੀ ਉਹ ਵਰਕਰ ਦੇ ਇੰਨੀ ਜ਼ੋਰ ਨਾਲ ਉਹਦੇ ਥੱਪੜ ਜਾਂ ਮੁੱਕਾ ਮਾਰਿਆ, ਉਹਦਾ ਕੰਨ ਦਾ ਪਰਦਾ ਉਹਦਾ ਅਤੇ ਉਸ ਬੰਦੇ ਦੀ ਫਿਰ ਅਸੀਂ ਕੰਪਲੇਨ ਲਿਖਵਾਈ ਪੁਲਿਸ ਦੇ ਕੋਲ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਵਲੰਟੀਅਰ ਦਾ ਟਰੰਗਾ ਦੇ ਏਰੀਆ ਦੇ ਵਿੱਚ, ਜਿਹੜਾ ਬਿਲਕੁਲ ਜਿਵੇਂ ਵੈਲਿੰਗਟਨ ਦੇ ਵਿੱਚ ਸਾਡੇ ਵਲੰਟੀਅਰ ਨੇ ਸਾਥ ਦਿੱਤਾ। ਸੋ ਉਹ ਕੰਪਲੇਨ ਉਹਦੀ ਲਿਖਾਈ, ਔਰ ਉਹ ਉਸ ਤੋਂ ਬਾਅਦ ਮੈਨੂੰ ਵੀ ਟਰੰਗੇ ਉਹਨੂੰ ਮਿਲਣ ਦਾ ਮੌਕਾ ਮਿਲਿਆ। ਉਹ ਨੌਜਵਾਨ ਇੰਨਾ ਘਬਰਾਇਆ ਹੋਇਆ ਸੀਗਾ, ਉਹ ਮਤਲਬ ਉਹਦੀ ਇੱਕ ਤਰ੍ਹਾਂ ਦਾ ਬਿਲਕੁਲ ਜਿਵੇਂ ਹਿੱਲ ਜਿਹਾ ਗਿਆ ਸੀਗਾ ਨਾ ਕਿ ਮੇਰੇ ਨਾਲ ਹੋਇਆ ਕੀ ਹੈ। ਨਾਲੇ ਉਹਨੂੰ ਦੂਸਰਾ ਡਰ ਇਹ ਸੀਗਾ ਕਿ ਮੇਰੀ ਸ਼ਿਕਾਇਤ ਕਰਕੇ ਮੇਰਾ ਜਿਹੜੇ PR ਹੋਣੀ ਆ ਉਹਦੇ ਵਿੱਚ ਇਹ ਸੋ ਉਹਨੂੰ ਅਸੀਂ ਇੰਪਾਵਰ ਕੀਤਾ, ਔਰ ਉਹ ਵੀ ਨੌਜਵਾਨ ਸਾਡੇ ਨਾਲ ਕੰਮ ਕਰਨ ਨੂੰ ਤਿਆਰ ਵਾ। ਬਿਲਕੁਲ। I know it's difficult and voicing out against your exploitation does not impact on your future visa applications, or it does not become an obstacle against you for your residence. As long as you meet criteria for that visa category, this is not a problem. And we've got hundreds and hundreds of examples of exploited workers who have gone on to become permanent residents here. So this is New Zealand, and although we have lots of criticisms of the policies and the government, previous and current, the systems here still do eventually work in favour of workers. ਬਿਲਕੁਲ ਜੀ। ਓਕੇ ਦੋਸਤੋ, ਮਿਲਦੇ ਨਹੀਂ ਫਿਰ। ਧੰਨਵਾਦ। Kia ora, kia kaha. ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇੜਾ, ਜੜ ਵੈਰੀ ਦੀ ਪੋਟੀ ਵੇ ਪੁੱਟਣ ਦਾ ਵੇੜਾ, ਤੇਰੇ ਸਿਰ ਤੇ ਚੋ ਚੋ ਚਾਨਣ ਗਏ ਨੇ ਤੇਰੇ ਜੁੱਟ ਵੇ ਜੁੱਟਣ ਦਾ ਵੇੜਾ, ਜੜ ਵੈਰੀ ਦੀ ਪੋਟੀ ਵੇ ਪੁੱਟਣ ਦਾ ਵੇੜਾ, ਜੜ ਵੈਰੀ ਦੀ ਪੋਟੀ ਵੇ ਕਿਉਂ ਪਾਉਂਦੇ ਨੂੰ ਹੱਥ ਵਿਖਾਵੇਂ, ਕੀ ਤੇਰੀ ਤਕਦੀਰ ਮੜੀ ਐ, ਤੇਰੀ ਗੈਰਤ ਟੋਡੀ ਬੱਚਿਆਂ ਵੀਰਾ ਲੀਰੋ ਲੀਰ ਕਰੀ